ਤੇ ਆਇਂਦਾ ਅਨ ਦਿਨ ਸਦਾ ਬਿਹਾਨ। ਬਿਨ ਸਤਗੁਰ ਕਿਨੇ ਨਾ ਪਾਇਆ ਕਰ ਕਰ ਥਕੇ ਵਿਚਾਰ। ਨਦਰ ਕਰਹਿ ਜੇ ਆਪਣੀ ਤਾਂ ਆਪੇ ਲਹਿ ਸਵਾਰ। ਨਾਨਕ ਗੁਰਮੁਖ ਜਿਨੀ ਤੇ ਆਇਆ ਆਏ ਸੇ ਪ੍ਰਮਾਣ। ਜੋਗ ਨਾ ਪਦਵੀ ਕਪੜੀ ਜੋਗ ਨਾ ਮੈਲੇ ਵੇਸ। ਨਾਨਕ ਘਰ ਬੈਠਿਆ ਜੋਗ ਪਾਈਐ ਸਤਿਗੁਰ ਕੈ ਉਪਦੇਸ। ਚਾਰੇ ਕੁੰਡਾਂ ਜੇ ਪਵੈ ਵੇਦ ਪੜੈ ਜੋ ਵਿਚਾਰ। ਨਾਨਕ ਸਾਚਾ ਭੇਟੇ ਹਰ ਮਨ ਵਸੈ ਪਾਵੈ ਮੋਖ ਦਵਾਰ। ਨਾਨਕ ਹੁਕਮ ਵਰਤੈ ਖਸਮ ਕਾ ਮਤ ਪਵੀ ਫਿਰੈ ਚਲ ਚਿਤ। ਮਨਮੁਖ ਸਿਉ ਕਰ ਦੋਸਤੀ ਸੋ ਕੀ ਪੁੱਛੈ ਮਿਤ। ਗੁਰਮੁਖ ਸਿਉ ਕਰ ਦੋਸਤੀ ਸਤਿਗੁਰ ਸਿਉ ਲਾਏ ਚਿਤ। ਜੰਮਣ ਮਰਨ ਕਾ ਮੂਲ ਕਟਿਐ ਤਾਂ ਸੁਖ ਹੋਵੀ ਮਿਤ। ਉਡਿਆ ਆਪ ਸਮਝਾਏ ਸੀ ਜਾ ਕੋ ਨਦਰ ਕਰੇ। ਨਾਨਕ ਨਦਰੀ ਬਾਹਰੀ ਕਰਨ ਪਲਾਹ ਕਰੇ। ਸ਼ਲੋਕ ਮਹਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੜ ਭਾਗੀਆਂ ਸੁਹਾਗਣੀ ਜਿਨ੍ਹਾਂ ਗੁਰਮੁਖ ਮਿਲਿਆ ਹਰਿ ਰਾਏ। ਅੰਤਰ ਜੋਤ ਪ੍ਰਗਾਸੀਆਂ ਨਾਨਕ ਨਾਮ ਸਮਾਏ। ਵਾਹੋ ਵਾਹੋ ਸਤਿਗੁਰ ਪੁਰਖ ਹੈ ਜਿਨ ਸੱਚ ਜਾਤਾ ਸੋਈ। ਜਿਤ ਮਿਲੀਐ ਤੇ ਉਤਰੈ ਤਨ ਮਨ ਸੀਤਲ ਹੋਈ। ਵਾਹੋ ਵਾਹੋ ਸਤਿਗੁਰ ਸਤਿਪੁਰਖ ਹੈ ਜਿਸ ਨੂੰ ਸਮਤ ਸਭ ਕੋਹੀ। ਵਾਹੋ ਵਾਹੋ ਸਤਿਗੁਰ ਨਿਰਵੈਰ ਹੈ ਜਿਸ ਨਿੰਦਾ ਉਸਤਤ ਤੁਲ ਹੋਈ। ਵਾਹੋ ਵਾਹੋ ਸਤਿਗੁਰ ਸੁਜਾਨ ਹੈ ਜਿਸ ਅੰਤਰ ਬ੍ਰਹਮ ਵਿਚਾਰ। ਵਾਹੋ ਵਾਹੋ ਸਤਿਗੁਰ ਨਿਰੰਕਾਰ ਹੈ ਜਿਸ ਅੰਤ ਨ ਪਾਰਾਵਾਰ। ਵਾਹੋ ਵਾਹੋ ਸਤਿਗੁਰੂ ਹੈ ਜੀ ਸਚ ਦ੍ਰਿੜਾਈ ਸੋਹੀ। ਨਾਨਕ ਸਤਿਗੁਰ ਵਾਹੋ ਵਾਹੋ ਜਿਸ ਤੇ ਨਾਮ ਪ੍ਰਾਪਤ ਹੋਈ। ਹਰਿ ਪ੍ਰਭ ਸੱਚਾ ਸੋਹਿਲਾ ਗੁਰਮੁਖ ਨਾਮ ਗੋਬਿੰਦ। ਅੰਦਰ ਨਾਮ ਸਲਾਹੜਾ ਹਰਿ ਜਪਿਆ ਮਨ ਆਨੰਦ। ਬੜ ਭਾਗੀ ਹਰਿ ਪਾਇਆ ਪੂਰਨ ਪਰਮਾਨੰਦ। ਜਨ ਨਾਨਕ ਨਾਮ ਸਲਾਹਿਆ ਬਹੁੜ ਨਾ ਮਨ ਤਨ ਭੰਗ। ਮੋਹ ਪਿਰੀਆ ਸੋ ਨਿਹੋ ਕਿਉ ਸੱਜਣ ਮਿਲੀ ਪਿਆਰਿਆ। ਹਉ ਟੁਟੇਂਦੀ ਤਿਨ ਸੱਜਣ ਸੱਚ ਸਵਾਰਿਆ। ਸਤਿਗੁਰ ਮੈਂਡਾ ਮਿਤ ਹੈ ਜੀ ਮਿਲੇ ਤਾਂ ਇਹ ਮਨ ਬਾਰਿਆ। ਦੇਂਦਾ ਮੂੰਹ ਫਿਰ ਦਸ ਹਰ ਸੱਜਣ ਸਿਰਜਣ ਹਾਰਿਆ। ਨਾਨਕ ਹਉ ਫਿਰ ਭਾਲੀ ਆਪਣਾ ਸਤਿਗੁਰ ਨਾਲ ਦਖਾਲਿਆ। ਹਉ ਫੜੀ ਨਿਹਾਲੀ ਪੰਧ ਮਤ ਮੂੰਹ ਸੱਜਣ ਆਵਈ। ਉਹ ਆਣ ਮਲਾਵੇ ਅੱਜ ਮੈਂ ਫਿਰ ਮੇਲ ਮਲਾਵੀ। ਹਉ ਜਿਉ ਕਰੀ ਤਿਸ ਬਿਟੋਂ ਚੌਖਨੀ ਜੋ ਮੈਂ ਫਿਰੀ ਦਿਖਾਵੇ। ਨਾਨਕ ਹਰਿ ਹੋਈ ਦਿਆਲ ਤਾਂ ਗੁਰ ਪੂਰਾ ਮਿਲਾਵੇ। ਅੰਤਰ ਜੋਰ ਹਉਮੈ ਤਨ ਮਾਇਆ ਕੂੜੀ ਆਵੈ ਜਾਈ। ਸਤਿਗੁਰ ਕਾ ਪਰਮਾਇਆ ਮਨ ਨਾ ਸਕੀ ਦੁਤਰ ਤਰਿਆ ਨਾ ਜਾਈ। ਨਦਰ ਕਰੀ ਜਿਸ ਆਪਣੀ ਸੋ ਚੱਲੈ ਸਤਿਗੁਰ ਭਾਈ। ਸਤਿਗੁਰ ਕਾ ਦਰਸ਼ਨ ਸਫਲ ਹੈ ਜੋ ਇੱਛੈ ਸੋ ਫਲ ਪਾਈ। ਜਿਨੇ ਸਤਿਗੁਰ ਮੰਨਿਆ ਹਉ ਤਿਨ ਕਾ ਲਾਗੋ ਪਾਈ। ਨਾਨਕ ਤਾਂ ਕਾ ਦਾਸ ਹੈ ਜੀ ਆਮਦਨ ਰਹੇ ਨਿਵਲਾਈ। ਜਿਨਾ ਪਿਰੀ ਪਿਆਰ ਬਿਨਾ ਦਰਸ਼ਨ ਕਿਉ ਤ੍ਰਿਪਤੀ ਹੈ। ਨਾਨਕ ਮਿਲੇ ਸੁਭਾਈ ਗੁਰਮੁਖ ਈ ਮਨ ਰਹਿਸੀਐ। ਜਿਨਾ ਪਿਰੀ ਪਿਆਰ ਕਿਉ ਜੀਵਨ ਫਿਰ ਬਾਹਰੀ। ਜਾਂ ਸੋ ਦੇਖਣ ਆਪਣਾ ਨਾਨਕ ਤੀਵਨ ਪੀ ਹਰੇ। ਜਿਨਾ ਗੁਰਮੁਖ ਅੰਦਰ ਨੇਹੋ ਤੈ ਪ੍ਰੀਤਮ ਸੱਚੀ ਲਾਇਆ। ਰਾਤੀ ਅਤੈ ਟੇਹੋ ਨਾਨਕ ਪ੍ਰੇਮ ਸਮਾਇਆ। ਗੁਰਮੁਖ ਸੱਚੀ ਆਸਕੀ ਜਤ ਪ੍ਰੀਤਮ ਸੱਚਾ ਪਾਈਐ। ਆਂਦਨ ਰਹੇ ਆਨੰਦ
नानक सहज समाइयै। सच्चा प्रेम प्यार गुर पूरे ते पाइयै। कबू न होवे भांग नानक हर गुण गाइयै। जिन अंदर सच्चा नेहो क्यों जीवन पिरी बिहूणिया। गुरमुख मिली आप नानक चिरी बिसुनिया। जिनको प्रेम प्यार तो आपी लाया कर्म कर। नानक लिहो मिलाई वह जाचक दीजै नाम हर। गुरमुख हसै गुरमुख रोवै जे गुरमुख करी साई भगत होवै। गुरमुख होवै सो करी विचार गुरमुख नानक पावै पार। जिन अंदर नाम निधान है गुरबाणी विचार। तिन के मुख सद उजली तित सच्चै दरबार। तिन बहदिया उठदिया कदी ना विसरै जे आप बख्शी करतार। नानक गुरमुख मिलै ना विछुड़ै ये मेले सिरजनहार। गुर पीरा की चाकरी महा कड़ी सुख सार। नदर करी जिस आपनी तिस लाई हीत प्यार। सतगुर की सेवा लगिया भौ जल तरे संसार। मन चिंदिया फल पाई सी अंतर विवेक विचार। नानक सतगुर मिलिया प्रभ पाइयै सब दुख निवारण हार। मन मुख सेवा जो करै दूजे भाई चित लाई। पुत गलत कुटुंब है माया मोह बधाई। दरगह लेखा मंगिया कोई अंत ना सकी छड़ाई। बिन नावै सब दुख है दुखदाई मोह माई। नानक गुरमुख नदरी आया मोह माया विछुर सब जाई। गुरमुख हुक्म मनी सह कीरा हुक्म ही सुख पाई। हुक्म सीवै हुक्म आराधी हुक्म समय समाई। हुक्म भरत नेम सुज संजम मन चिंदिया फल पाई। सदा सुहागण जी हुक्म बुझै सतगुर सेवै लिव लाई। नानक कृपा करी जिन ऊपर तिन हुक्मे लई मिलाई। मन मुख हुक्म ना बुझी बपड़ी नित हुक्म कर्म कमाई। भरत नेम सुच संयम पूजा पाखंड परम ना जाई। अंतरों कुसुध माया मोहि विधि ज्यों हसती सार उड़ाई। जिन उपाय तिसे ना चित है बिन चीती क्यों सुख पाई। नानक प्रपंच किया तुर करतै पूरब लिखिया कमाई। गुरमुख प्रतीत भई मन मानिया अन दिन सेवा करत समाई। अंतर सतगुर गुरु सब पूजी सतगुरु का दर्श दिखै सब आई। मनियै सतगुरु परम विचारी जित मिली तिसना भुख सब जाई। हऊँ सदा सदा बलिहारी गुर आपने जो प्रभ सच्चा दीन लाई। नानक कर्म पाया तिन सच्चा जो गुर चरनी लगे आई। जिन पिरिया रखा समाल जिन्ना एक मन एक चिते आया सतगुरु चित लाए। तिनकी दुख भुख हमें बड़ा रोग गया निर्दुख पै लिव लाए। गुण गावे गुण चरै गुण में सोए समाए।
ਨਾਨਕ ਗੁਰਪੂਰੇ ਤੇ ਪਾਇਆ, ਸਹਿਜ ਮਿਲਿਆ ਪ੍ਰਭ ਆਏ। ਮਨਮੁਖ ਮਾਇਆ ਮੋਹ ਹੈ, ਨਾਮ ਨ ਲਗੇ ਪਿਆਰ। ਕੂੜ ਕਮਾਵੈ ਕੂੜ ਸੰਗ੍ਰਹਿ, ਕੂੜ ਕਰੈ ਆਹਾਰ। ਬਿਖ ਮਾਇਆ ਤਨ ਸੰਚ ਮਰਹਿ, ਅੰਤ ਹੋਏ ਸਭ ਛਾਰ। ਕਰਮ ਧਰਮ ਸੁਚ ਸੰਜਮ ਕਰਹਿ, ਅੰਤਰ ਲੋਭ ਵਿਕਾਰ। ਨਾਨਕ ਮਨੁਖ ਜੇ ਕਮਾਵੈ, ਸੋ ਥਾਇ ਨ ਪਵੈ, ਦਰਗਹਿ ਹੋਏ ਖੁਆਰ। ਸਭਨਾ ਰਾਗਾ ਵਿੱਚ ਸੋ ਭਲਾ ਪਾਈ, ਜਿਤ ਵਸਿਆ ਮਨ ਆਏ। ਰਾਗ ਨਾਦ ਸਭ ਸਚ ਹੈ, ਕੀਮਤ ਕਹੀ ਨ ਜਾਏ। ਰਾਗੈ ਨਾਦੈ ਬਾਹਰਾ, ਜਿਨੀ ਹੁਕਮ ਨਾ ਬੁਝਿਆ ਜਾਏ। ਨਾਨਕ ਹੁਕਮੈ ਬੁਝੈ, ਤਿਨਾ ਰਾਸ ਹੋਏ। ਸਤਿਗੁਰ ਤੇ ਸੋਝੀ ਪਾਏ, ਸਭ ਕਿਛ ਤਿਸ ਤੇ ਹੋਇਆ। ਜਿਉ ਤਿਸੈ ਧੀਰ ਜਾਏ। ਸਤਿਗੁਰ ਵਿੱਚ ਅੰਮ੍ਰਿਤ ਨਾਮ ਹੈ, ਅੰਮ੍ਰਿਤ ਕਹਿ ਕਹਾਏ। ਗੁਰਮਤਿ ਨਾਮ ਨਿਰਮਲੋ, ਨਿਰਮਲ ਨਾਮ ਧਿਆਏ। ਅੰਮ੍ਰਿਤ ਬਾਣੀ ਤਤ ਹੈ, ਗੁਰਮੁਖ ਵਸੈ ਮਨ ਆਏ। ਹਿਰਦੈ ਕਮਲ ਪ੍ਰਗਾਸਿਆ, ਜੋਤੀ ਜੋਤ ਮਿਲਾਏ। ਨਾਨਕ ਸਤਿਗੁਰ ਜਿਨ ਕਾਉ ਮੇਲਿਓ, ਜਿਨ ਤੁਰ ਮਸਤਕ ਭਾਗ ਲਿਖਾਏ। ਅੰਦਰ ਤ੍ਰਿਸ਼ਨਾ ਅਗ ਹੈ, ਮਨ ਮੁਖ ਭੁਖ ਨ ਜਾਏ। ਮੋਹ ਕੁਟੰਬ ਸਭ ਕੂੜ ਹੈ, ਕੂੜ ਰਹਿਆ ਲਪਟਾਏ। ਅੰਦਿਨ ਚਿੰਤਾ ਚਿੰਤਵੈ, ਚਿੰਤਾ ਬੱਧਾ ਜਾਏ। ਜੰਮਣ ਮਰਨ ਨਾ ਚੁਕਈ, ਹਉ ਮੈਂ ਕਰਮ ਕਮਾਏ। ਗੁਰ ਸਰਣਾਈ ਉਬਰੈ, ਨਾਨਕ ਲੈ ਛਡਾਏ। ਸਤਿਗੁਰ ਪੁਰਖ ਹਰਿ ਧਿਆਇਂਦਾ, ਸਤ ਸੰਗਤ ਸਤਿਗੁਰ ਪਾਏ। ਸਤ ਸੰਗਤ ਸਤਿਗੁਰ ਸੇਵਿੰਦੇ, ਹਰ ਮੇਲੇ ਗੁਰ ਮੇਲਾਏ। ਇਹੋ ਪਾਉ ਜਲ ਜਗਤ ਸੰਸਾਰ ਹੈ, ਗੁਰ ਬੋਹਿਤ ਨਾਮ ਤਰਾਏ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਤੁਰ ਮਸਤਕ ਹਰ ਪ੍ਰਭ ਲਿਖਿਆ, ਗੁਰੂ ਨਾਨਕ ਮਿਲਿਆ ਆਏ। ਜਮ ਕੰਕਰ ਮਾਰ ਬਿਦਾਰਿਅਨ, ਹਰ ਦਰਗਹਿ ਲੈ ਛਡਾਏ। ਗੁਰ ਸਿੱਖਾ ਨੋ ਸਾਵਾਸ ਹੈ, ਹਰ ਤੁਠਾ ਮੇਲ ਮਿਲਾਏ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਜਿਨ ਵਿੱਚੋਂ ਪਰਮ ਚੁਕਾਇਆ। ਰਾਮ ਨਾਮ ਹਰ ਕੀਰਤ ਗਾਏ, ਕਰ ਚਾਨਣ ਮਗ ਦੇਖਾਇਆ। ਹਉ ਮੈਂ ਮਾਰ ਏਕ ਲਿਵ ਲਾਗੀ, ਅੰਤਰ ਨਾਮ ਵਸਾਇਆ। ਗੁਰਮਤਿ ਜਮ ਜੋਹਿ ਨਾ ਸਕੈ, ਸਚੈ ਨਾਹਿ ਸਮਾਇਆ। ਸਭ ਆਪੇ ਆਪ ਵਰਤੈ ਕਰਤਾ, ਜੋ ਭਾਵੈ ਸੋ ਨਾਹਿ ਲਾਇਆ। ਜਨ ਨਾਨਕ ਨਾਮ ਲੈ ਤਾਂ ਜੀਵੈ, ਬਿਨ ਨਾਵੈ ਖਿਨ ਮਰ ਜਾਇਆ। ਮਨ ਅੰਤਰ ਹਉ ਮੈਂ ਰੋਗ, ਭ੍ਰਮ ਭੂਲੇ ਹਉ ਮੈਂ ਸਾਖਤ ਦੁਰਜਨਾ। ਨਾਨਕ ਰੋਗ ਗਵਾਏ, ਮਿਲ ਸਤਿਗੁਰ ਸਾਧੂ ਸੱਜਣਾ। ਗੁਰਮਤਿ ਹਰ ਹਰ ਬੋਲੇ, ਹਰ ਪ੍ਰੇਮ ਕਸਾਈ ਦਿਨਸ ਰਾਤ। ਹਰ ਰਤੀ ਹਰ ਰੰਗ ਚੋਲੇ, ਹਰ ਜੈਸਾ ਪੁਰਖ ਨਾ ਲਭਈ। ਸਭ ਦੇਖਿਆ ਜਗਤ ਮੈਂ ਟੋਲੇ, ਗੁਰ ਸਤਿਗੁਰ ਨਾਮ ਦ੍ਰਿੜਾਇਆ। ਮਨ ਅਨੰਤ ਨਾ ਕਾਹੂ ਡੋਲੇ, ਜਨ ਨਾਨਕ ਹਰ ਕਾ ਦਾਸ ਹੈ। ਗੁਰ ਸਤਿਗੁਰ ਕੇ ਗੁਲ ਬੋਲੇ। ਪੰਜਵਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਰਤੇ ਸਈ ਜੇ ਮੁਖ ਨਾ ਮੁੜਾਨਾ, ਜਿਨੀ ਸੁਝਾਤਾ ਸਾਈ। ਝੜ ਝੜ ਪਉਂਦੇ ਕੱਚੇ ਬਿਰਹੀ, ਜਿਨਾ ਕਾਰ ਨਾ ਆਈ। ਸਹ ਨਾਲੀ ਗੁਰ ਕੈ ਸ਼ਬਦ ਅਰਾਧੀਐ, ਨਾਮ ਰੰਗ ਬੈਰਾਗ। ਜੀਤੇ ਪੰਚ ਬੈਰਾਈਆ, ਨਾਨਕ ਸਫਲ ਮਾਰੂ ਇਹੋ ਰਾਗ। ਜਾਮੂ ਇਕ ਤਾਂ ਲਖ ਤਉ, ਜਿਤੀ ਪਿੰਨਣੇ ਦਰ ਕਿਤੜੇ। ਬਾਮਣ ਬਿਰਥਾ ਗਇਓ ਜਨਮ, ਜਿਨ ਕੀਤੋ ਸੋ ਵਿਸਰੇ। ਸੋਰਠ ਸੋ ਰਸ ਪੀਜੀਐ, ਕਬਹੂ ਨ ਫੀਕਾ ਹੋਏ। ਨਾਨਕ ਰਾਮ ਨਾਮ ਗੁਣ ਗਾਈਐ ਹੈ, ਦਰਗਹ ਨਿਰਮਲ ਸੋਏ। ਜੋ ਪ੍ਰਭ ਰਖੇ ਆਪ, ਤਿਨ ਕੋਇ ਨ ਮਾਰਈ। ਅੰਦਰ ਨਾਮ ਨਿਧਾਨ, ਸਦਾ ਗੁਣ ਸਾਰਈ। ਏਕਾ ਟੇਕ ਅਗੰਮ, ਮਨ ਤਨ ਪ੍ਰਭ ਧਾਰਈ। ਲੱਗਾ ਰੰਗ ਅਪਾਰ, ਕੂ ਨਾ ਉਤਾਰਈ। ਗੁਰਮੁਖ ਹਰ ਗੁਣ ਗਾਏ, ਸਹਜ ਸੁਖ ਸਾਰਈ। ਨਾਨਕ ਨਾਮ ਨਿਧਾਨ, ਹਿਰਦੈ ਉਰ ਹਾਰਈ। ਕਰੇ ਸੋ ਚੰਗਾ ਮਾਨ, ਦੁਈ ਗਣਤ ਲਾਹੀ। ਆਪਣੀ ਨਦਰ ਨਿਹਾਲ, ਆਪੇ ਲੈਹੋ ਲਾਏ। ਜਨ ਦੇਹੁ ਤਿਸ ਦੈ ਵਸ, ਦੂਜੀ ਨਾਹਿ ਜਾਏ। ਨਾਨਕ ਸੁਖ ਅਨੰਦ ਭਏ, ਪ੍ਰਭ ਕੀ ਮਨ ਰਜਾਏ। ਗੁਰਪੂਰਾ ਜਿਨ ਸਿਮਰਿਆ, ਸਈ ਭਏ ਨਿਹਾਲ। ਨਾਨਕ ਨਾਮ ਆਰਾਧਨਾ, ਕਾਰਜ ਆਵੈ ਰਾਸ। ਪਾਪੀ ਕਰਮ ਕਮਾਵੰਦੇ, ਕਰਦੇ ਹਾਏ ਹਾਏ। ਨਾਨਕ ਜੋ ਮਥਨ ਮਾਧਾਣੀਆਂ, ਤਿਉ ਮਥੇ ਧਰਮ ਰਾਏ। ਨਾਮ ਧਿਆਏ ਨ ਸਾਜਨਾ, ਜਨਮ ਪਦਾਰਥ ਜੀਤ। ਨਾਨਕ ਧਰਮ ਐਸੇ ਚਵਹਿ, ਕੀਤੋ ਭਵਨ ਪੁਨੀਤ। ਹੁਬੜੀ ਕੁਥਾਏ, ਮਿੱਠੀ ਗਲਣ ਕੁਮੰਤਰੀਆ। ਨਾਨਕ ਸੇਈ ਉਬਰੇ, ਜਿਨਾ ਭਾਗ ਮਥਾਹੀ। ਸੁਤੜੇ ਸੁਖੀ ਸਵੰਨਾ, ਜੋ ਰਤੇ ਸਹਿ ਆਪਣੈ। ਪ੍ਰੇਮ ਵਿਸ਼ੋਹਾ ਧਣੀ ਸੌ, ਅਠੇ ਪਹਿਰ ਲਵੰਨ। ਸੁਤੜੇ ਅਸੰਖ, ਮਾਇਆ ਝੂਠੀ ਕਾਰਣੇ। ਨਾਨਕ ਸੇ ਜਾਗਨ, ਜੀ ਰਸਨਾ ਨਾਮ ਉਚਾਰਣੇ। ਮ੍ਰਿਗ ਤਿਸਨਾ ਪੇਖ ਭੁੱਲਣੇ, ਉਠੇ ਨਗਰ ਗੰਧਰਵ। ਜਿਨੀ ਸਾਚਾ ਰਾਧਿਆ, ਨਾਨਕ ਮਨ ਤਨ ਫਾਬੈ। ਪਤ ਤੇ ਉਦਾਹਰਣ, ਪਾਰ ਬ੍ਰਹਮ ਸਮਰੱਥ ਪੁਰਖ ਅਪਾਰ। ਜਿਸਹਿ ਉਧਾਰੇ ਨਾਨਕਾ, ਸੋ ਸਿਮਰੇ ਸਿਰਜਣਹਾਰ। ਦੂਜੀ ਛੋੜ ਕਵਾਟੜੀ, ਇਕਸ ਸੌ ਚਿਤ ਲਾਏ। ਦੂਜੇ ਭਾਵੀ ਨਾਨਕਾ, ਵਹਿਣ ਉਲੜੰਦੜੀ ਜਾਏ। ਤੇ ਹਟੜੇ ਬਾਜ਼ਾਰ, ਸੌਦਾ ਕਰਨ ਵਣਜਾਰਿਆ। ਸੱਚ ਵਖਰ ਜਿਨੀ ਲੱਦਿਆ, ਸੇ ਸਚੜੇ ਪਾਸਾਰ। ਪੰਥਾ ਪ੍ਰੇਮ ਨ ਜਾਣਈ, ਭੂਲੀ ਫਿਰੈ ਗਵਾਰ। ਨਾਨਕ ਹਰਿ ਬਿਸਰਾਏ ਕੈ, ਪਾਉਂਦੇ ਨਰਕਾਂ ਦਿਆਰ। ਮਾਇਆ ਮਨਹੁ ਨ ਵੀਸਰੈ, ਮੰਗੈ ਦੰਮਾ ਦੰਮ। ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਤਿਚਰ ਮੂਲ ਨਾ ਥੁੜੀਂਦੋ, ਜਿਚਰ ਆਪ ਕਿਰਪਾਲ। ਸਬਦ ਅਖੁਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। ਖੰਭ ਵਿਕੰਦੜੇ ਜੇ ਲਹਾ, ਕਿੰਨਾ ਸਾਵੀ ਧੋਲਾ। ਤਨ ਜੜਾਈ ਆਪਣੈ, ਲਹਾ ਸੋ ਸੱਜਣ ਟੋਲਾ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹੱਲਾ ਨਾਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਕਉ ਨਾਨਕ ਹਰਿ ਭਜ ਮਨਾ, ਜੇ ਵਿਦ ਜਲ ਕਾ ਮੀਨਾ।
ਲਿਖਿਆ ਨ ਸਿਉ ਕਾਹੇ ਰਚਿਆ ਨਿਮਖ ਨ ਹੋਏ ਉਦਾਸ ਕਹੋ ਨਾਨਕ ਭਜ ਹਰ ਮਨਾ ਪਰੈ ਨ ਜਮ ਕੀ ਪਾਸ ਹਰ ਨਾ ਪੋਇਓ ਹੀ ਗਿਆ ਲਿਓ ਜਰਾ ਤਨ ਜੀਤਾ ਕਹੋ ਨਾਨਕ ਭਜ ਹਰ ਮਨਾ ਔਦ ਜਾਤ ਹੈ ਪੀਤ ਦਰਦ ਪਇਓ ਸੂਝੈ ਨਹੀਂ ਕਾਲ ਪਹੁੰਚਿਓ ਆਨਾ ਕਹੋ ਨਾਨਕ ਨਰ ਬਾਬੁਰੇ ਕਿਉ ਨ ਭਜੈ ਭਗਵਾਨ ਧਨਦਾਰਾ ਸੰਪਤ ਸਗਲਾ ਜਿਨ ਆਪਣੀ ਕਰਮਾਨਾ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਮਾਗਨ ਪਦ ਤੇ ਉਦਾਰਨ ਪੈ ਹਰਨਾ ਹਰ ਅਨਾਥ ਕੇ ਨਾਥ ਕਹੋ ਨਾਨਕ ਤੇ ਜਾਨੀਐ ਸਦਾ ਬਸਤ ਤੁਮ ਸਾਥ ਧਨ ਧਨ ਜੇ ਤੋ ਕਉ ਦਿਆ ਤਾਸਿਓ ਨਿਹੋ ਨ ਕੀਨਾ ਕਹੋ ਨਾਨਕ ਨਰ ਬਾਬੁਰੇ ਅਬ ਕਿਉ ਡੋਲਤ ਦੀਨਾ ਧਨ ਧਨ ਸੰਪੈ ਸੁਖ ਦਿਆ ਅਰ ਜਿਹਨੀ ਕੇ ਤਾਮਾ ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾਰਾਮ ਸਭ ਸੁਖ ਦਾਤਾ ਰਾਮ ਹੈ ਦੂਸਰ ਨਾਹਿ ਨ ਕੋਏ ਕਹੋ ਨਾਨਕ ਸੁਨ ਰੇ ਮਨਾ ਤੇ ਸਿਮਰਤ ਗਤ ਹੋਏ ਜਿਹ ਸਿਮਰਤ ਗਤ ਪਾਈਐ ਤਿਹ ਭਜਰੇ ਤੈ ਮੀਤ ਕਹੋ ਨਾਨਕ ਸੁਨ ਰੇ ਮਨਾ ਭੋਗ ਡਟ ਪਾਂਚ ਤਤ ਕੋ ਤਨ ਰਚਿਆ ਜਾਨੋ ਚਤੁਰ ਸੁਜਾਨਾ ਤੇ ਉਪਜਿਓ ਨਾਨਕਾ ਦੀਨ ਤਾਹੇ ਮੈਂ ਮਾਨ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰਾ ਕਹੋ ਨਾਨਕ ਤੇ ਭਜ ਮਨਾ ਪਉਨਿ ਤੇ ਉਤਰੈ ਪਾਰ ਸੁਖ ਦੁਖ ਜਿਹ ਪਰਸੈ ਨਹੀਂ ਲੋਭ ਮੋਹ ਅਪਮਾਨ ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ ਉਸ ਤਤ ਨਿੰਦਿਆ ਨਾਹੀ ਜਿਹ ਕੰਚਨ ਲੋਹ ਸਮਾਨ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨਾ ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਨ ਮੈਂ ਕਾਹੂ ਕੋ ਦੇਤ ਨਹਿ ਪੈ ਮਾਨ ਧਿਆਨ ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤੈ ਵਗਾਨ ਜਿਹ ਬਿਖਿਆ ਸਗਲੀ ਤਜੀ ਲਿਓ ਪੇਖ ਬੈਰਾਗ ਕਹੋ ਨਾਨਕ ਸੁਨ ਰੇ ਮਨਾ ਤੇ ਨਰ ਮਾਤੈ ਭਾਗ ਇਹ ਮਾਇਆ ਮਮਤਾ ਤਜੀ
ਸਭ ਤੇ ਭਇਓ ਉਦਾਸਾ। ਓ ਨਾਨਕ ਸੁਨ ਰੇ ਮਨਾ ਤੇ ਘਟ ਬ੍ਰਹਮ ਨਿਵਾਸ। ਜਿਹ ਪ੍ਰਾਨੀ ਹਉਮੈ ਤਾਜੀ ਕਰਤਾ ਰਾਮ ਪਛਾਨਾ। ਓ ਨਾਨਕ ਵਾ ਮੁਕਤ ਨਰ ਇਹ ਮਨ ਸਾਚੀ ਮਾਨ। ਭੈ ਨਾਸਨ ਦੁਰਮਤ ਹਰਨਾ ਕਲ ਮੈਂ ਹਰ ਕੋ ਨਾਮ। ਜਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤੈ ਕਾਮ। ਜਿਹਵਾ ਗੁਣ ਗੋਬਿੰਦ ਭਜਹੁ ਕਰਨ ਸੁਨੋ ਹਰ ਨਾਮ। ਓ ਨਾਨਕ ਸੁਨ ਰੇ ਮਨਾ ਪਰਹਿ ਨ ਜਮ ਕੈ ਤਾਮ। ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ। ਓ ਨਾਨਕ ਆਪਨ ਤਰੈ ਔਰ ਨ ਲੇਤ ਉਧਾਰ। ਜੋ ਸੁਪਨਾ ਅਰ ਵੇਖਨਾ ਐਸੇ ਜਗ ਕੋ ਜਾਨਾ। ਜਿਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਇਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤਾ। ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਜੀਤਾ। ਜੈਸੇ ਜਲ ਤੇ ਬੁਧ ਬੁਧਾ ਉਪਜੈ ਬਿਨ ਸਨੀਤਾ। ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤਾ। ਪ੍ਰਾਨੀ ਕਛੂ ਨ ਚੇਤਾਈ ਮਦ ਮਾਇਆ ਕੈ ਅੰਦਾ। ਓ ਨਾਨਕ ਬਿਨ ਹਰ ਭਜਨ ਭਰਤ ਤਹਿ ਜਮ ਫੰਦ। ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹਾ। ਓ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਤੇ। ਮਾਇਆ ਕਾਰਨ ਤਾਵਹੀ ਮੂਰਖ ਲੋਗ ਅਜਾਨਾ। ਓ ਨਾਨਕ ਬਿਨ ਹਰ ਭਜਨਾ ਬਿਰਤਾ ਜਨਮ ਸਿਰਾਨ। ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤਿਹ ਜਾਨਾ। ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਮਨ ਮਾਇਆ ਮੈਂ ਫਦ ਰਹਿਓ ਬਿਸਰਿਓ ਗੋਬਿੰਦ ਨਾਮ। ਓ ਨਾਨਕ ਬਿਨ ਹਰ ਭਜਨਾ ਜੀਵਨ ਕੋਨੇ ਕਾਮ। ਪ੍ਰਾਨੀ ਰਾਮ ਨ ਚੇਤਾਈ ਮਦ ਮਾਇਆ ਕੈ ਅੰਦਾ। ਓ ਨਾਨਕ ਹਰ ਭਜਨ ਬਿਨਾ ਪਰਤ ਤਹਿ ਜਮ ਫੰਦ। ਸੁਖ ਮੈਂ ਬਹੁ ਸੰਗੀ ਪਾਏ ਦੁਖ ਮੈਂ ਸੰਗ ਨ ਕੋਏ। ਓ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਜਨਮ ਜਨਮ ਪਰਮਤ ਫਿਰਿਆ ਮਿਟਿਓ ਨ ਜਮ ਕੋ ਤਰਾਸ। ਨਾਨਕ ਭਜ ਮਨਾ ਨਿਰਭੈ ਪਾਵੈ
बहुत मैं कर रहया मिट्यो न मन को माना गुरमत स्यो नानक बदयो राख ले हो भगवान बाल जवानी अर बिरद फौना तीन अवस्था जाना तो नानक हर भजन बिना बिरता सब ही माना हरणो होतो सुना किया पर्यो लोभ कै फंदा नानक समय रम गयो अब क्यों रोवत अंधा मन माया में राम रहया निकसत नाहि न मीत नानक मूरत चितर ज्यो शारत नायन पीता हर चाहत कश और की और पई चितवतर है टकार नानक फासी गल परी जतन बहुत सुख के किए दुख को कियो न कोए ओ नानक सुन रे मना हर पावै सो होए जगत भिखारी फिरता है सबको दाता राम ओ नानक मन सिमरत है पूरन होवै काम झूठ मान कहा करे जग सुपने ज्यो जाना इनमें कछ तेरो नहीं नानक कहो बखाना गर्व करत है देह को बिन सैशन में बीता हे प्राणी हर जस कहो नानक ते जग जीता ये कट सिमरन राम को सो नर मुक्ता जाना हे नर हर अंतर नहीं नानक साची माना एक भगत भगवान यह प्राणी कै नाहे माना जैसे सुकर स्वाना नानक मानो ताहे ताना स्वामी को गृह जो सदा स्वान तजत नहीं नेता नानक विदहर भजो एक मन होए एक चिता तीर्थ भरत अरदान कर मन में करे गुमान नानक ने बल जात है जो कुंजरे स्नाना सिर कंप्यो पग डगमगी नैन जोत ते ही ना ओ नानक विद पई तौ नहर रस लीना निज कर देखो जगत में को काहू को नाहे नानक तेरे हर भगत है तेरा को मन माए जग रचना सब झूठ है
ਜਾਨ ਲਿਹੋ ਰੇ ਮੀਤਾ ਮੈਂ ਨਾਨਕ ਤੇਰੇ ਨਾਲ ਜੋ ਬਾਲੂ ਕੇ ਪੀਤਾ ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ ਕਹੋ ਨਾਨਕ ਤੇਰੇ ਕਛ ਨਹੀਂ ਸੁਪਨੇ ਜੋ ਸੰਸਾਰ ਚਿੰਤਾ ਤਾ ਕੀ ਕੀਜੀਐ ਜੋ ਅਨਹੋਨੀ ਹੋਏ हे मार्ग संसार को नानक धर नहीं को ਜੋ ਉਪਜੋ ਸੋ ਬਿਨ ਸਹੈ ਪਰੋ ਆਜ ਕੈ ਕਾਲਾ नानक हर गुण गाए ले छाड़ सगल जंजाल दोहरा ਬਲ ਛੁਟ ਕਿਉ ਬੰਧਨ ਪਰੇ ਕਛੂ ਨ ਹੋਤੇ ਉਪਾਏ ओ नानक अब ओढ़ार गज देओ सहाय भल हो आ बंधन छुटे सब किश होते उपाय नानक सब किछ तुम्हारे हाथ में तुम ही को नन बह्यो साथ ओ नानक विपत में टेक एक रंगनाथ नाम रह्यो साधु रह्यो गुर गोबिंदा ओ नानक जगत में किन जपयो गुर मंत राम नाम और मैं गहया जाके सम नहीं कोए मरद संकट मिटे दर्श तुहार होए राम नाम और मैं गहया जाके सम नहीं कोए जैसे मरद संकट मिटे दर्श तुहार होए मुदावनी महला पंजवा हाल विच तना वस्तु पईया सत संतोख विचार अमृत नाम ठाकुर का पयो जिसका सब सधारो जी को खावे जी को पुंचै तिसका होए उदारो वास्ता तजी न जाई नित नित रख और तारो हम संसार चरण लग तरियै सब नानक ब्रह्मा पसारो लोक महला पंजवा तेरा कीता जातो नाही मैनो जोगा की तोई निर्गुण यारे को गुण नाही आपे तरस पयोई तरस पया मेहरामत होई सतगुर सज्जन मिलया नानक नाम मिलता जीवा
ਤਨ ਮਨ ਥੀਵੈ ਹਰਿਆ ਤਰਸ ਪਿਆ ਮੇਰਾ ਮਤ ਹੋਈ ਸਤਿਗੁਰ ਸਜਣਾ ਮਿਲਿਆ ਨਾਨਕ ਨਾਮਾ ਮਿਲੈ ਤਾ ਜੀਵਾ ਤਨ ਮਨ ਥੀਵੈ ਹਰਿਆ ਇਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਮਾਲਾ ਰਾਗ ਏਕ ਸੰਗ ਪੰਜ ਬਰੰਗਨ ਸੰਗੇ ਲਾਪਾ ਆਠੋ ਨੰਦਨ ਪ੍ਰਥਮ ਰਾਗ ਭੈਰਵੈ ਕਰਹੀ ਪੰਜ ਰਾਗ ਦੇ ਸੰਗੋ ਚਰਹੀ प्रथम पैरवी बिलावली पुनिया की गावै बंगली पुण्य उसने की परिवारी है पैरों की पांचों नारी पंचम हरख दिशाक सुनाव है मंगल मद माधव गाव ललित बिलाप लगावही अपनी अपनी पात अष्ट पुत्र पैरव की गावै गायन पात्र दुतिया माल का साक्या लाप है संग रागनी पांचो थप है गुण करिया देव गंधारी गंधारी से होते उचारी तनासरे पांचो गाये माल राग का सक संग लाई मारू माध्य अंग में बारा पलवचन को सक उभारा खोखटिया पौरा नद गाये अष्टमाल को सक संग लाए उन्हें आयो हेंडोल पंचनार संग अष्ट सुत उठै तान करोल गायन तार मिलावी तेलंगी देव करे आई बसंती संदूर सुहाय सस हेरे लै पार जा संग लाए पांचों आर जा सुरमानंद पास कर आए चंद्र बे मंगलन सोहाय ससवान आहे बिनुदा गावै सस बसंत कमुदा आठ पुत्र मैं के सवारी उन्हें आए दीपक की बारे काशले पट मंजरे डोडी कही अलाप कामोदी गुजरी संग दीपक के ताप कालंका कुंतल रामा कमल कुसुम चंपके नामा गौरायो कंडा कल्याणा अद्भुत दीपक के जाना सामिल श्री राग वह गावै पांचों संग बरंगन लाभ है बैरारी करनाटी तरी खबरी गावै सावरी तै पाछै सिंधवी अलापी श्री राग स्यों पांचो थापी सालू सार्ग सागरा और गुण गंभीरा आठ पुत्र से राके गुण कुंभामीर खासो मेघ राग वह गाव है पांचों संग बरंगन लाभ है सोरठ गोड मलारे तुनी उन गावै आशा गुण गुनी ऊंचा सो अपन कीनी मेघरा सो पांचो चीनी बैरा तर गज तर के दारा जबले तर नाट्यो जल थारा उन गावै शंकर्यो श्यामा मेघराग पुत्रन के नामा खाट राग उन गाए संग राग निदेशा सब है पुत्र रागन के 18 10 20 काट राग उन गाए संग राग निदेशा सब है पुत्र रागन के 18 10 20 वाहिगुरु जी का खालसा वाहिगुरु जी की फतेह। एक ओंकार सतनाम करता पुरख निरभਉ निरवैर अकाल मूरत आजुनी सैभं
ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਵਤਾਰ। ਭੁਖਿਆ ਭੁਖ ਨਾ ਉਤਰੀ, ਜੇ ਬੰਨਾ ਪੁਰੀਆ ਭਾਰ। ਸਾਹਸ ਸਿਆਣਪਾਂ ਲੱਖ ਹੋਈ, ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀਆ, ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈ ਹੈ। ਇਕ ਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਤਾ ਹਉਮੈ ਕਹੈ ਨਾ ਕੋਏ। ਗਾਵੈ ਕੂ ਤਾਣ, ਹੋਵੈ ਕਿਸੈ ਤਾਣ। ਗਾਵੈ ਕੂ ਦਾਤ, ਜਾਣੈ ਨੀਸਾਨ। ਗਾਵੈ ਕੋ ਗੁਣ ਵਡਿਆਈਆ ਚਾਰ। ਗਾਵੈ ਕੂ ਵਿਦਿਆ ਵਿਖਮ ਵਿਚਾਰ। ਗਾਵੈ ਕੂ ਸਾਜ ਕਰੇ ਤਨ ਖੇਹ। ਗਾਵੈ ਕੂ ਜੀ ਲੈ ਫਿਰ ਦੇਹ। ਗਾਵੈ ਕੂ ਜਾਪੈ ਦਸੈ ਦੂਰ। ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਟੂਟ, ਕਥ ਕਥ ਕਥੀ ਕੋਟੀ ਕੋਟ। ਕੋਟ ਦਿੰਦਾ ਦੇ, ਲੈਂਦੀ ਥਕ ਪਾਹੀ। ਜੁਗਾ ਜੁਗੰਤਰ ਖਾਹੀ ਖਾਹੀ। ਹੁਕਮੀ ਹੁਕਮਾ ਚਲਾਏ ਰਾਹ, ਨਾਨਕ ਵਿਗਸੈ ਵੇ ਪ੍ਰਵਾਹ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਉ ਅਪਾਰ। ਆਖਹਿ ਮੰਗਹਿ ਦੇਹਿ ਦੇਹਿ, ਦਾਤ ਕਰੇ ਦਾਤਾਰ। ਫਿਰ ਕਹਿ ਅੱਗੇ ਰਖੀਐ, ਜਿਤ ਦਸੈ ਦਰਬਾਰ। ਮੋਹਾ ਕਹਿ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਥਾਪਿਆ ਨਾ ਜਾਏ, ਕੀਤਾ ਨਾ ਹੋਏ। ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਨ ਪਾਇਆ ਮਾਨ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰ ਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ, ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾਂ ਇੱਕ ਦੇਹ 부ਝਾਈ, ਸਭਨਾ ਜੀਆ ਕਾ ਇੱਕ ਦਾਤਾ। ਸੋ ਮੈਂ ਵਿਸਰ ਨਾ ਜਾਈ। ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ। ਜੇਤੀ ਸਰਠ ਅਪਾਈ, ਵੇਖਾ ਵਿਣ ਕਰਮਾ ਕੇ ਮਿਲਾ ਲਈ। ਮਤ ਵਿੱਚ ਰਤਨ ਜਵਾਹਰ ਮਾਣਿਕ, ਜੀ ਇੱਕ ਗੁਰ ਕੀ ਸਿੱਖ ਸੁਣੀ। ਗੁਰਾਂ ਇੱਕ ਦੇਹ 부ਝਾਈ, ਸਭਨਾ ਜੀਆ ਕਾ ਇੱਕ ਦਾਤਾ। ਸੋ ਮੈਂ ਵਿਸਰ ਨਾ ਜਾਈ। ਜੇ ਜੁਗ ਚਾਰੇ ਆਰਜਾ, ਹੋਰ ਤਸੂਣੀ ਹੋਏ। ਨਵਾਂ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੀ। ਜੀ ਤਿਸ ਨਦਰ ਨ ਆਵਈ, ਤਾਂ ਬਾਤ ਨ ਪੁੱਛੈ ਕੀ। ਕੀਟਾ ਅੰਦਰ ਕੀਟ ਕਰ, ਦੋਸੀ ਦੋਸ ਧਰੀ। ਨਾਨਕ ਨਿਰਗੁਣ ਗੁਣ ਕਰੀ, ਗੁਣਵੰਤਿਆ ਗੁਣ ਦੀ। ਤੇਹਾ ਕੋਈ ਨਾ ਸੁਝਾਈ, ਜੇ ਤਿਸ ਗੁਣ ਕੋਏ ਕਰੀ। ਸੁਣਿਐ ਸਿਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ। ਸੁਣਿਐ ਦੀਪ ਲੋ ਪਾਤਾਲ, ਸੁਣਿਐ ਕੋਹਿ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਈਸ਼ਰ ਬਰਮਾਇੰਦ, ਸੁਣਿਐ ਮੁਖ ਸਲਾਹਨ ਮੰਦ। ਸੁਣਿਐ ਜੋਗ ਜੁਗਤ ਤਨ ਭੇਦ, ਸੁਣਿਐ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸਨਾਨ। ਸੁਣਿਐ ਪੜ ਪੜ ਪਾਵਹਿ ਮਾਨ, ਸੁਣਿਐ ਲਾਗੈ ਸਹਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸੇਖ ਪੀਰ ਪਾਤਸ਼ਾਹ। ਸੁਣਿਐ ਅੰਧੇ ਪਾਵਹਿ ਰਾਹ, ਸੁਣਿਐ ਹਾਥ ਹੋਵੈ ਸਗਾਹ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹਿ ਪਿਛੈ ਪਛੁਤਾਈ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਣੈ ਮਨ ਕੋਏ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਉਨ ਕੀ ਸੁਧ।
मन्नै मोहे चोटा ना खाए, मन्नै जम कै साथ ना जाए। ऐसा नाम निरंजन होए, जेको मन जनै मन कोय। मन्नै मार्ग ठाक न पाए, मन्नै पत स्यों प्रगट जाए। मन्नै मग न चलै पंथ, मन्नै धर्म से तीसन बांधा। ऐसा नाम निरंजन होए, जेको मन जनै मन कोय। मन्नै पावै मोख द्वार, मन्नै परवारै साधारू। मन्नै तरे तारे गुर सिख, मन्नै नानक भवै ना भिख। ऐसा नाम निरंजन होए, जेको मन जनै मन कोय। पंच परवान पंच प्रधान, पंचे पावह दरगह मान। पंचे सोहे दर राजान, पंचा काकुर एक ध्यान। जे को कह करे विचार, करते कह करनै नाहि सुमार। धौल धर्म दया का पूत, संतोख थाप रखिया जिन सूत। जे को बुझा होवै सचियार, तब लै उपर कीता भार। धरती होर परै होर होर, तिसते भार तलै कवन जोर। जी अजात रंगा के नाव, सबना लिखिया बड़ी कलाम। एहो लेखा लिख जाणै कोय, लेखा लिखिया केता होय। केता ताण सवालिया रूप, केती दात जाणै कौन कूत। कीता पसाओ एको कवाओ, तिसते होए लख दरियाओ। कुदरत कमन कहा विचार, वारिया ना जावा एक वार। जो तुद भावै सही भली कार, तू सदा सलामत निरंकार। असंख जप असंख भाऊ, असंख पूजा असंख तप ताऊ। असंख ग्रंथ मुख वेद पाठ, असंख जोग मन रहा है उदास। असंख भगत गुण ज्ञान विचार, असंख सती असंख दातार। असंख सूर मोह भखसार, असंख मून लिव लाए तार। कुदरत कमन कहा विचार, वारिया ना जावा एक वार। जो तुद भावै सही भली कार, तू सदा सलामत निरंकार। असंख मूर्ख अंधकूर, असंख चोर हराम खूर। असंख अमर कर जाहे जोर, असंख गल वड हत्या कमाही। असंख पापी पाप कर जाही, असंख कूड़े अर कूड़े फराही। असंख मलेश मल भख खाही, असंख निंदक सर कर है भार। नानक नीज कह विचार, वारिया ना जावा एक वार। जो तुद भावै सही भली कार, तू सदा सलामत निरंकार। असंख नाव असंख थाव, अगम अगम असंख लोय। असंख कह है सिर भार होए, अखरी नाम अखरी सलाहो। अखरी ज्ञान गीत गुण गाहो, अखरी लिखण बोलण बाणो। अखरा सर संजोग वखाण, जिन एह लिखे तिस सिर नाहि। जो फरमाए तिव तिव पाही, जीता कीता तेता नाओ। बिन नावै नाहि को थाओ। कुदरत कमन कहा विचार, वारिया ना जावा एक वार। जो तुद भावै सही भली कार, तू सदा सलामत निरंकार। भरिया हथ पैर तन देहा, पानी धोतै उतर सखेह। मूत पलीती कपड़ होए, दे साबून लईऐ ओह धोए। भरिया मत पापा कै संग, ओह धोपै नावै कै रंग। पुन्नी पापी आखण नाहि, कर कर करना लिख लै जाहो। आपे बीज आपे ही खाहो, नानक हुक्मी आवह जाहो। तीरथ तप दया दत दान, जे को पावै तल का मान। सुनिया मनिया मन कीता भाओ, अंतरगत तीर्थ मल नहाओ। सब गुण तेरे मैं नाहि कोय, बिन गुण कीते भगत ना होए। सो अस्त्याथ बाणी बरमाओ, सत सुहान सदा मन चाओ। कवन सो वेला वक्त कवन, कवन थित कवन वार। कवन सरुति माहो कवन, जित हो आकार। वेल ना पाइया पंडिती, जे होवै लेख पुराण। वक्त ना पायो कादिया, जे लिखण लेख कुरान। थित वार ना जोगी जाणै, रुत माहो ना कोई। जा करता सर ठीको साजे, आपे जाणै सोई। किव कर आखा किव सलाही, क्यों वरनी किव जाना। नानक आखण सब को आखै, एक दू एक सियाणा। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾਕਾ ਹੋਵੈ। ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨਾ ਸੋਹੈ। ਪਾਤਾਲਾ ਪਾਤਾਲ ਲਖ, ਆਗਾਸਾ ਆਗਾਸ। ਓੜ ਘਿਓੜ ਕਪਾਲ, ਥਕੀ ਵੇਦ ਕਹਨ ਇਕ ਬਾਤ। ਸਾਹਸ 18 कहन कतेबा, ਸਲੂ ਇਕ ਧਾਤ। ਲਿਖਾ ਹੋਏ ਤਾਂ ਲਿਖੀਐ, ਲਿਖਾ ਹੋਏ ਵਿਨਾਸ਼।
ਨਾਨਕ ਵੱਡਾ ਆਖੀਆ ਆਪੇ ਜਾਣੈ ਆਪ, ਸਾਲਾਹੀ ਤੀ ਸੁਰਤ ਨਾ ਪਾਈਆ। ਨਦੀਆ ਤੈ ਵਾਹੋ ਪਵਹਿ ਸਮੁੰਦ ਨਾ ਜਾਣੀਆ ਹੈ। ਸਮੁੰਦ ਸਾਹ ਸੁਲਤਾਨ ਗ੍ਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨਹੁ ਨਾ ਵੀਸਰਹਿ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨ ਕਰਣਾ ਦੇਣ ਨਾ ਅੰਤ, ਅੰਤ ਨ ਵੇਖਣ ਸੁਣਨ ਨਾ ਅੰਤ, ਅੰਤ ਨ ਜਾਪੈ ਕਿਆ ਮਨ ਮੰਤ। ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਨ ਕੇਤੇ ਬਿਲ ਲਾਹੀ, ਤਾਕੀ ਅੰਤ ਨ ਪਾਏ ਜਾਹੀ। ਇਹੋ ਅੰਤ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਇਹ ਵੱਡ ਉੱਚਾ ਹੋਵੈ ਕੋਇ, ਤਿਸ ਉੱਚੇ ਕਉ ਜਾਣੈ ਸੋਏ। ਜੇ ਵੱਡ ਆਪੂ ਜਾਣੈ ਆਪ ਆਪੂ, ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤੁਮਾਈ। ਕੀਤੇ ਮੰਗਹਿ ਜੋਧ ਅਪਾਰ, ਕੀਤਿਆ ਗਣਤ ਨਹੀਂ ਵਿਚਾਰ। ਕੀਤੇ ਖਪ ਟੁਟਹਿ ਬੇਕਾਰ, ਕੀਤੇ ਲੈ ਲੈ ਮੁਕਰ ਪਾਹੀ। ਕੀਤੇ ਮੂਰਖ ਖਾਹੀ ਖਾਹੀ, ਕੀਤਿਆ ਦੁਖ ਭੂਖ ਸਦ ਮਾਰ। ਇਹ ਭੇ ਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੈ ਹੋਏ। ਹੋਰ ਆਖ ਨਾ ਸਕੈ ਕੋਈ, ਜੇ ਕੋ ਖਾਏ ਕੋ ਆਖਣ ਪਾਏ। ਹੋ ਜਾਣੈ ਜੇਤੀਆ ਮੋਹਿ ਖਾਏ, ਆਪੇ ਜਾਣੈ ਆਪੇ ਦੇ। ਆਖੇ ਸੇ ਭੇ ਕਈ ਕੇ, ਜਿਸਨੋ ਬਖਸ਼ੇ ਸ਼ਬਦ ਸਲਾਹੋ। ਨਾਨਕ ਪਾਤਸ਼ਾਹੀ ਪਾਤਸ਼ਾਹੋ, ਅਮੁੱਲ ਗੁਣ ਅਮੁੱਲ ਵਪਾਰ। ਅਮੁੱਲ ਵਪਾਰੀ ਅਮੁੱਲ ਭੰਡਾਰ, ਅਮੁੱਲ ਆਵਹਿ ਅਮੁੱਲ ਲੈ ਜਾਹੀ। ਅਮੁੱਲ ਭਾਏ ਅਮੁੱਲਾ ਸਮਾਹੀ, ਅਮੁੱਲ ਧਰਮ ਅਮੁੱਲ ਦੀਬਾਨ। ਅਮੁੱਲ ਤੁਲ ਅਮੁੱਲ ਪ੍ਰਵਾਨ, ਅਮੁੱਲ ਬਖਸ਼ੀਸ ਅਮੁੱਲ ਨੀਸਾਨ। ਅਮੁੱਲ ਕਰਮ ਅਮੁੱਲ ਫਰਮਾਨ, ਅਮੁੱਲ ਅਮੁੱਲ ਆਖਿਆ ਨਾ ਜਾਏ। ਆਖ ਆਖ ਰਹੇ ਲਿਵਲਾਈ, ਆਖੇ ਵੇਦ ਪਾਠ ਪੁਰਾਣ। ਆਖੇ ਪੜ੍ਹੇ ਕਰਹਿ ਵਖਿਆਨ, ਆਖੇ ਬਰਮੇ ਆਖੇ ਇੰਦ। ਆਖੇ ਗੋਪੀ ਤੈ ਗੋਵਿੰਦ, ਆਖੇ ਈਸਰ ਆਖੇ ਸਿੱਧ। ਆਖੇ ਕੀਤੇ ਕੀਤੇ ਬੁੱਧ, ਆਖੇ ਦਾਨਵ ਆਖੇ ਦੇਵ। ਆਖੇ ਸੁਰ ਨਰ ਮੁਨ ਜਨ ਸੇਵ, ਕੀਤੇ ਆਖੇ ਆਖਣ ਪਾਹੀ। ਕੀਤੀ ਕਹਿ ਕਹਿ ਉਠ ਉਠ ਜਾਹੀ, ਇਤੇ ਕੀਤੇ ਹੋਰ ਕਰਹਿ। ਤਾ ਆਖ ਨ ਸਕਹਿ ਕਈ ਕੀ, ਜੇ ਵਡ ਭਾਵੈ ਤੇ ਵਡ ਹੋਏ। ਨਾਨਕ ਜਾਣੈ ਸਾਚਾ ਸੋਏ, ਜੇ ਕੋ ਆਖੈ ਬੋਲ ਵਿਗਾੜੂ। ਤਾ ਲਿਖੀਐ ਸਰਗਾ ਵਾਰਾ ਗਵਾਰੂ। ਸੂਦਰ ਕੀਹਾ ਸੂ ਕਰ ਕੀਹਾ, ਜਿਤ ਵਹਿ ਸਰਬ ਸਮਾਲੀ। ਵਾਜੀ ਨਾਦ ਅਨੇਕ ਅਸੰਖਾ, ਕੀਤੀ ਵਾਵਣ ਹਾਰੀ। ਕੀਤੀ ਰਾਗ ਪ੍ਰੀਸੋ ਕਹੀਆ ਨਉ, ਕੀਤੇ ਗਾਵਣ ਹਾਰੀ। ਗਾਵਹਿ ਤੋਹਨੋ ਪੌਣ ਪਾਣੀ ਬੈਸੰਤਰ, ਗਾਵਹਿ ਰਾਜਾ ਧਰਮ ਦੁਆਰੀ। ਗਾਵਹਿ ਚਿਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੀ। ਗਾਵਹਿ ਈਸਰ ਬਰਮਾ ਦੇਵੀ, ਸੋਹਣ ਸਦਾ ਸਵਾਰੀ। ਗਾਵਹਿ ਇੰਦਿਆ ਦਾਸਨ ਬੈਠੀ, ਦੀਵਤਿਆਂ ਅੰਦਰ ਨਾਲੀ। ਗਾਵਹਿ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੀ। ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੀ। ਗਾਵਨ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੀ। ਗਾਵਹਿ ਮੋਹਣੀਆ ਮਨ ਮੋਹਨ, ਸੁਰਗਾ ਮਛ ਪਇਆਲੀ। ਗਾਵਨ ਰਤਨੋ ਪਾਏ ਤੀਰੀ, 68 ਤੀਰਥ ਨਾਲੀ। ਗਾਵਹਿ ਜੋਧ ਮਹਾ ਬਲ ਸੂਰਾ, ਗਾਵਹਿ ਖਾਣੀ ਚਾਰੀ। ਗਾਵਹਿ ਖੰਡ ਮੰਡਲ ਵਰ ਭੰਡਾ, ਕਰ ਕਰ ਰਖੀ ਧਾਰੀ। ਸੇਈ ਤੁਧਨੋ ਗਾਵਹਿ, ਜੋ ਤੁਧ ਭਾਵਨਉ। ਰਤੇ ਤੀਰੀ ਭਗਤ ਰਸਾਲੀ, ਹੋਰ ਕੀਤੀ ਗਾਵਨਉ। ਸੇ ਮੈਂ ਚਿਤਨ ਆਵਨਉ, ਨਾਨਕ ਕਿਆ ਵਿਚਾਰੀ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਹੈ ਪੀ ਹੋਸੀ ਜੈ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਨਸੀ, ਮਾਇਆ ਜਨੋ ਪਾਈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹੋ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰਹਿ ਬਭੂਤ। ਖਿੰਥਾ ਕਾਲ ਕੁਵਾਰੀ, ਕਾਇਆ ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤਾ ਜਗ ਜੀਤ। ਆਦੇਸੋ ਤਸੈ ਆਦੇਸੋ, ਆਦ ਅਨੀਲ ਅਨਾਦ ਅਨਾਹਤ। ਜੁਗ ਜੁਗ ਏਕੋ ਵੇਸ, ਭੁਗਤ ਗਿਆਨ ਦਇਆ ਭੰਡਾਰਨ। ਘਟ ਘਟ ਵਾਜਹਿ ਨਾਦੁ, ਆਪ ਨਾਥ ਨਾਥੀ ਸਭ ਜਾ ਕੀ। ਰਿਦ ਸਿਧ ਅਵਰਾ ਸਾਧ, ਸੰਜੋਗ ਵਿਜੋਗ ਦੁਇ ਕਾਰ ਚਲਾਵਹਿ। ਲਿਖੀ ਆਵਹਿ ਭਾਗ, ਆਦੇਸੁ ਤਸੈ ਆਦੇਸੁ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ। ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਉਹ ਵੇਖੈ ਉਹਨਾਂ ਨਦਰ ਨ ਆਵੈ, ਬਹੁਤਾ ਇਹੋ ਵਡਾਨ।
आदेशु तसै आदेशु आद अनील अनाद अनाहत जुग जुग एको वेश। आसन लोय लोय पंडार जो किछ पास एका वार। कर कर वेखै सिरजनहार नानक सच्ची की साची कार। आदेशु तसै आदेशु आद अनील अनाद अनाहत जुग जुग एको वेश। एक दूजी बहु लख होहे लख होवै लख बीस। लख लख गेड़ा आखिया है एक नाम जगदीश। ए तराहे पत पवड़िया चढ़िया होए अकीस। सुन गल्ला आकाश की कीटा आई रीस। नानक नदरी पाई है कूड़ी कूड़ा ठीस। आखण जोर चुपै नह जोर जोर न मंगण देण न जोर। जोर न जीवन मरण नह जोर जोर न राजमाल मन सोर। जोर ना सुरती ज्ञान विचार जोर ना जुगती छुटै संसार। जिस हाथ जोर कर वेखै सोए नानक उत्तम नीच ना कोय। राती रुती थिति वार पवन पानी अग्नि पाताल। तिस विच धरती थाप रखी धर्मसाल। तिस विच जी जुगत के रंग तिनके नाम अनेक अनंत। करमी करमी होए विचार सच्चा आप सच्चा दरबार। तथा सोहन पंच परवान नदरी कर्म पवै निशान। कच पकाई उथै पाए नानक गया जापै जाए। धर्म खंड का एहो धर्म ज्ञान खंड का आखो कर्म। केते पवन पानी वै संतर केते कान महीस। केते बरमे घाड़त घड़िया है रूप रंग के वेश। केतिया कर्म भूमि मेर केते केते धू उपदेश। केते इंद चंद सूर केते केते मंडल देश। केते सिद्ध बुद्ध नाथ केते केते देवी वेश। केते देव दानव मुन केते केते रत्न समुंद। केतिया खाणी केतिया बाणी केते पात नरिंद। केतिया सुरती सेवक केते नानक अंत न अंत। ज्ञान खंड मह ज्ञान प्रचंड तथा नाद विनोद कोड आनंद। सरम खंड की बाणी रूप तथा घाड़त घड़िया बहुत अनूप। ता किया गला कथिया ना जाहे जे को कह पिछा पछताए। तथा घड़िया सुरत मत मन बुद्ध तथा घड़िया सुरसदा की सुध। कर्म खंड की बाणी जोर तथा होर न कोई होर। तथा जोध महाबल सूर तन मह राम रहया भरपूर। तथा सीतो सीता महिमा माही ताके रूप न कथने जाही। ना ओह मरे न ठागे जाही जिन कै राम वसै मन माही। तथा भगत वसे के लो करह आनंदो सच्चा मन सोए। सच खंड वसै निरंकार कर कर वेखै नदर निहाल। तथा खंड मंडल वर भंड जी को कथा ता अंत न अंत। तथा लो लो आकार जिव जिव हुक्म तवै तवकार। वेखै विगसै कर विचार नानक कथना करड़ा सार। जत पहारा धीरज सुनियार अहरण मत वेद हथियार। भौ खल्ला अगन तप ताऊ भांडा भाऊ अमृत तित ढाल। घड़िया शब्द सच्ची टकसाल जिन को नदर करम तिनकार। नानक नदरी नदर निहाल श्लोक। पवन गुरु पाणी पिता माता तरत महत। दिवस रात दोए दाई दाया खेलै सगल जगत। चंगियाईया बुरियाईया वाचै धर्म हदूर। करमी आपो अपनी के नेड़ै के दूर। जिनी नाम ध्याया गै मसकत काल। नानक ते मुख उजले केती छुटी नाल। जिनी नाम ध्याया गै मसकत काल। नानक ते मुख उजले केती छुटी नाल। वाहिगुरु जी का खालसा वाहिगुरु जी की फतेह। रामकली महला तीजा आनंद एक ओंकार सतगुरु प्रसाद। आनंद भया मेरी माए सतगुरु मैं पाया। सतगुरु ता पाया सहज सेती मन वजिया वाधाइया। राग रतन परवार परियां सौद गावण आईया। सबदोता गावो हरि केरा मन जिनी वसाया।
कह नानक आनंद होवा सतगुरु मैं पाया। ए मन मेरेया तू सदा रहो हर नाले। हर नाल रहो तू मन मेरे, दुख सब विसारना। अंगीकारो करे तेरा कारज सब सवारना। सबना गल्ला समृत स्वामी सो क्यों मनो विसारे। कह नानक मन मेरे सदा रहो हर नाले। साचे साहिबा क्या नाही कहर तेरा, कहर तां तेरा सब कुछ है जिस दे सो पावे। सदा सिफत सलाह तेरी नाम मन वसावे। नाम जिन कै मन वसया वाजे शोध कनेरे। कह नानक सच्चे साहिब क्या नाही कहर तेरा। साचा नाम मेरा आधारो, साच नाम आधार मेरा। जिन भुखा सब गवाईया, कर शांत सुख मनाए वसया। जिन इच्छा सब पुजाईया, सदा कुर्बान कीता गुरु विटाह। जिस दिया ए वडियाईया, कह नानक सुनो संतो सवतरो प्यारो। साचा नाम मेरा आधारो, वाजे पंच सवतित कहर्ष भागै। कहर्ष भागै शब्द वाजे, कला जित कर तारिया। पंच दूत तुद वस कीते, काल कंटक मारिया। तुर करम पाया तुझ जिन काओ, से नाम हर कै लागे। कह नानक तह सुख होवा, तित कर अनहद बाजे। साची लिवै विंदे निमाणी, देह निमाणी लिवै बाजो। क्या करे विचारिया, तुद बाज समृत कोय नाही। कृपा कर बनवारिया, इस न होर थाओ नाही। सबद लाग सवारिया, कह नानक लिवै बाजो। क्या करे विचारिया, आनंद आनंद सबको कह। आनंद गुरु ते जानिया, जानिया आनंद सदा गुरु ते। कृपा करे प्यारिया, कर कृपा किल विकटे। ज्ञान अंजन सारिया, अंदर हो जिनका मोह टूटा। तिनका सब सच्चे सवारिया, कह नानक यो आनंद है। आनंद गुरु ते जानिया, बाबा जिस तू देह सोई जन पावै। पावै ता सो जन देह, जिसनो होर क्या करे विचारिया। एक भरम भूले फिरै दह देस, एक नाम लाग सवारिया। गुर प्रसादी मन भया निम, जीना पाना पावे। कह नानक जिस दे प्यारे, सोई जन पावे। आवो हो संत प्यारे हो, अकत की करह कहानी। करह कहानी अकत केरी, कित द्वारे पाई है। तन मन धन सब सौंप गुर काओ, हुक्म मन्य पाई है। हुक्म ने हो गुरु केरा, गाओ सच्ची बाणी। कह नानक सुनो संतो कथियो कत कहानी। ए मन चंचला चतुराई किन ना पाया। चतुराई ना पाया किने तू सुन मन मेरेया। ए माया मोहनी जिने परम भुलाया। माया ता मोहनी तिनै कीती, जिन ठगोली पाईया। कुर्बान कीता तिसै विटहो, जिन मोह मीठा लाया। कह नानक मन चंचल चतुराई किनै ना पाया। ए मन प्यारिया तू सदा सच संभाले। एहो कुटुम तुझे देखदा, चलै नाही तेरा नाले। सा तेरा चलै नाही, तिस नाल क्यों चित लाई है। ऐसा कम मूले ना कीचै, जे तंत पछोताई है। सतगुरु का उपदेश सुन तू, होवै तेरा नाले। कह नानक मन प्यारे तू सदा सच संभाले। अगम अगोचरा तेरा अंत न पाया। अंतो न पाया किने तेरा, अपना आप तू जाने है। जी जन सब खेल तेरा, क्या को आख वखाणे है। आखै ता वेखै सब तू है, जिन जग तू पाया। कह नानक तू सदा अगम है, तेरा अंत न पाया। सुर नर मुंजन अमृत खोज दे, सो अमृत गुर ते पाया। पाया अमृत गुर कृपा कीनी, सच्चा मन वसाया। जी जंत सब तुद पाए, एक वेक प्रसन्न आया। लब लोभ अहंकारी बिखम मार्ग चलना। लब लोभ अहंकार तज तृष्णा, बहुत नाई बोलना। खन्य तीखी वालों ने किए मार्ग जाना। गुर प्रसादी जिन्हें आप तजिया, हर वासना समाणी। कह नानक चाल भगता, जुगो जुग निराली। ज्यों तू चलाहे तिव चलह स्वामी, होर क्या जाना गुण तेरे। जीव तू चलाहे तिव चलह, जिना मार्ग पावे। कर कृपा जिन नाम लाहे, से हर हर सदा ध्यावे। जिसनो कथा सुनाए, अपनी से गुरुद्वारा सुख पावे।
ਕਹੈ ਨਾਨਕ ਸੱਚੇ ਸਾਹਿਬ ਜਿਉ ਭਾਵੈ ਤਿਉ ਚਲਾਵਹਿ। ਇਹੋ ਸੋਹਿਲਾ ਸਬਦ ਸੁਹਾਵਾ ਸਬਦੋ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਇਹੋ ਤਿਨ ਕੈ ਮਨ ਵਸਿਆ ਚਿੰਤਰੋ ਲਿਖਿਆ ਆਇਆ। ਇਕ ਰਹਿ ਕਨਹਿ ਜੇ ਕਰੈ ਗਲੇ ਗੱਲਾ ਗਲੀ ਕਿਨਾ ਨਾ ਪਾਇਆ। ਕਹਿ ਨਾਨਕ ਸਬਦ ਸੋਹਿਲਾ ਸਤਿਗੁਰੂ ਸੁਣਾਇਆ। ਪਵਿੱਤ ਹੋਏ ਸੇ ਜਨਾ ਜਿਨੀ ਹਰਿ ਧਿਆਇਆ। ਹਰਿ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਪਵਿੱਤ ਮਾਤਾ ਪਿਤਾ ਕੁਟੁੰਬ ਸਹਿਤ ਸਿਉ ਪਵਿੱਤ ਸੰਗਤ ਸਭਾਈਆ। ਕਹਤੇ ਪਵਿੱਤ ਸੁਣਦੇ ਪਵਿੱਤ ਸੇ ਪਵਿੱਤ ਜਿਨੀ ਮਨ ਵਸਾਇਆ। ਕਹਿ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰਿ ਹਰਿ ਧਿਆਇਆ। ਕਰਮੀ ਸਹਿਜ ਨਾ ਊਪਜੈ ਵਿਣ ਸਹਿਜੇ ਸਹਿਸਾ ਨਾ ਜਾਏ। ਨਹਿ ਜਾਏ ਸਹਿਸਾ ਕਿਤੈ ਸੰਜਮ ਰਹਿ ਕਰਮ ਕਮਾਏ। ਸਹਿਸ ਜਿਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸਬਦ ਲਾਗਹੁ ਹਰਿ ਸਿਮਰਹਿ ਚਿਤ ਲਾਏ। ਕਹਿ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ ਇਹ ਸਹਿਸਾ ਉਪਜਾਏ। ਜੀਅਹੁ ਮੈਲੇ ਬਾਹਰੋਂ ਨਿਰਮਲ ਬਾਹਰੋਂ ਨਿਰਮਲ ਜੀਉ ਤਾ ਮੈਲੇ ਤਿਨੀ ਜਨਮ ਜੁਐ ਹਾਰਿਆ। ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ ਮਰਨ ਮਨੁ ਵਿਸਾਰਿਆ। ਵੇਦਾਂ ਮੈਂ ਨਾਮ ਤੁਮ ਸੋ ਸੁਣੈ ਨਾਹੀ ਫਿਰੈ ਜਿਉ ਬੇਤਾਲਿਆ। ਕਹਿ ਨਾਨਕ ਜਿਨ ਸਤ ਤਜਿਆ ਕੂੜੇ ਲਾਗੇ ਤਿਨੀ ਜਨਮ ਜੁਐ ਹਾਰਿਆ। ਜੀਅਹੁ ਨਿਰਮਲ ਬਾਹਰੋਂ ਨਿਰਮਲ ਬਾਹਰੋਂ ਤਾ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਕੂੜ ਕੀ ਸੋਏ ਪਹੁੰਚੈ ਨਾਹੀ ਮਨਸਾ ਸਚ ਸਮਾਣੀ। ਜਨਮ ਰਤਨ ਜਿਨੀ ਖਟਿਆ ਭਲੇ ਸੇਵਨ ਜਾਰੇ। ਕਹਿ ਨਾਨਕ ਜਿਨ ਮਨ ਨਿਰਮਲ ਸਦਾ ਰਹਿ ਗੁਰੂ ਨਾਲੇ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ ਹੋਵੈ ਤਾ ਸਨਮੁਖ ਸਿੱਖ ਕੋਈ ਜਿਉ ਰਹਿ ਗੁਰੂ ਨਾਲੇ। ਗੁਰ ਕੇ ਚਰਨ ਹਿਰਦੈ ਧਿਆਏ ਅੰਤਰ ਆਤਮ ਸੰਭਾਲੇ। ਆਪ ਛੱਡ ਸਦਾ ਰਹਿ ਪਰਣੈ ਗੁਰ ਬਿਨੁ ਔਰ ਨਾ ਜਾਣੈ ਕੋਇ। ਕਹਿ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਜੇ ਕੋ ਗੁਰ ਤੇ ਬੇਮੁਖ ਹੋਵੈ ਬਿਨ ਸਤਿਗੁਰ ਮੁਕਤ ਨਾ ਪਾਵੈ। ਪਾਵੈ ਮੁਕਤ ਨਾ ਹੋਰ ਥੈ ਕੋਈ ਪੁੱਛਹੁ ਵਿਵੇਕੀਆ ਜਾਏ। ਅਨੇਕ ਜੂਨੀ ਭਰਮ ਆਵੈ ਬਿਨ ਸਤਿਗੁਰ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਗ ਚਰਣੀ ਸਤਿਗੁਰੂ ਸਬਦ ਸੁਣਾਏ। ਕਹਿ ਨਾਨਕ ਵਿਚਾਰ ਦੇਖੋ ਬਿਨ ਸਤਿਗੁਰ ਮੁਕਤ ਨ ਪਾਏ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ ਗਾਵੋ ਸੱਚੀ ਬਾਣੀ। ਬਾਣੀ ਤਾ ਗਾਵੋ ਗੁਰੂ ਕੇਰੀ ਬਾਣੀਆ ਸਿਰ ਬਾਣੀ। ਜਿਨ ਕਾ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ। ਪੀਵਹੁ ਅੰਮ੍ਰਿਤ ਸਦਾ ਰਹੋ ਰੰਗ ਜਪਿਓ ਸਾਰੰਗ ਪਾਣੀ। ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਕਹਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਖਾਣੀ। ਹਰ ਹਰ ਨਿਤ ਕਰਹਿ ਰਸਨਾ ਕਹਿਆ ਕਛੂ ਨਾ ਜਾਣੀ। ਚਿਤ ਜਿਨ ਕਾ ਹਿਰਲਿਆ ਮਾਇਆ ਬੋਲਣ ਪੈ ਰਵਾਣੀ। ਕਹਿ ਨਾਨਕ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ। ਸ਼ਬਦ ਰਤਨ ਜਿਤ ਮਨ ਲਾਗਾ ਇਹੋ ਹੋਆ ਸਮਾਓ। ਸਭ ਸੇਤੀ ਮਨ ਮਿਲਿਆ ਸੱਚੇ ਲਾਇਆ ਭਾਓ। ਆਪੇ ਹੀਰਾ ਰਤਨ ਆਪੇ ਜਿਸਨੋ ਦੇ 부ਝਾਏ। ਕਹਿ ਨਾਨਕ ਸ਼ਬਦ ਰਤਨ ਹੀਰਾ ਜਿਸ ਜਿਤ ਜੜਾਓ। ਸਿਵ ਸੰਤਾਪ ਉਪਾਇ ਕਹਿ ਕਰਤਾ ਆਪੇ ਹੁਕਮ 부ਝਾਏ। ਕਰਤਾ ਆਪੇ ਹੁਕਮ ਵਰਤਾਏ ਹੁਕਮ ਵਰਤਾਏ ਆਪ ਵੇਖੈ ਗੁਰਮੁਖ ਸਹਿ 부ਝਾਏ। ਤੋੜੈ ਬੰਧਨ ਹੋਵੈ ਮੁਕਤ ਸ਼ਬਦ ਮਨ ਵਸਾਏ। ਗੁਰਮੁਖ ਜਿਸਨੋ ਆਪ ਕਰੇ ਸੋ ਹੋਵੈ ਏਕਸਿਉ ਲਿਵ ਲਾਏ। ਕਹਿ ਨਾਨਕ ਆਪ ਕਰਤਾ ਆਪੇ ਹੁਕਮ 부ਝਾਏ। ਸਿਮਰਤ ਸ਼ਾਸਤਰ ਪੁਨ ਪਾਪ ਵਿਚਾਰਦੇ ਤਤੈ ਸਾਰ ਨਾ ਜਾਣੀ। ਤਤੈ ਸਾਰ ਨਾ ਜਾਣੀ ਗੁਰੂ ਵਾਜੋ ਤਤੈ ਸਾਰ ਨਾ ਜਾਣੀ। ਤੇਹੀ ਗੁਣੀ ਸੰਸਾਰ ਭ੍ਰਮ ਸੁੱਤਾ ਸੁਤਿਆ ਰਹਿਣ ਵਿਹਾਣੀ। ਗੁਰ ਕਿਰਪਾ ਤੇ ਸੇ ਜਨ ਜਾਕੇ ਜਿਨਾ ਹਰਿ ਮਨ ਵਸਿਆ। ਬੋਲਹਿ ਅੰਮ੍ਰਿਤ ਬਾਣੀ ਕਹਿ ਨਾਨਕ ਸੋ ਤਤ ਪਾਏ। ਜਿਸਨੋ ਅਨ ਦਿਨ ਹਰਿ ਲਿਵ ਲਾਗੈ ਜਾਗਤ ਰਹਿਣ ਵਿਹਾਣੀ। ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਐ। ਮਨੋ ਕਿਉ ਵਿਸਾਰੀਐ ਏਵ ਦਾਤਾ ਜੇ ਅਗਨ ਮਹਿ ਆਹਾਰ ਪਹੁੰਚਾਵੇ। ਉਸਨੂੰ ਕਿਹੋ ਪਹੁੰਚ ਨਾ ਸਕੀ ਜਿਸਨੂੰ ਆਪਣੀ ਲਿਵ ਲਾਵੇ। ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸੰਭਾਲੀਐ।
ਕਹਿ ਨਾਨਕੇ ਉਡਦਾਤਾ ਸੋ ਕਿਉ ਬ੍ਰਹਮ ਵਿਸਾਰੀ ਹੈ। जैसी अग्न उदर में तैसी बाहर माया, माया अग्न सवे को जेही करता खेल रचाया। जा तिस पहाना ता जन्मया परिवार पला पाया, लिव छुड़की लगी तृष्णा माया अमर वर्ताया। एहो माया जितर विसराय मोह उपजै, भाव दूजा लाया। कह नानक गुर प्रसादी जिन्ना लिव लागी, तिनी विचे माया पाया। हर आप अमूलक है मुल ना पाया जाए, मुल ना पाया जाए किसै विटो रह लोक विल लाए। ऐसा सतगुर जे मिलै तिसनो सिर सौंपिए, विचो आप जाए जिसदा जियो तिस मिल रहा हर वसै मन आए। हर आप अमूलक है भाग तिना कै नानका, जिन हर पल्लै पाए। हर रास मेरी मन बन जारा, हर रास मेरी मन बन जारा, सतगुर ते रास जानी। हर हर नित जपियो जियो ला खटियो दिहाड़ी, एहो तंत ना मिलिया जिन हर आपे भाणा। कह नानक हर रास मेरी मन हुआ बन जारा, ए रसना तू अन रस राच रही। तेरी प्यास ना जाए प्यास ना जाए, होर किता जिचर हर रस पल्लै ना पाए। हर रस पाए पल्लै पीए, हर रस बहु ना तृष्णा लागे आए। एहो हर रस कर्मी पाई है, सतगुर मिलै जिस आए। कह नानक होर अन रस सब विसराय, जा हर वसै मन आए। ए शरीरा मेरिया हर तुम मह जोत रखी, ता तू जग में आया। हर जोत रखी तुद विच, ता तू जग में आया। हर आपे माता आपे पिता जिन जीव पाए, जगत दिखाया। गुर प्रसादी बुझिया ता चलत होआ, चलत नदरी आया। कह नानक सृष्ट का मूल रचया, जोत राखी ता तू जग में आया। मन चाओ पया प्रभु आगम सुनया, हर मंगल गाओ सखी ग्रह मंदिर बनया। हर गाओ मंगल सखिए, सोग दुख ना व्यापे। गुर चरण लागे दिन सुभागे, अपना प्रजा पे। अनंत वाणी गुर सब जानी, हर नाम हर रस भोगो। कह नानक प्रभाप मिलया करण कारण जोगो। ए शरीरा मेरिया इस जग में आए, कह क्या तुद क्रम कमाया। के क्रम कमाया तू शरीरा, जा तू जग में आया। जिन हर तेरा रचन रचिया, सो हर मन ना वसाया। गुर प्रसादी हर मन में वसया, पूर्व लिखिया पाया। कह नानक शरीर परवान होवा, जिन सतगुर स्यों चित लाया। ए नेत्र हो मेरे हो हर तुम में जो धरी, हर बिनवर ना देखो कोई, हर बिनवर ना देखो कोई। नदरी हर निहालिया, एहो भी संसार तुम देख दे। एहो हर का रूप है रूप नदरी आया। गुर प्रसादी बुझिया जहाँ वेखा हर एक है, हर बिन अवर ना कोई। कह नानक ये नेत्र अंध से, सतगुर मिलिया दिव्य दृष्ट होई। ए श्रवणो मेरे हो सच है सुन नैनो पठाए, सच है सुन नैनो पठाए। शरीर लाए सुनो सतवाणी, जित सुनी मन तन हरिया होआ। रसना रस माणी सच अलख विडाणी, ताकि गत कही ना जाए। कह नानक अमृत नाम सुनो पवित्र हो, सच है सुन नैनो पठाए। हर जियो गुफा अंदर रख कै, वाजा पौं वजाया। वजा वाजा पौं नौ द्वारे, प्रगट किए दसवां गुप्त रखाया। गुरुद्वारे लाए भावनीक, न दसवां द्वार दिखाया। तह अनेक रूप नाव नव निध, तिस दांत न जाई पाया। कह नानक हर प्यारे जियो गुफा अंदर रख कै, वाजा पवन वजाया। एहो साचा सोहिला सच घर गावो, गावता सोहिला घर सच। जिथे सदा सच ध्यावे, सचो ध्यावे जा तुझ भावे। गुरमुख जिना बुझावे, एहो सच सबना का खसम है। जिस वक्त से सो जन पावे। कह नानक सच सोहिला सचै कहार गावे। आनंद सुनो वड पागियो, सगल मनोरथ पूरे। पार ब्रह्म प्रभु पाया, उतरे सगल विसूरे। दुख रोग संताप उतरे, सुनी सच्ची बाणी। संत साजन पए सरसे,
ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੂਰੇ, ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੂਰੇ, ਸਲੋਕ ਪਵਨ ਗੁਰੂ ਪਾਣੀ ਪਿਤਾ। ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ। ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈ। ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ। ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ। ਗਏ ਮਸਕਤ ਕਹਾਲ, ਨਾਨਕ ਤੇ ਮੁਖ ਉਜਲੇ। ਕੀਤੀ ਛੁਟੀ ਨਾਲ, ਜਿਨੀ ਨਾਮ ਧਿਆਇਆ। ਗਏ ਮੁਸਕਤ ਕਹਾਲ, ਨਾਨਕ ਤੇ ਮੁਖ ਉਜਲੇ। ਕੀਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैं सुख कने, कोई ना जाने तुमरा अंत चेते। सगल समगरी तुमरे सुंदर तारे, तुमसे मोए सो। तुमरे गत बित तुम ही जाने, नानक दास। बोलना जी सतनाम श्री वाहिगुरु। सतनाम श्री वाहिगुरु तिने ताप निवारण हारा दुपत्ता। सुख राज ताको विघ्न ना को लागे, जाके प्रभु आगे अरदास। अरदास क्यों ओंकार। श्री वाहिगुरु जी की फतेह। श्री भगवती जी सहाय। वार श्री भगवती जी की पातशाही दसवीं। प्रथम भगवती सिमरत है, गुरु नानक नहीं ध्याए। फिर सतगुर ते अमरदास रामदासी हुई सहाय। अर्जन हर गोबिंद नो सिमराओ, श्री हर राय श्री हर कृष्ण ध्याइयै। जिस डिठे सब दुख जाए, तेग बहादुर सिमरिय। कर नवनिध आवे धाए, सब थाई होए सहाय। दसवें पातशाह साहिब श्री गुरु गोबिंद सिंह जी महाराज, सब थाई होए सहाय। दसां पातशाहियां जी दी जोत, जागदी जोत, जुगो जुग अटल साहिब। श्री गुरु ग्रंथ साहिब जी दे पाठ, दर्शन दीदार दा ध्यान करके खालसा जी बोलो जी। पंजा प्यारियां चौहां साहबजादियां, चालियां मुक्तियां, अठियां जपियां तपियां। जिन्हां नाम जपिया वंड छकिया, देख खिलाई ते गवाही देख के अंडड़ कीता। तिन्हां प्यारियां सत्यारियां दी कमाई दा ध्यान करके खालसा जी बोलो जी। जिन्हां सिंधा सिंगड़ियां ने धर्म हेस दिते, बन बन कटाए खोपड़ियां लुभाइयां। चरखड़ियां ते चढ़े हारियां नाल चराए गए। गुरुद्वारियां दी सेवा लई कुर्बानियां कीतियां, धर्म नहीं हारिया। सिੱਖੀ ਕੀਸਾ ਸਵਾਸਾ नाल निभाए, तिन्हां दी कमाई दा ध्यान करके खालसा जी बोलो जी। पंजा तख्तां सरबत गुरुद्वारियां दा ध्यान करके खालसा जी बोलो जी। में सरबत खालसा जी की अरदास है जी। सरबत खालसा जी को वागे गुरु, वागे गुरु, वागे गुरु। चित आवे चित आवन का सदका, सर्व सुख होवे जहाँ जहाँ खालसा जी साहिब। तहाँ तहाँ रछिया रियायत, देग तेग फतेह। बिरध की पहल पंथ की जीत, श्री साहिब जी सहाय।
ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਮੁੱਕੇ ਜੁਗੋ ਜੁਗਾ ਟਲ, ਧਰਮ ਕਾ ਜੈਕਾਰ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਪਤ ਨਾ ਰਾਖਾ ਆਪ, ਵਾਹਿਗੁਰੂ ਹੀ ਅਕਾਲ ਪੁਰਖ ਆਪਣੇ ਪੰਥ ਦੇਸ਼ ਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰਾ ਗੁਰਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ, ਆਪਣੇ ਖਾਲਸਾ ਪੰਥ ਨੂੰ ਬਖਸ਼ਿਸ਼ ਕਰੋ ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਉਤੀਆਂ ਦੇ ਓਟ, ਨੀ ਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਸੂਰਜ ਕਿਰਨ ਮਿਲੇ ਜਲ ਕਾ ਜਲ ਪੂਰਵਾ ਰਾਮ, ਜੋਤੀ ਜੋਤ ਰਲੀ ਸੰਪੂਰਨ ਥਿਆ ਰਾਮ। ਦਸਵੇਂ ਪਾਤਸ਼ਾਹ ਸ਼ਹਿਨਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਓ। ਅੱਜ ਆਪ ਜੀ ਦਾ ਜੋਤੀ ਜੋਤ ਪੁਰਬ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀਓ ਸੰਗਤਾਂ ਨਤਮਸਤਕ ਹੋਈਆਂ ਹਨ। ਕਿਰਪਾ ਕਰਨੀ ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਰੱਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀ ਦੇ ਗੁਰਤਾ ਗੱਦੀ ਪ੍ਰਭੂ ਨੂੰ ਸਮਰਪਿਤ ਅਤੇ 43ਵੇਂ ਮਹਾਨ ਨਗਰ ਕੀਰਤਨ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਲੜੀਵਾਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਰਵਾਹ ਚੱਲ ਰਹੇ ਨੇ ਜੀ। 6 ਪਰਿਵਾਰਾਂ ਵੱਲੋਂ ਸਤਿਗੁਰੂ ਜੀਓ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਹਨ ਜੀ। ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਸਤਿਗੁਰੂ ਸੱਚੇ ਪਾਤਸ਼ਾਹ ਜੀ ਸ੍ਰੀ ਆਨੰਦ ਸਾਹਿਬ ਜੀ ਦੇ ਪਾਠ ਹੋਏ ਹਨ। ਪਾਠ ਕਰਦਿਆਂ ਹੋਇਆਂ ਪਾਠੀ ਸਿੰਘਾਂ ਤੋਂ ਪਰਿਵਾਰਾਂ ਤੋਂ ਸੇਵਾ ਕਰਦਿਆਂ ਹੋਇਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ ਜੀ। ਕਰੋ ਕਿਰਪਾ ਸਤਿਗੁਰੂ ਜੀ। ਪਹਿਲਾ ਸ੍ਰੀ ਅਖੰਡ ਪਾਠ ਸਾਹਿਬ ਜੀ ਸਰਦਾਰ ਮਹਿੰਦਰ ਸਿੰਘ ਜੀ ਥਿਆੜਾ, ਸਰਦਾਰਨੀ ਮੋਹਨ ਕੌਰ ਜੀ ਥਿਆੜਾ, ਜਿਨ੍ਹਾਂ ਦਾ ਪਰਿਵਾਰ ਸਰਦਾਰ ਜਸਪ੍ਰੀਤ ਸਿੰਘ ਜੀ ਥਿਆੜਾ, ਬੀਬੀ ਕਮਲਪ੍ਰੀਤ ਕੌਰ ਜੀ ਥਿਆੜਾ, ਬੇਟਾ ਮਾਨਕ ਸਿੰਘ ਜੀ ਥਿਆੜਾ, ਬੇਟੀ ਮਨਰੂਪ ਕੌਰ ਜੀ ਥਿਆੜਾ। ਸਮੂਹ ਥਿਆੜਾ ਪਰਿਵਾਰ ਵੱਲੋਂ ਸਤਿਗੁਰੂ ਜੀ ਆਪ ਜੀ ਨੇ ਕਿਰਪਾ ਕਰਨੀ ਸਮੂਹ ਥਿਆੜਾ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਰੱਖਣਾ। ਕਾਰੋਬਾਰਾਂ ਵਿੱਚ ਤਰੱਕੀ ਦੇ ਰੋਗਾਵਾਂ ਤੰਦਰੁਸਤੀ ਦੀਆਂ ਦਾਤਾਂ, ਬੱਚਿਆਂ ਨੂੰ ਵਿਦਿਆ ਦਾਨ ਬਖਸ਼ਿਸ਼ ਕਰਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ ਜੀ। ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਦੂਜਾ ਅਤੇ ਤੀਜਾ ਸ੍ਰੀ ਅਖੰਡ ਪਾਠ ਸਾਹਿਬ ਜੀ ਸਰਦਾਰ ਤਰਸੇਮ ਸਿੰਘ ਜੀ ਸਮਰਾ, ਸਰਦਾਰਨੀ ਕੁਲਵਿੰਦਰ ਕੌਰ ਜੀ ਸਮਰਾ, ਜਿਨ੍ਹਾਂ ਦਾ ਪਰਿਵਾਰ ਸਰਦਾਰ ਬਬਲਜੀਤ ਸਿੰਘ ਜੀ ਸਮਰਾ, ਬੀਬੀ ਬੋਬੀ ਕੌਰ ਜੀ ਸਮਰਾ, ਬੱਚੀਆਂ ਸਿਮਰਨ ਕੌਰ ਜੀ, ਅਮਰਵੀਰ ਕੌਰ ਜੀ ਸਮਰਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮੂਹ ਸਮਰਾ ਪਰਿਵਾਰ ਵੱਲੋਂ ਦਿੱਤੀਆਂ ਦਾਤਾਂ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦਿਆਂ ਹੋਇਆਂ ਆਪ ਜੀ ਨੇ ਕਿਰਪਾ ਕਰਨੀ ਸਮੂਹ ਸਮਰਾ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਰੱਖਣਾ। ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਜੀ। ਕਾਰੋਬਾਰਾਂ ਵਿੱਚ ਤਰੱਕੀ ਬਖਸ਼ਿਸ਼ ਕਰਨੀਆਂ, ਦੇਹ ਰੁਕਤਾਵਾਂ ਮਨੋਕਾਮਨਾਵਾਂ ਪੂਰਨ ਕਰਨੀਆਂ ਜੀ। ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਮਾਤਾ ਪਿਤਾ ਦੇ ਆਗਿਆਕਾਰ ਬਣਾਉਣਾ ਜੀ। ਦੇਸ਼ ਕੌਮ ਦੇ ਸੇਵਾਦਾਰ ਬਣਾਉਣਾ ਕਿਰਪਾ ਕਰਨੀ ਜੀ। ਚੌਥਾ ਸ੍ਰੀ ਅਖੰਡ ਪਾਠ ਸਾਹਿਬ ਜੀ ਗੁਪਤ ਪਰਿਵਾਰਾਂ ਵੱਲੋਂ ਦਿੱਤੀਆਂ ਦਾਤਾਂ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦਿਆਂ ਹੋਇਆਂ ਕਿਰਪਾ ਕਰਨੀ ਸਭਨਾ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਰੱਖਣਾ। ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਜੀ। ਬੱਚਿਆਂ ਨੂੰ ਵਿਦਿਆ ਦਾਨ ਆਪ ਜੀ ਦੇ ਦਰ ਘਰ ਦੀ ਪ੍ਰੀਤ ਪ੍ਰੇਮ ਪਿਆਰ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨੀ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਮਾਤਾ ਪਿਤਾ ਦੇ ਆਗਿਆਕਾਰ ਦੇਸ਼ ਕੌਮ ਦੇ ਸੇਵਾਦਾਰ ਬਣਾਉਣਾ ਕਿਰਪਾ ਕਰਨੀ ਦਾਤਾ ਜੀਓ। ਪੰਜਵਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਸੁਰਗਵਾਸੀ ਸਰਦਾਰ ਮਲਕੀਤ ਸਿੰਘ ਜੀ ਭੁੱਲਰ, ਮਾਤਾ ਜਸਵੰਤ ਕੌਰ ਜੀ ਭੁੱਲਰ, ਇਹਨਾਂ ਦਾ ਪਰਿਵਾਰ ਸਰਦਾਰ ਬਲਵਿੰਦਰ ਸਿੰਘ ਜੀ ਭੁੱਲਰ, ਬੀਬੀ ਅਮਰਜੀਤ ਕੌਰ ਜੀ ਭੁੱਲਰ। ਸਤਿਗੁਰੂ ਜੀ ਆਪ ਜੀ ਦੀਆਂ ਦਿੱਤੀਆਂ ਦਾਤਾਂ ਦਾ ਧੰਨਵਾਦ ਕਰਦਿਆਂ ਹੋਇਆਂ ਉਦਾਨ ਕੋਟ ਧੰਨਵਾਦ ਸ਼ੁਕਰਾਨਾ ਹੈ ਸਤਿਗੁਰੂ ਜੀ। ਮਿਹਰ ਭਰਿਆ ਰੱਖਣਾ ਭੁੱਲਰ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮਨੋਕਾਮਨਾਵਾਂ ਪੂਰਨ ਕਰਦਿਆਂ ਕਾਰੋਬਾਰਾਂ ਵਿੱਚ ਤਰੱਕੀ ਆਪ ਜੀ ਦੇ ਦਰ
घर दी प्रीत प्रेम प्यार सेवा सिमरन दी दात बख्शिश करनी सतगुरु जीओ। छेवां श्री अखंड पाठ साहिब जी AMP ट्रांसपोर्ट ਅਤੇ ਸਤਿਗੁਰੂ ਜੀਓ ਓਨਰ ਟਰੱਕ ਰਿਪੇਅਰ ਵੱਲੋਂ ਸਤਿਗੁਰੂ ਜੀ ਪਾਤਸ਼ਾਹ ਜੀ ਸਮੂਹ ਪੂਰਨ ਪਰਿਵਾਰ ਵੱਲੋਂ ਦਿੱਤੀਆਂ ਦਾਤਾਂ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦਿਆਂ ਹੋਇਆਂ ਆਪ ਜੀ ਨੇ ਕਿਰਪਾ ਕਰਨੀ ਸਮੂਹ ਓਨਰ ਪਰਿਵਾਰ ਦੇ ਸਿਰ ਤੇ ਮੇਰ ਪ੍ਰਯਾਸ ਰੱਖਣਾ ਚੜ੍ਹਦੀ ਕਲਾ ਕਾਰੋਬਾਰਾਂ ਵਿੱਚ ਤਰੱਕੀ ਦੇ ਰੋਗਤਾਵਾਂ ਤੰਦਰੁਸਤੀ ਦੀਆਂ ਦਾਤਾਂ ਆਪ ਜੀ ਦੇ ਦਰ ਘਰ ਦੀ ਪ੍ਰੀਤ ਪ੍ਰੇਮ ਪਿਆਰ ਬਖਸ਼ਿਸ਼ ਕਰਨਾ ਸਤਿਗੁਰੂ ਜੀ ਪਾਤਸ਼ਾਹ ਜੀ ਸਭਨਾ ਪਰਿਵਾਰਾਂ ਦੇ ਸਿਰ ਤੇ ਮੇਰ ਭਰਿਆ ਹੱਥ ਰੱਖੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਜੀ। ਸਭਨਾ ਪਰਿਵਾਰਾਂ ਵੱਲੋਂ ਬੇਅੰਤ ਭੇਟਾਵਾਂ ਹਾਜ਼ਰ ਹਨ ਜੀ। ਰੁਮਾਲਾ ਸਾਹਿਬ ਭੇਟ ਕੀਤੇ ਹਨ ਆਪ ਜੀ ਨੇ ਅੰਗੀਕਾਰ ਕੀਤੇ ਹਨ ਜੀ। ਦੇਸ਼ ਪ੍ਰਦੇਸ਼ ਲੋਕ ਪਰਲੋਕ ਅੰਗ ਸੰਗ ਸਹਾਈ ਹੋਣਾ ਕਿਰਪਾ ਕਰਨੀ ਸਤਿਗੁਰੂ ਜੀ ਪਾਤਸ਼ਾਹ ਜੀਓ। ਅੱਜ 5 ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋ ਰਹੇ ਹਨ ਜੀ। ਪਹਿਲਾ ਸ੍ਰੀ ਅਖੰਡ ਪਾਠ ਸਾਹਿਬ ਜੀ ਸਰਦਾਰ ਕੁਲਦੀਪ ਸਿੰਘ ਜੀ ਥਿਆੜਾ, ਬੀਬੀ ਗੁਰਜੀਤ ਕੌਰ ਜੀ ਥਿਆੜਾ, ਇਹਨਾਂ ਦਾ ਪਰਿਵਾਰ ਸਰਦਾਰ ਜਗਮੋਹਨ ਸਿੰਘ ਜੀ ਥਿਆੜਾ, ਬੀਬੀ ਗੁਰਪ੍ਰੀਤ ਕੌਰ ਜੀ ਥਿਆੜਾ, ਬੇਟਾ ਸਾਹਿਬ ਸਿੰਘ ਜੀ ਥਿਆੜਾ, ਬੇਟੀ ਬਲਰੂਪ ਕੌਰ ਜੀ ਥਿਆੜਾ, ਸਮੂਹ ਥਿਆੜਾ ਪਰਿਵਾਰ ਦੇ ਸਿਰ ਤੇ ਮੇਰ ਭਰਿਆ ਹੱਥ ਰੱਖੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਬੱਚੇ ਸਾਹਿਬ ਸਿੰਘ ਜੀ ਨੂੰ ਦੇਹ ਰੁਕਤਾਵਾਂ ਤੰਦਰੁਸਤੀ ਦੀਆਂ ਦਾਤਾਂ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਵਿਦਿਆ ਦਾਨ ਮਾਤਾ ਪਿਤਾ ਦੇ ਆਗਿਆਕਾਰ ਬਣਾਉਣਾ ਸਤਿਗੁਰੂ ਜੀ ਪਾਤਸ਼ਾਹ ਜੀਓ। ਦੂਜਾ ਸ੍ਰੀ ਅਖੰਡ ਪਾਠ ਸਾਹਿਬ ਜੀ ਸਰਦਾਰ ਬਖਸ਼ੀਸ਼ ਸਿੰਘ ਜੀ, ਬੀਬੀ ਇੰਦਰਜੀਤ ਕੌਰ ਜੀ, ਬੇਟਾ ਸੁਖਰਾਜ ਸਿੰਘ ਜੀ, ਬੇਟੀ ਅਨਮੋਲਜੀਤ ਕੌਰ ਜੀ ਚਾਵਰ ਪਰਿਵਾਰ ਵੱਲੋਂ ਸਤਿਗੁਰੂ ਜੀ ਪਾਤਸ਼ਾਹ ਜੀ ਕਿਰਪਾ ਕਰਨੀ ਜੀ। ਸਮੂਹ ਚਾਵਰ ਪਰਿਵਾਰ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਿਰਪਾ ਕਰਨੀ। ਸਮੂਹ ਪਰਿਵਾਰ ਦੇ ਸਿਰ ਤੇ ਮੇਰ ਭਰਿਆ ਹੱਥ ਰੱਖ ਕੇ ਕਿਰਪਾ ਕਰਨੀ ਚੜ੍ਹਦੀ ਕਲਾਵਾਂ ਬਖਸ਼ਿਸ਼ ਕਰਨੀਆਂ ਸਤਿਗੁਰੂ ਜੀ ਪਾਤਸ਼ਾਹ ਜੀਓ। ਤੀਜਾ ਸ੍ਰੀ ਅਖੰਡ ਪਾਠ ਸਾਹਿਬ ਜੀ ਰਾਈਟ ਆਊਟ ਹਸਪੀਟਲ ਦੇ ਸਮੂਹ ਵਰਕਰਾਂ ਵੱਲੋਂ ਸਮੂਹ ਵਰਕਰਾਂ ਦੇ ਸਿਰ ਤੇ ਪਰਿਵਾਰਾਂ ਵਿੱਚ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸਭਨਾਂ ਨੂੰ ਦੇਹ ਰੋਗਤਾਵਾਂ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨਾ। ਸਭਨਾਂ ਦੇ ਕਾਰੋਬਾਰਾਂ ਵਿੱਚ ਤਰੱਕੀ ਬਖਸ਼ਿਸ਼ ਕਰਨੀ ਸਤਿਗੁਰੂ ਜੀ ਪਾਤਸ਼ਾਹ ਜੀਓ। ਮੇਰ ਭਰਿਆ ਰੱਖਣਾ ਜੀ। ਚੌਥਾ ਸ੍ਰੀ ਅਖੰਡ ਪਾਠ ਸਾਹਿਬ ਜੀ ਸਮੂਹ ਵੜੈਚ ਪਰਿਵਾਰ ਵੱਲੋਂ ਕਿਰਪਾ ਕਰਨੀ। ਸਮੂਹ ਵੜੈਚ ਪਰਿਵਾਰ ਨੂੰ ਚੜ੍ਹਦੀ ਕਲਾ ਆਪ ਜੀ ਦੇ ਦਰ ਘਰ ਦੀ ਪ੍ਰੀਤ ਪ੍ਰੇਮ ਪਿਆਰ ਸੇਵਾ ਸਿਮਰਨ ਦੀ ਦਾਤ ਸਭਨਾਂ ਨੂੰ ਦੇਹ ਰੁਕਤਾਵਾਂ ਤੰਦਰੁਸਤੀ ਦੀਆਂ ਦਾਤਾਂ ਕਾਰੋਬਾਰਾਂ ਵਿੱਚ ਤਰੱਕੀ ਬਖਸ਼ਿਸ਼ ਕਰਨੀ ਜੀ। ਪੰਜਵਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਗੁਪਤ ਪਰਿਵਾਰ ਵੱਲੋਂ ਸਤਿਗੁਰੂ ਜੀ ਪਾਤਸ਼ਾਹ ਜੀ ਪਰਿਵਾਰ ਦੇ ਸਿਰ ਤੇ ਮੇਰ ਭਰਿਆ ਹੱਥ ਰੱਖ ਕੇ ਪਰਿਵਾਰ ਦੇ ਮਨੋ ਭਾਵਨਾਵਾਂ ਪੂਰਨ ਕਰਨੀਆਂ ਜੀ। ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਆਪ ਜੀ ਦੇ ਦਰ ਘਰ ਦੀ ਪ੍ਰੀਤ ਪ੍ਰੇਮ ਪਿਆਰ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨਾ ਸਤਿਗੁਰੂ ਜੀ ਪਾਤਸ਼ਾਹ ਜੀ। ਚੜ੍ਹਦੀ ਕਲਾ ਬਖਸ਼ਿਸ਼ ਕਰਕੇ ਮਨੋ ਭਾਵਨਾਵਾਂ ਪਰਿਵਾਰ ਦੇ ਪੂਰਨ ਕਰਨੇ ਸਤਿਗੁਰੂ ਜੀ ਪਾਤਸ਼ਾਹ ਜੀ। ਅੱਜ ਦੇ ਸਮੁੱਚੀ ਦੇਖ ਦੀ ਸੇਵਾ ਸਰਦਾਰ ਸੁਖਦੇਵ ਸਿੰਘ ਜੀ ਜੱਡਾ ਪਰਿਵਾਰ ਵੱਲੋਂ ਹੋਈ ਹੈ। ਆਪ ਜੀ ਨੇ ਕਿਰਪਾ ਕਰਨੀ। ਸਮੂਹ ਜੱਡਾ ਪਰਿਵਾਰ ਦੇ ਸਿਰ ਤੇ ਮੇਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਕਾਰੋਬਾਰਾਂ ਵਿੱਚ ਤਰੱਕੀ ਬਖਸ਼ਿਸ਼ ਕਰਨੀ ਜੀ। ਆਈ ਸਾਧ ਸੰਗਤ ਦੀ ਹਾਜ਼ਰੀ ਦੇਖੇ ਲਾਵਣੀ ਤੇ ਫੁੱਲ ਪਿੰਡਾਵਾਂ ਦਰ ਪ੍ਰਵਾਨ ਕਰਨੀਆਂ ਘਰੋਂ ਨਾਮਦਾਰ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨਾ। ਪਰਿਵਾਰਾਂ ਵਿੱਚ ਸੁਖ ਸ਼ਾਂਤੀ ਵਰਤਾਵਨੀ। ਕਾਰੋਬਾਰਾਂ ਵਿੱਚ ਤਰੱਕੀ ਬਖਸ਼ਿਸ਼ ਕਰਨੀ। ਕਰੋ ਕਿਰਪਾ ਜੀ ਸਤਿਗੁਰੂ ਜੀ ਪਾਤਸ਼ਾਹ ਜੀ। ਇਸ ਵੇਲੇ ਆਪ ਜੀ ਆਪਣਾ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰੋ। ਪੰਚਮ ਕੜਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਦਰ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸ਼ਾਦ ਸਰਬ ਸੰਤਾਂ ਵਿੱਚ ਵਰਤੇ ਜੋ ਜੀ ਸਕੇ। ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ਼੍ਰੀ ਵਾਹਿਗੁਰੂ ਜਪੇ। ਕਰੋ ਕਿਰਪਾ ਜੀ ਇਸ ਵੇਲੇ ਆਪ ਜੀ ਆਪਣੇ ਪਵਿੱਤਰ ਇਲਾਹੀ ਹੁਕਮਨਾਮੇ ਬਖਸ਼ਿਸ਼ ਕਰੋ। ਉਪਰੰਤ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ। ਅੱਖਰ ਵਾਦਾ ਘਾਟਾ ਭੁੱਲ ਚੁੱਕ ਮਾਫ ਕਰਨੀ। ਸਰਬੱਤ ਦੇ ਕਾਰਜ ਰਾਸ ਕਰਨੇ। ਸਹੀ ਪਿਆਰੇ ਮੇਰ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੀ ਬਾਣੀ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਇਰਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਸਭ ਸੇ ਤਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ
जो प्रभु को मिल मोच है, राज करेगा खानसा, द्वार में सब मिलेंगे, वाहिगुरु नाम जहाज है, जो शरदा से बंधे जाके हाथ में, वो हमरी क्या करे, बोले सोनिहाल। वाहिगुरु जी का खालसा, वाहिगुरु जी की फतेह। सतनाम श्री वाहिगुरु साहिब जी। सिखो शब्द प्यारे हो, जन्म मरण की टेका, मुखी उज्जल सदा सुखी, नानक सिमरत एका। सुख टल गुर सेवियै, अहनस सहज सुभाए, दर्शन परसै गुरु कै, जन्म मरण दुख जाए। होवै सिफत कसमदी, दूरे अरसों कुरसों चटियै, तुद डिठै सच्चे पातशाह, मल जन्म जन्म दी कटियै। सज्जन सच्चा पातशाह, सिर साहां दै साहा, जिस पास बैठिया सोहीऐ, सबना दा वेसाह। सज्जन सच्चा पातशाह, सिर साहां दै साहा, जिस पास बैठिया सोहीऐ, सबना दा वेसाह। सतनाम श्री वाहिगुरु साहिब जी। एक ओंकार सतनाम करता पुरख निरभਉ निरवैर, अकाल मूरत अजूनी सैभं, गुर प्रसाद। राग सूही महला पहला, चौपदे कर पहला, भांडा धोए बैस धूप देवहा, तो दूधै को जावहा। दूध कर्म फुन सुरत समायण, होए नरास जमावहा। भांडा धोए बैस धूप देवहा, तो दूधै को जावहा। दूध कर्म फुन सुरत समायण, होए नरास जमावहा। जपहो तां एको नामा, अवर निराफल कामा। रहाउ एहो मन ईटी हाथ करहो फुन, नेत्रो नींद न आवै। रसना नाम जपहो तब मथियै, इन बिद अमृत पावहा। मन संपट जित सत सर नामन, भावन पाती तृप्त करे। विद साहिब रवत रहै, कहंदे करहै कहंदे कहै, कहे कह जावहे। तुम सर अवर ना कोई, भगतहीन नानक जन जंपै। हौ सालाही सच्चा सोई, कहंदे कहै कहे कह जावहे। तुम सर अवर न कोई,
ਭਗਤਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹਲਾ ਪੰਜਵਾ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਗੁਣ ਗਾਵਤ ਅਤੁਲ ਸੁਖ ਪਾਇਆ, ठाकुर अगम अपारे। जो जन पार ब्रह्म अपने कीने, तिनका बाहुर कछ न विचारे। नाम रतन सुन जप जप जीवा, हर नानक कंठ मजारे। जो जन पार ब्रह्म अपने कीने, तिनका बाहुर कछ न विचारे। नाम रतन सुन जप जप जीवा, हर नानक कंठ मजारे। वाहिगुरू जी का खालसा, वाहिगुरू। सतनाम वाहिगुरु साहिब जीओ। सोही महला पंजवा। बहती जात कदे दृष्ट ना धारत, मिथ्या मोह बंधै नित पारच। बहती जात कदे दृष्ट ना धारत, मिथ्या मोह बंधै नित पारच। माधवै भज दिन नित रैणी, जन्म पदार्थ जीत हर शरणी रहा। करत विकार दो कर चारत, राम रतन रिद तिल नहीं धारत। भरन भोखन संग औध बिहानी, जय जगदीश की गत नहीं जानी। शरण समरथ अगोचर स्वामी, उदर नानक प्रभ अंतर जामी। शरण समराथ अगोचर स्वामी, उदर नानक प्रभ अंतर जामी। वाहिगुरु जी का खालसा, वाहिगुरु जी की फतेह। नाम श्री वाहिगुरु साहिब जी। सोही महला पंजवा। गुर अपने ऊपर बल जाइए, आठ पहर हर हर जस गाइए। गुर अपने ऊपर बल जाइए, आठ पहर हर हर जस गाइए। सिमरो सो प्रभु अपना स्वामी, सकल घटा
का अंतर जामी रहाओ। चरण कमल स्यों लागी प्रीत, साची पूरन निर्मल रीत। संत प्रसाद वसै मन माही, जन्म जन्म के किल विख जाहि। कर कृपा प्रभ दीन दयाला, नानक मांगै संत रवाला। कर कृपा प्रभ दीन दयाला, नानक मांगै संत रवाला। वाहिगुरु जी का खालसा, वाहिगुरु जी की फतेह। सतनाम श्री वाहिगुरु साहिब जी। बिलावल महला पंजवा। ताती वाव ना लगई, पार ब्रह्म शरणाई। चौगिर्द हमारे राम कार, दुख लगे ना पाए। ताती वाव ना लगई, पार ब्रह्म शरणाई। चौगिर्द हमारे राम कार, दुख लगे ना पाए। सतगुर पूरा भेटिया, जिन बनत बनाई। राम नाम औख दिया, एका लिव लाई। राम राख लिए तिन रखन हार, सब ब्याद मिटाई। कहो नानक कृपा पए, प्रभ पए सहाय। राख लिए तिन रखन हार, सब ब्याद मिटाई। कहो नानक कृपा पए, प्रभ पए सहाय। वाहिगुरु जी का खालसा, वाहिगुरु जी की फतेह। सतनाम वाहिगुरु साहिब जीओ। बिलावल महला पंजवा। दोवें थाम रखे गुरु सूरे, हलत पलत पार ब्रह्म सवारे। कारज होए सगले पूरे, दोवें थाम रखे गुरु सूरे। हलत पलत पार ब्रह्म सवारे। कारज होए सगले पूरे। रहा हर हर नाम जपत सुख सहजे, मजन होवत साधु तूरे। आवण जान रहे तित पाई,
जन्म मरण के मिटे बिसूरे। ब्रह्म पै तरे छुटे पै जम के, घट घट एक रहया भरपूरे। नानक शरण परयो दुख भंजन, अंतर बाहर पेख हजूरे। ब्रह्म पै तरे छुटे पै जम के, घट घट एक रहया भरपूरे। नानक शरण परयो दुख भंजन, अंतर बाहर पेख हजूरे। वाहिगुरु जी का खालसा, वाहिगुरु जी की फतेह। जपो सतनाम सतनाम सतनाम, वाहिगुरु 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 जी। जपो सतनाम सतनाम जी, वाहिगुरु वाहिगुरु। जपो सतनाम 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 जी, वाहिगुरु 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 जी। जपो सतनाम सतनाम जी, वाहिगुरु वाहिगुरु जी। जपो सतनाम सतनाम सतनाम, वाहिगुरु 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 जी। जपो सतनाम सतनाम जी, वाहिगुरु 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 जी। जपो सतनाम सतनाम जी, वाहिगुरु वाहिगुरु जी। वाहिगुरु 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 जी। गुरु प्यारे साध संगत जीओ, खड़े होने की कृपालता करनी जी। सतनाम सतनाम सतनाम, वाहिगुरु वाहिगुरु ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਮੂੰਹ ਚਾ ਸੱਜਣ ਮੈਂਡਿਆ, ਦੇਈ ਸਿਸ ਉਤਾਰ, ਨੈਣ ਮਹਿੰਜੇ ਤਰਸਦੇ, ਕਦ ਪੱਸੀ ਦੀਦਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈ ਤਸਰੀ ਮਹੱਲਾ ਪੰਜਵਾ। ਵਾਰ ਸ਼ਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਆਦਿ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਸਿਮਰੰਤ ਸੰਤ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀਸ਼ਵਰ ਹੈ। ਆਦਿ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਸਿਮਰੰਤ ਸੰਤ ਸਰਬਤਰ ਰਮਣੰ ਨਾਨਕ ਅਗਨਾਸਨ ਜਗਦੀਸ਼ਵਰ ਹੈ। ਵੇਖਨ ਸੁਨਨ ਸਨਾਮਨੋ ਮਨ ਮਹਿ ਦ੍ਰਿੜੀਐ ਸਾਚ। ਪੂਰ ਰਹਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚ। ਪੌੜੀ ਹਰ ਏਕ ਨਰੰਜਨ ਗਾਈਐ ਸਭ ਅੰਤਰ ਸੋਈ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਖਿਨ ਮਹਿ ਥਾਪ ਉਥਾਪ ਦਾ ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਹੀ ਮਹਲਾ ਪੰਜਵਾ। ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮਹਿ ਪਾਓ। ਰਾਖ ਲਿਹੋ ਇਹ ਬਿਖਈ ਜਿਉ। ਦੇਹੋ ਆਪਣਾ ਨਾਉ। ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮਹਿ ਪਾਓ। ਰਾਖ ਲਿਹੋ ਇਹੋ ਬਿਖਈ ਜਿਉ। ਦੇਹੋ ਆਪਣਾ ਨਾਉ। ਰਹਾ ਜਾਂ ਤੇ ਨਾਹੀ ਕੋ ਸੁਖੀ ਤਾਂ ਕਹਿ ਪਾਛੈ ਜਾਓ। ਛੋੜ ਜਾਹੇ ਜੋ ਸਗਲ ਕੋ ਫਿਰ ਫਿਰ ਲਪਟਾਓ। ਕਰੋ ਕਿਰਪਾ ਕਰੁਣਾਪਤੇ ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਕਰੋ ਕਿਰਪਾ ਕਰੁਣਾਪਤੇ ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਨਾਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾਂਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹੁ ਅਰ ਭੈ ਨਹੀਂ ਜਾਂਕੈ, ਕੰਚਨ ਮਾਟੀ ਮਾਨੈ। ਰਹਾਉ ਨਹਿ ਨਿੰਦਿਆ ਨਹਿ ਉਸਤਤ ਜਾਂਕੈ, ਲੋਭ ਮੋਹ ਅਭਮਾਨਾ, ਹਰਖ ਸੋਗ ਤੇ ਰਹੈ ਨਿਆਰੁ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ, ਕਾਮ ਕ੍ਰੋਧ ਜਹ ਪਰਸੈ ਨਾਹਿਨ, ਤਹ ਕਾਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਣ ਤਾਰਨ ਹਰ ਨਿਧ, ਦੁਖ ਨਾ ਸਕੈ ਬਿਆਪ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਣ ਤਾਰਨ ਹਰ ਨਿਧ, ਦੁਖ ਨਾ ਸਕੈ ਬਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ। ਇਹ ਜਤਨ ਕਾਟ ਕਲ ਕਾਲ। ਰਹਾਉ ਆਦ ਅੰਤ ਦਇਆਲ ਪੂਰਨ, ਤਿਸ ਬਿਨਾ ਨਹੀਂ ਕੋਇ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ। ਵੇਦ ਸਿਮਰਤ ਕਥੈ ਸਾਸਤ, ਭਗਤ ਕਰਹਿ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਣ ਦੀਬਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਣ ਦੀਬਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤ ਸ੍ਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਬਰਸਨਾ।
ਦੀਜੈ ਪ੍ਰਾਨ ਅਕੋਰ ਕੋਈ ਜਨ ਹਰਸੋਂ ਦੇਵੈ ਜੋਰ ਚਰਨ ਗਹੋ ਬਕਹੋ ਸੁਬਰਸਨਾ ਦੀਜੈ ਪ੍ਰਾਨ ਅਕੋਰ ਰਾਮ ਮਨ ਤਾਂ ਨਿਰਮਲ ਕਰਤ ਗਿਆਰੋ ਹਰ ਸਿੰਚੈ ਸਦਾ ਸੰਜੋਰ ਯਾ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਿਆਤ ਤੋਰ ਆਇਓ ਸਰਨ ਦੀਨ ਦੁਖ ਭੰਜਨ ਚਿਤਵਾ ਤੁਮਰੇ ਔਰ ਅਪਹਿ ਪਦਦਾਨ ਸਿਮਰ ਸੁਆਮੀ ਕੋ ਪ੍ਰਭ ਨਾਨਕ ਬੰਦਨ ਛੋਰ ਆਇਓ ਸਰਨ ਦੀਨ ਦੁਖ ਭੰਜਨ ਚਿਤਵਾ ਤੁਮਰੇ ਔਰ ਅਪਹਿ ਪਦਦਾਨ ਸਿਮਰ ਸੁਆਮੀ ਕੋ ਪ੍ਰਭ ਨਾਨਕ ਬੰਦਨ ਛੋਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਸੋਚੈ ਸੋਚ ਨ ਹੋਵੇ ਜੇ ਸੋਚੀ ਲੱਖ ਵਾਰ ਚੁੱਪੈ ਚੁੱਪ ਨ ਹੋਵੇ ਜੇ ਲਾਇ ਹਾਲ ਵਿਤਾਰ ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ ਸਹਸ ਸਿਆਣਪਾ ਲੱਖ ਹੋਇ ਤਾਂ ਇਕ ਨ ਚੱਲੈ ਨਾਲ ਕੇਵ ਸਚਿਆਰਾ ਹੋਈਐ ਕਿਵ ਚੂੜੈ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਾ ਕਹਿਆ ਜਾਏ ਹੁਕਮੀ ਹੋਵਣ ਜੀ ਹੁਕਮ ਲੈ ਵਡਿਆਈ ਹੁਕਮੇ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਆ ਇਕ ਨਾ ਹੁਕਮੇ ਬਖਸ਼ੀਸ ਇਕ ਹੁਕਮੀ ਸਦਾ ਪਵਾਈਐ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੈ ਜੇ ਬੁਝੈ ਤਾ ਹੋਮੈ ਕਹਿ ਨਾ ਕੋਈ ਗਾਵੈ ਕੋ ਤਾਨ ਹੋਵੈ ਕਿਸੈ ਤਾਨ ਗਾਵੈ ਕੋ ਦਾ ਜਾਣੇ ਨਿਸ਼ਾਨ ਗਾਵੈ ਕੋ ਗੁਣ ਵਡਿਆਈ ਆਚਾਰ ਗਾਵੈ ਕੋ ਵਿਦਿਆ ਵਿਖਮ ਵਿਚਾਰ ਗਾਵੈ ਕੋ ਸਾਜ ਕਰੇ ਤਨ ਖੇ ਗਾਵੈ ਕੋ ਜੀ ਲੈ ਫਿਰਦੇ ਗਾਵੈ ਕੋ ਜਾਪੈ ਦਿਸੈ ਦੂਰ ਗਾਵੈ ਕੋ ਵੇਖੈ ਹਾਦਰਾ ਦੂਰ ਕਤਨਾ ਕਥੀ ਨ ਆਵੈ ਟੋਟ ਕਤ ਕਦ ਕਦੀ ਕੋਟੀ ਕੋਟ ਕੋਟਾ ਦੇਂਦਾ ਦੇ ਲੈਂਦੇ ਤੱਕ ਪਾਏ ਜੁਗਾ ਜੁਗੰਤਰ ਖਾਹੀ ਖਾਏ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਖਸੈ ਵੀ ਪ੍ਰਵਾਉ ਸਾਚਾ ਸਾਹਿਬ ਸਚ ਨਾਏ ਭਾਖਿਆ ਭਾਉ ਅਪਾਰ ਆਖੈ ਮੰਗਾ ਦੇ ਦੇ ਦਾਤ ਕਰੇ ਦਾਤਾਰ ਫੇਰ ਕਹਿ ਕਰ ਕੀਆ ਜਿਤ ਦਿਸੈ ਦਰਬਾਰ ਹੋ ਕੇ ਬੋਲਣ ਭੁਲਿਆ ਜਿਤੋਂ ਧਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੂਹ ਦੁਆਰ ਨਾਨਕ ਏਵੈ ਜਾਣਿਆ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇਵਿਆ ਤਨ ਪਾਇਆ ਮਾਨ ਨਾਨੂ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਐ ਮਨ ਰਖਿਆ ਭਾਉ ਦੁਖ ਪਰ ਹਰਸੁ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾ ਸਮਾਈ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਜੇ ਕੋ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਈ ਗੁਰਾ ਇਕ ਦੇ 부ਝਾਈ ਸਭਨਾ ਜੀ ਆਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾਈ। ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਟਾਈ ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸੱਚ ਵਿਖਾਨਾ।
ਬਾਲੀਏ ਕੁਲ ਆਲਮ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਲਿਖੀ ਗੋਦ ਦੇ ਵਿੱਚ ਸੱਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਕ ਕਿਰਪਾ ਸਦਕਾ ਪਰਸੋਂ ਰੋਜ਼ ਤੋਂ 6 ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਅੱਜ ਨਿਰਵਿਘਨ ਭੋਗ ਪਾਏ ਗਏ ਹਨ। ਇਹਨਾਂ ਅਖੰਡ ਪਾਠ ਸਾਹਿਬ ਦੀ ਸੇਵਾ ਜਿਨ੍ਹਾਂ ਪਰਿਵਾਰਾਂ ਨੇ ਅਕਾਲ ਪੁਰਖ ਵਾਹਿਗੁਰੂ ਨੇ ਜਿਨ੍ਹਾਂ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆਤ ਰੱਖ ਕੇ ਲਈ, ਉਹ ਪਰਿਵਾਰ ਹਨ। ਪਹਿਲੇ ਅਖੰਡ ਪਾਠ ਸਾਹਿਬ ਦੀ ਸੇਵਾ ਸਰਦਾਰ ਜਸਪ੍ਰੀਤ ਸਿੰਘ ਜੀ ਥਿਆੜਾ ਤੇ ਉਹਨਾਂ ਦੇ ਪਰਿਵਾਰ ਵੱਲੋਂ, ਦੂਸਰੇ ਅਖੰਡ ਪਾਠ ਸਾਹਿਬ ਦੀ ਸੇਵਾ ਸਰਦਾਰ ਤਰਸੇਮ ਸਿੰਘ ਜੀ, ਸਰਦਾਰ ਬਬਲਜੀਤ ਸਿੰਘ ਜੀ ਸਮਰਾ ਤੇ ਉਹਨਾਂ ਦੇ ਪਰਿਵਾਰ ਵੱਲੋਂ 2 ਅਖੰਡ ਪਾਠ ਸਾਹਿਬ ਦੀ ਸੇਵਾ ਇਸ ਸਮਰਾ ਪਰਿਵਾਰ ਵੱਲੋਂ ਲਈ ਗਈ। ਚੌਥੇ ਅਖੰਡ ਪਾਠ ਸਾਹਿਬ ਦੀ ਸੇਵਾ ਗੁੱਤ ਪਰਿਵਾਰਾਂ ਵੱਲੋਂ, ਪੰਜਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਸਰਦਾਰ ਬਲਵਿੰਦਰ ਸਿੰਘ ਜੀ ਭੁੱਲਰ ਅਤੇ ਉਹਨਾਂ ਦੇ ਪਰਿਵਾਰ ਵੱਲੋਂ, ਛੇਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਕੂਨਰ ਪਰਿਵਾਰ ਵੱਲੋਂ ਇਸ ਗੁਰੂ ਘਰ ਦੇ ਵਿੱਚ ਕਰਾਈ ਗਈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹਨਾਂ ਸਾਰੇ ਪਰਿਵਾਰਾਂ ਦੀ ਸੇਵਾ ਦਰ ਪ੍ਰਵਾਨ ਕਰਨ, ਜਿਨ੍ਹਾਂ ਮਨੋਕਾਮਨਾ ਜਿਨ੍ਹਾਂ ਭਾਵਨਾਵਾਂ ਦੇ ਨਾਲ ਪਰਿਵਾਰਾਂ ਨੇ ਅਖੰਡ ਪਾਠ ਸਾਹਿਬ ਕਰਾਏ। ਵਾਹਿਗੁਰੂ ਮਨੋਕਾਮਨਾਵਾਂ ਭਾਵਨਾਵਾਂ ਪੂਰਨ ਕਰਨ। ਦਾਸ ਬੇਨਤੀ ਕਰਦਾ ਗੁਰੂ ਘਰ ਦੇ ਹੈਡਕੰਦੀ ਸਾਹਿਬ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ ਪਰਿਵਾਰਾਂ ਨੂੰ ਗੁਰੂ ਦੀ ਅਸੀਸ ਸਿਰੋਂ ਪਾਉ ਭੇਟ ਕਰਨਗੇ ਜੀ। ਬੇਨਤੀ ਕਰਦੇ ਹਾਂ ਪਰਿਵਾਰਾਂ ਨੂੰ ਕਿ ਪਰਿਵਾਰ ਦਾ ਇੱਕ ਇੱਕ ਮੈਂਬਰ ਆ ਕੇ ਸਿਰੋਂ ਪਾਉ ਪ੍ਰਾਪਤ ਕਰੋ ਜੀ। ਸਭ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਸਰਦਾਰ ਜਸਪ੍ਰੀਤ ਸਿੰਘ ਜੀ ਥਿਆੜਾ ਜਾਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਮੈਂਬਰ ਆ ਕੇ ਸਰੂਪਾ ਪ੍ਰਾਪਤ ਕਰੋ ਜੀ। ਇਹ ਸਾਡਾ ਵੀਰ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਗੁਰੂ ਘਰ ਦੇ ਵਿੱਚ ਕਾਰ ਸੇਵਾ ਦਾ ਕੰਮ ਚੱਲ ਰਿਹਾ ਹੈ, ਉਸ ਦੇ ਵਿੱਚ ਇਸ ਵੀਰ ਨੇ ਤਨ ਮਨ ਧਨ ਦੇ ਨਾਲ ਬਹੁਤ ਸੇਵਾ ਕੀਤੀ। ਜਦੋਂ ਕਾਰ ਸੇਵਾ ਦੀ ਸ਼ੁਰੂਆਤ ਹੋਈ ਤਾਂ ਕਈਆਂ ਨੇ ਪੁੱਛਿਆ ਕਿ ਜਿਹੜੇ ਹੁਣ ਇਹ ਕੰਮ ਸ਼ੁਰੂ ਕਰਨਾ ਇਹਦੀਆਂ ਬਿੱਟਾਂ ਕਿੱਥੋਂ ਹੋਣਗੀਆਂ। ਇਹ ਕਹਿੰਦਾ ਬਿੱਟ ਪਹਿਲੀ ਮੈਂ ਦਿੰਦਾ, ਪਹਿਲੀ ਬਿੱਟ ਹੈਗੀ $0 ਦੀ। ਇਸ ਮੇਰੇ ਵੀਰ ਨੇ ਆਪਣੇ ਜੋ ਵੀ ਵਾਹਿਗੁਰੂ ਨੇ ਇਹਨਾਂ ਦਾਤਾਂ ਬਖਸ਼ੀਆਂ, ਮਸ਼ੀਨਰੀ ਬਖਸ਼ੀ ਆ, ਉਸ ਦੇ ਨਾਲ ਸਾਰੀ ਗੁਰੂ ਘਰ ਦੀ ਜਿੰਨਾ ਵੀ ਮੁਰ ਪੱਟ ਪਟਾਈਏ ਦਾ ਕੰਮ ਸੀ, ਢੋ ਢਵਾਈ ਦਾ ਨਾਲ ਇਸ ਦਾ ਭਤੀਜਾ ਸਾਡਾ ਛੋਟਾ ਵੀਰ ਹਰਮਨ ਥਿਆੜਾ, ਇਹਨਾਂ ਨੇ ਰਲ ਕੇ ਬੋਲੇ ਸੋ ਨਿਹਾਲ ਉਹ ਸਾਰਾ ਢੋ ਢਵਾਈ ਦਾ ਕੰਮ ਇਹਨਾਂ ਨੇ ਰਲ ਕੇ ਕੀਤਾ। ਤੇ ਜਿੰਨੇ ਵੀ ਜਿਹੜੇ ਗੁਰੂ ਘਰ ਦੇ ਗੇਟ ਸੀ ਉਹਨਾਂ ਦੀ ਮੁਰੰਮਤ ਕਾਫੀ ਹੋਣ ਵਾਲੀ ਸੀ, ਇਸ ਵੀਰ ਨੇ ਆਪਣੇ ਮਕੈਨਿਕ ਲੈ ਕੇ ਆਪਣੀ ਮਸ਼ੀਨਰੀ ਨਾਲ ਉਹ ਸਾਰੀ ਕਰਾਈ। ਵਾਹਿਗੁਰੂ ਦੇ ਚਰਨ ਅਰਦਾਸ ਬੇਨਤੀ ਕਰਦੇ ਸੱਚੇ ਪਾਤਸ਼ਾਹ ਇਸ ਪਰਿਵਾਰ ਤੇ ਆਪਣਾ ਮਿਹਰ ਭਰਿਆਤ ਬਣਾਈ ਰੱਖਣ। ਇਸੇ ਤਰ੍ਹਾਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਰਹਿਣ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਵਾਹਿਗੁਰੂ ਦੇ ਚਰਨ ਅਰਦਾਸ ਬੇਨਤੀ ਕਰਦੇ ਹਾਂ। ਉਸ ਤਰ੍ਹਾਂ ਅਰਦਾਸ ਬੇਨਤੀ ਕਰਦਾ ਸਰਦਾਰ ਤਰਸੇਮ ਸਿੰਘ ਜੀ ਤੇ ਬਬਲਜੀਤ ਸਿੰਘ ਜੀ ਸਮਰਾ ਦੋਨਾਂ ਨੂੰ ਕਿ ਆ ਕੇ ਸਰੂਪਾ ਪ੍ਰਾਪਤ ਕਰੋ ਜੀ। ਸਾਡਾ ਵੀਰ ਸਨੀ ਵੀਰ ਲੇਜਰ ਟਰਾਂਸਪੋਰਟ ਦਾ ਓਨਰ ਸਦਾ ਇਸ ਗੁਰੂ ਘਰ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਜਿਹੜਾ ਪਹਿਲਾਂ ਮਾਤਾ ਗੁਜਰੀ ਪਾਰਕ ਬਣਿਆ ਸੀ, ਉਸ ਵਿੱਚ ਵੀ ਇਸ ਵੀਰ ਨੇ ਤਨ ਮਨ ਧਨ ਨਾਲ ਸੇਵਾ ਕੀਤੀ। ਹਰ ਸਾਲ ਨਗਰ ਕੀਰਤਨ ਦੇ ਵਿੱਚ ਬੇਅੰਤ ਸੇਵਾਵਾਂ ਦਿੰਦੇ ਨੇ। ਜਿਹੜੀ ਗੁਰੂ ਘਰ ਦੀ ਇਮਾਰਤ ਬਣ ਰਹੀ ਹੈ ਉਸ ਦੇ ਵਿੱਚ ਵੀ ਜਿਹੜਾ ਸਭ ਤੋਂ ਵੱਡਾ ਚੈੱਕ ਸਾਡੇ ਗੁਰੂ ਘਰ ਦੇ ਮੁੱਖ ਸੇਵਾਦਾਰ ਸਰਬਜੀਤ ਥਿਆੜਾ ਵੱਲੋਂ ਬੋਲੇ ਸੋ ਨਿਹਾਲ 2.5 ਲੱਖ ਦਾ ਸੀ। ਉਸ ਤੋਂ ਉਪਰੰਤ ਜਿਹੜਾ ਅਗਲਾ ਚੈੱਕ ਆ ਸਾਡੇ ਇਸ ਵੀਰ ਦਾ ਆਉਣਾ। ਇਸ ਵੀਰ ਨੇ ਕਿਹਾ ਕਿ ਜਿੰਨੇ ਵੀ ਬੋਲੇ ਸੋ ਨਿਹਾਲ ਇਹ ਸਾਡੇ ਵੀਰ ਦਾ ਆਉਣਾ। ਇਹਨਾਂ ਵੀਰਾਂ ਇਹਨਾਂ ਸੇਵਾਦਾਰਾਂ ਦੇ ਕਰਕੇ ਹੀ ਇਸ ਗੁਰੂ ਘਰ ਨੂੰ ਆਪਾਂ ਨੂੰ ਕਰਜ਼ੇ ਦੀ ਲੋੜ ਨਹੀਂ ਪਈ। ਕਿਸੇ ਤਰ੍ਹਾਂ ਦਾ ਵੀ ਲੋਨ ਇਸ ਬਿਲਡਿੰਗ ਦੇ ਲਈ ਨਹੀਂ ਚੱਕਣਾ। ਇਹ ਸਾਰਿਆਂ ਵੀਰਾਂ ਨੇ ਆਪਣੀਆਂ ਦਸਾਂ ਨੌਂ ਦੀ ਕਿਰਤ ਕਮਾਈਆਂ ਦੇ ਵਿੱਚੋਂ ਸੇਵਾ ਕਰਨੀ ਆ। ਤੇ ਵਾਹਿਗੁਰੂ ਦੇ ਚਰਨ ਅਰਦਾਸ ਬੇਨਤੀ ਕਰਦੇ ਸੱਚੇ ਪਾਤਸ਼ਾਹ ਸਦਾ ਇਹਨਾਂ ਦੇ ਕਾਰੋਬਾਰਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਦੇ ਰਹਿਣ। ਉਸ ਉਪਰੰਤ ਬੇਨਤੀ ਕਰਦੇ ਹਾਂ ਸਰਦਾਰ ਬਲਵਿੰਦਰ ਸਿੰਘ ਜੀ ਭੁੱਲਰ ਜਾਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਮੈਂਬਰ ਆ ਕੇ ਸਰੂਪਾ ਪ੍ਰਾਪਤ ਕਰੋ ਜੀ।
ਬੋਲੇ ਸੋ ਨਿਹਾਲ। ਉਸ ਉਪਰੰਤ ਕੂਨਰ ਪਰਿਵਾਰ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪਰਿਵਾਰ ਦੇ ਵਿੱਚੋਂ ਕੋਈ ਮੈਂਬਰ ਆ ਕੇ ਸਰੂਪਾ ਪ੍ਰਾਪਤ ਕਰੋ ਜੀ। ਸਾਡੇ ਬੜੇ ਸਤਿਕਾਰਯੋਗ ਮੱਕੜ ਸਿੰਘ ਜੀ ਕੂਨਰ, ਇਹਨਾਂ ਦਾ ਬੇਟਾ ਗੁਰਪ੍ਰੀਤ ਕੂਨਰ, ਸਮੂਹ ਕੂਨਰ ਪਰਿਵਾਰ ਵੱਲੋਂ $25,000 ਗੁਰ ਦੀ ਬਿਲਡਿੰਗ ਦੇ ਲਈ ਸੇਵਾ ਕੀਤੀ ਗਈ ਹੈ। ਵਾਹਿਗੁਰੂ ਦੇ ਚਰਨ ਅਰਦਾਸ ਬੇਨਤੀ ਕਰ ਰਹੀ, ਸੱਚੇ ਪਾਤਸ਼ਾਹ ਜਿਹਨਾਂ ਖਜ਼ਾਨਿਆਂ 'ਚ ਵੀ ਮਾਇਆ ਆਈ ਉਹ ਭਰਪੂਰ ਕਰਨ। ਬੋਲੇ ਸੋ ਨਿਹਾਲ। ਸਾਰਾ ਪਰਿਵਾਰ ਸਦਾ ਇਸ ਗੁਰੂ ਘਰ ਨਾਲ ਜੁੜੇ ਨੇ, ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਆਪਣਾ ਯੋਗਦਾਨ ਪਾਉਂਦੇ ਰਹੇ ਨੇ। ਵਾਹਿਗੁਰੂ ਸਦਾ ਇਸ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਆਪਣਾ ਹੱਥ ਇਸ ਤਰ੍ਹਾਂ ਬਣਾਈ ਰੱਖਣ। ਉਸ ਉਪਰੰਤ ਜੋ ਚੱਲ ਰਹੀ ਗੁਰੂ ਘਰ ਦੀ ਕਾਰ ਸੇਵਾ ਦੇ ਵਿੱਚ ਸਰਕਲ ਆਰ ਇਰੀਗੇਸ਼ਨ ਵਾਲੇ ਸਾਹਿਬਜੀਤ ਸਿੰਘ ਖੰਗੂੜਾ, ਉਹਨਾਂ ਵੱਲੋਂ ਜੋ ਵੀ ਇਸ ਬਿਲਡਿੰਗ ਦੇ ਲਈ ਪਾਈਪਾਂ ਦੀ ਸੇਵਾ ਸੀ, ਤਕਰੀਬਨ 10,000 ਤੋਂ ਉੱਪਰ ਦਾ ਖਰਚਾ ਸੀ, ਉਹਨਾਂ ਵੱਲੋਂ ਫ੍ਰੀ ਕੀਤੀ ਗਈ। $10,000 ਦਾ ਚੈੱਕ ਉਹਨੇ ਗੁਰੂ ਘਰ ਦੀ ਬਿਲਡਿੰਗ ਫੰਡ ਲਈ ਦਿੱਤਾ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਅੱਜ ਗੁਰੂ ਘਰ ਦੇ ਕਾਰ ਸੇਵਾ ਦੇ ਫੰਡ ਦੇ ਲਈ ਹੋਰ ਮਾਇਆ ਆਈ ਹੈ, ਗੁਰਦੀਪ ਸਿੰਘ ਢਿੱਲੋਂ $6,000, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਗਲਾ ਚੈੱਕ ਮਨਜਿੰਦਰ ਕੌਰ ਦਸਾਂਝ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, $501 ਦਾ ਚੈੱਕ। ਅਗਲਾ ਚੈੱਕ ਮਹਿੰਦਰ ਸਿੰਘ ਦਸਾਂਝ $1,100 ਅਤੇ ਨਾਲ ਹੀ ਸਾਡੇ ਵੀਰ ਲਖਵਿੰਦਰ ਸਿੰਘ ਸੋਤਾ $501। ਕੁਲਵੰਤ ਸਿੰਘ ਜੌਲ, ਜਿਨ੍ਹਾਂ ਨੇ ਅੱਗੇ ਵੀ ਬੇਅੰਤ ਮਾਇਆ ਅਰਦਾਸ ਕਰਾਈ, $10,000 ਚੈੱਕ ਉਹਨਾਂ ਨੇ ਗੁਰੂ ਘਰ ਦੀ ਇਸ ਕਾਰ ਸੇਵਾ ਲਈ ਦਿੱਤਾ। ਸਾਰਿਆਂ ਪਰਿਵਾਰਾਂ ਨੇ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਇਹ ਬੇਅੰਤ ਮਾਇਆ ਅਰਦਾਸ ਕਰਾਈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਦੇ ਚਰਨ ਅਰਦਾਸ ਬੇਨਤੀ ਕਰਦੇ, ਸੱਚੇ ਪਾਤਸ਼ਾਹ ਇਹਨਾਂ ਸਾਰੇ ਪਰਿਵਾਰਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਇਸੇ ਤਰ੍ਹਾਂ ਬਣਾਈ ਰੱਖਣ। ਇਸੇ ਤਰ੍ਹਾਂ ਇਹਨਾਂ ਦੇ ਕਾਰੋਬਾਰਾਂ ਦੇ ਵਿੱਚ ਵਾਧੇ ਵਾਹਿਗੁਰੂ ਕਰੇ। ਜੋ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਤਕ ਦੀ ਸਮਰਪਿਤ ਜੋ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ 5 ਅਖੰਡ ਪਾਠ ਸਾਹਿਬ ਅੱਜ ਆਰੰਭ ਹੋਏ ਨੇ, ਜਿਨ੍ਹਾਂ ਦੇ ਸੋਮਵਾਰ ਨੂੰ ਸਵੇਰ ਨੂੰ ਭੋਗ ਪਾਏ ਜਾਣਗੇ। ਉਹਨਾਂ ਅਖੰਡ ਪਾਠ ਸਾਹਿਬ ਦੀ ਸੇਵਾ, ਪਹਿਲੇ ਅਖੰਡ ਪਾਠ ਸਾਹਿਬ ਦੀ ਸੇਵਾ ਸਰਦਾਰ ਕੁਲਦੀਪ ਸਿੰਘ ਜੀ ਥਿਆੜਾ ਤੇ ਉਹਨਾਂ ਦੇ ਪਰਿਵਾਰ ਵੱਲੋਂ, ਦੂਸਰੇ ਅਖੰਡ ਪਾਠ ਸਾਹਿਬ ਦੀ ਸੇਵਾ ਸਰਦਾਰ ਬਖਸ਼ੀਸ਼ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਵੱਲੋਂ, ਤੀਸਰੇ ਅਖੰਡ ਪਾਠ ਸਾਹਿਬ ਦੀ ਸੇਵਾ ਰਾਈਡ ਆਊਟ ਹਸਪੀਟਲ ਦੇ ਵਿੱਚ ਜੋ ਸਿੱਖ ਸੰਗਤਾਂ ਕੰਮ ਕਰਦੀਆਂ ਨੇ, ਉਹਨੇ ਆਪਣੀ ਦਸਵੰਧ ਦੇ ਵਿੱਚੋਂ ਕੱਢ ਕੇ ਤੀਸਰੇ ਅਖੰਡ ਪਾਠ ਸਾਹਿਬ ਦੀ ਸੇਵਾ ਕਰਾਈ। ਚੌਥੇ ਅਖੰਡ ਪਾਠ ਸਾਹਿਬ ਦੀ ਸੇਵਾ ਸਮੂਹ ਬਣੈਚ ਪਰਿਵਾਰ ਵੱਲੋਂ, ਪੰਜਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਗੁੱਤ ਪਰਿਵਾਰ ਵੱਲੋਂ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤਿੰਨੇ ਦਿਨ ਸਵੇਰ ਦਾ ਸ਼ਾਮ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਪਰਿਵਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਤਿੰਨੇ ਦਿਨ ਗੁਰੂ ਕੇ ਲੰਗਰਾਂ ਦੇ ਵਿੱਚ, ਗੁਰੂ ਘਰ ਦੇ ਵਿੱਚ ਸੇਵਾ ਕਰਕੇ ਆਪਣਾ ਟਾਈਮ ਸਫਲ ਕਰੋ ਜੀ। ਖਾਸ ਕਰਕੇ ਮੈਂ ਆਪਣੀਆਂ ਮਾਵਾਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਿਉਂਕਿ ਸ਼ਾਮ ਦੇ ਦੀਵਾਨਾਂ ਦੇ ਵਿੱਚ ਸੰਗਤ ਦੀ ਹਾਜ਼ਰੀ ਬਹੁਤ ਹੁੰਦੀ ਹੈ, ਉਸ ਦੇ ਲਈ ਪ੍ਰਸ਼ਾਦਿਆਂ ਦੇ ਲਈ ਖਾਸ ਕਰਕੇ ਸਾਨੂੰ ਤੁਹਾਡੀ ਸਹਿਯੋਗ ਦੀ ਬਹੁਤ ਲੋੜ ਹੈ। ਮੈਂ ਸਾਰੀਆਂ ਭੈਣਾਂ ਨੂੰ, ਮਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਣਾ ਥੋੜਾ ਸਮਾਂ ਕੱਢ ਕੇ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਜ਼ਰੂਰ ਕਰਿਆ ਕਰੋ, ਤਾਂ ਜੋ ਆਈਆਂ ਹੋਈਆਂ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਇਹ ਬੇਨਤੀ ਦਰ ਪ੍ਰਵਾਨ ਕਰਨਾ। ਆਓ ਅੱਜ ਦੇ ਦੀਵਾਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਹਜ਼ੂਰੀ ਲਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੇ ਉਹਨਾਂ ਦਾ ਜਥਾ 11 ਵਜੇ ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਪੰਥ ਦੇ ਮਹਾਨ ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਜਦ ਤੱਕ ਜਥਾ ਸਟੇਜ 'ਤੇ ਆਉਂਦਾ, ਇੱਕ ਬੇਨਤੀ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ, ਸ਼ਾਮ ਦੇ ਦੀਵਾਨ ਹਰ ਰੋਜ਼ 4:45 ਤੇ ਰਹਿਰਾਸ ਸਾਹਿਬ ਦੀ ਬਾਣੀ ਦੇ ਨਾਲ ਆਰੰਭ ਹੋ ਜਾਂਦੇ ਨੇ। ਉਸ ਉਪਰੰਤ ਜੋ ਗੁਰੂ ਘਰ ਦੇ ਕੀਰਤਨੀਏ ਕਥਾਵਾਚਕ ਉਹ ਦੀਵਾਨਾਂ ਦੇ ਵਿੱਚ ਹਾਜ਼ਰੀ ਲਵਾਉਂਦੇ ਨੇ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਮੇਂ ਸਿਰ ਗੁਰੂ ਘਰ ਪਹੁੰਚ ਕੇ ਦੀਵਾਨਾਂ ਦਾ ਲਾਹਾ ਖੱਟੀਏ, ਜੋ ਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ ਉਸ ਦਾ ਲਾਹਾ ਖੱਟੀਏ। ਇਹ ਸਾਰੇ ਜੋ ਵੀ ਆਪਣੇ ਗੁਰੂ ਘਰ ਦੇ ਦੀਵਾਨ ਨੇ, ਉਹ ਜੋ ਗੁਰੂ ਘਰ ਦਾ YouTube ਚੈਨਲ ਹੈ ਗੁਰਦੁਆਰਾ ਸਾਹਿਬ ਯੂਨੀਵਰਸਿਟੀ, ਉਸ ਦੇ ਉੱਤੇ ਅਤੇ
पंजाबी रेडियो USA ਦੇ फेसबुक पेज ਦੇ ਉੱਤੇ ਤੁਸੀਂ ਇਹਨਾਂ ਨੂੰ ਲਾਈਵ ਵੀ ਦੇਖ ਸਕਦੇ ਹੋ। ਪਰ ਜਿਹੜੇ ਵੀ ਇਸ ਦਾਸ ਦੀ ਆਵਾਜ਼ ਇਸ ਸੋਸ਼ਲ ਮੀਡੀਆ ਰਾਹੀਂ ਸੁਣ ਰਹੇ ਨੇ, ਸਾਡੇ ਯੂਬਾ ਸਿਟੀ ਦੇ ਵਿੱਚ ਲਾਗੇ ਸ਼ਹਿਰਾਂ ਦੇ ਵਿੱਚ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਘਰ ਆ ਕੇ ਆਪਾਂ ਦੀਵਾਨ ਜ਼ਰੂਰ ਸੁਣੀਏ। ਇਹ ਜੋ ਸੋਸ਼ਲ ਮੀਡੀਆ ਜਿਹੜੇ ਸਾਡੀਆਂ ਸੰਗਤਾਂ ਦੂਰ ਵੱਸਦੀਆਂ ਨੇ, ਹੋਰ ਸ਼ਹਿਰਾਂ 'ਚ ਵੱਸਦੀਆਂ, ਜਿਹੜੇ ਨਹੀਂ ਸ਼ਾਮ ਨੂੰ ਪਹੁੰਚ ਸਕਦੇ, ਉਹ ਤਾਂ ਇਹਦਾ ਲਾਹਾ ਕੱਢਣ। ਪਰ ਜਿਹੜੇ ਵੀ ਯੂਬਾ ਸਿਟੀ ਜਾਂ ਲਾਗੇ ਛਾਗੇ ਦੇ ਸ਼ਹਿਰਾਂ ਵਾਲੀਆਂ ਸੰਗਤਾਂ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਹਫ਼ਤਾ ਰਹਿ ਗਿਆ ਨਗਰ ਕੀਰਤਨ ਦੇ ਲਈ, ਆਪ ਸਾਰੀਆਂ ਸੰਗਤਾਂ ਆਪਣੇ ਪਰਿਵਾਰਾਂ ਸਮੇਤ ਗੁਰੂ ਘਰ ਜ਼ਰੂਰ ਪਹੁੰਚੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ। तुम हो सब राजन के राजा, तुम हो सब राजन के राजा, आपे आप गरीब निवाजा, गरीब निवाजा, गरीब निवाजा। वह प्रगट्यो मर्द अगमड़ा, वरया मुँह अकेला, वाह वाह गोबिंद सिंह आपे गुर चेला। हे रव हे सस हे करुणा निध, मेरी अबै बिनती सुन लीजै, और न मांगत हो तुम ते कछ, चाहत हो चित मैं सोई कीजै। साच कहो, साच कहो सुन ले हो सबे, जिन प्रेम कियो तिन ही प्रभ पायो, जिन प्रेम कियो तिन ही प्रभ पायो, तिन ही प्रभ पायो। सतनाम श्री वाहिगुरु, सतनाम श्री वाहिगुरु, सतनाम श्री वाहिगुरु, सतनाम श्री वाहिगुरु। वाहिगुरु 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 वाहिगुरु। सतनाम श्री वाहिगुरु, सतनाम श्री वाहिगुरु, सतनाम श्री वाहिगुरु, सतनाम श्री वाहिगुरु।
राजन के राजा महाराजन के महाराजा, राजन के राजा महाराजन के महाराजा, ऐसो राज छोड़ और दूजा कौन ध्याइए, ऐसो राज छोड़ और दूजा कौन ध्याइए। राजन के राजा महाराजन के महाराजा, राजन के राजा महाराजन के महाराजा, ऐसो राज छोड़ो दूजा कौन ध्याइए, ऐसो राज छोड़ और दूजा कौन ध्याइए। दूजा कौन ध्याइए, दूजा कौन ध्याइए, दूजा कौन ध्याइए, दूजा कौन ध्याइए, ऐसो राज छोड़ो दूजा कौन ध्याइए, ऐसो राज छोड़ो दूजा कौन ध्याइए। छत्रधारी छत्रीपत छैल रूप, चितनाथ छोणी कर छाया बर। छत्रधारी छत्रीपत छैल रूप, चितनाथ छोणी कर छाया पर, छोणी कर छाया पर, छत्रीपत गाइए। छोणी कर छाया पर छत्रीपत गाइए। राजन के राजा महाराजन के महाराजा, राजन के राजा महाराजन के महाराजा, ऐसो राज छोड़ और दूजा कौन ध्याइए, ऐसो राज छोड़ और दूजा कौन ध्याइए। राजन के राजा महाराजन के महाराजा, राजन के राजा महाराजन के महाराजा, ऐसो राज छोड़ और दूजा कौन ध्याइए, ऐसो राज छोड़ और दूजा कौन ध्याइए। विश्वनाथ विश्वंबर वेदनाथ, बालाकर बाजीगर बान धारी। विश्वनाथ विश्वंबर वेदनाथ, बालाकर बाजीगर बान धारी, बाजीगर बान धारी, बंधन बताइए। बाजीगर बान धारी, बंधन बताइए। राजन के राजा महाराजन के महाराजा, राजन के राजा महाराजन के महाराजा, ऐसो राज छोड़ और दूजा कौन ध्याइए, ऐसो राज छोड़ और दूजा कौन ध्याइए।
राजन के राजा महाराजन के महाराजा, राजन के राजा महाराजन के महाराजा, ऐसो राज छोड़ो दूजा कौन जाई, ऐसो राज छोड़ो दूजा कौन जाई। न्योले करम दूधा थारी, विद्याधर ब्रह्मचारी। न्योले कर्म दूधा थारी, विद्याधर ब्रह्मचारी। ध्यान को लगावे ने ध्यान होना न्योले करम दूधा थारी, विद्याधर ब्रह्मचारी। ध्यान को लगावे ने ध्यान हूँ न पाइए, ध्यान को लगावे ने ध्यान हूँ न पाइए। राजन के राजा महाराजन के महाराजा, राजन के राजा महाराजन के महाराजा, ऐसो राज छोड़ो दूजा कौन जाई, ऐसो राज छोड़ो दूजा कौन जाई। राजन के राजा महाराजन के महाराजा, राजन के राजा महाराजन के महाराजा, ऐसो राज छोड़ और दूजा कौन जाई, ऐसो राज छोड़ और दूजा कौन जाई। दूजा कौन ध्याइए, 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 दूजा कौन ध्याइए। राजन के राजा महाराजन के महाराजा, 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 ऐसो राज छोड़ और दूजा कौन ध्याइए, ऐसो राज छोड़ और दूजा कौन ध्याइए, ऐसो राज छोड़ और दूजा कौन ध्याइए, ऐसो राज छोड़ और दूजा कौन ध्याइए। राजन के राजा महाराजन के महाराजा, राजन के राजा महाराजन के महाराजा, राजन के राजा
महाराजन के महाराजा, राजन के राजा महाराजन के महाराजा। ऐसो राज छोड़ और दूजा कौन ध्याई है, ऐसो राज छोड़ और दूजा कौन ध्याई है, ऐसो राज छोड़ और दूजा कौन ध्याई है, ऐसो राज छोड़ और दूजा कौन ध्याई। वाहे गुरु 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 वाहे गुरु। राजन के राजा महाराजन के महाराजा, राजन के राजा महाराजन के महाराजा, राजन के राजा महाराजन के महाराजा, राजन के राजा महाराजन के महाराजा। ऐसो राज छोड़ और दूजा कौन ध्याई है, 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 दूजा कौन ध्याई है। ऐसो राज छोड़ और दूजा कौन ध्याई है, ऐसो राज छोड़ और दूजा कौन। राजन के राजा महाराजन के महाराजा, राजन के राजा महाराजन के महाराजा, ऐसो राज छोड़ दूजा कौन महाराजा, ऐसो राज छोड़ दूजा कौन ध्याई है, ऐसो राज छोड़ दूजा कौन ध्याई है, ऐसो राज छोड़ियो दूजा कौन ध्याई है, ऐसो राज छोड़ियो दूजा कौन ध्याई है। ਬਾਣੀ ਪੜ੍ਹਦੇ ਆਂ, ਕੀਰਤਨ ਕਰਦੇ ਆਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਮੂਹ ਸੰਗਤ ਬਖਸ਼ਣਯੋਗੋ ਬਖਸ਼ ਲੈਣਾ। ਐਨੇ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ, ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। राजन के राजा महाराजन के महाराजा, ऐसो राज छोड़ दूजा और कौन त्याय है। गुरु घर दे हजूरी रागी भाई साहब भाई बिक्रम सिंह जी तो उन्होंने जथे का बहुत बहुत धन्यवाद करते हैं, जिन्होंने अमृत बाणी कीर्तन आप संगतां नूं सरवण कराया। करतार की सौगंध है, नानक की कसम है, जितनी भी तारीफ हो गोविंद की, वो कम है, वो कम है, वो कम है। खालसे दे पिता सरबंस दानी, चिट्टियां बाजां वाले नीले दे शाह सवार, धन धन श्री गुरु गोबिंद सिंह जी महाराज जी का अज ज्योति जोत दिहाड़ा है। गुरु साहिबान दे ज्योति जोत दिहाड़े नूं कोटान कोटवाल प्रणाम करदे हां। बेशक कलगीधर पातशाह शरीर करके साडे विच नहीं, पर
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਦੇ ਵਿੱਚ ਉਹ ਸਦਾ ਆਪਣੀ ਕੌਮ ਦੀ, ਆਪਣੇ ਖਾਲਸੇ ਦੀ ਅਗਵਾਈ ਕਰਦੇ ਨੇ, ਸਦਾ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਦੇ ਨੇ, ਸਦਾ ਕੌਮ ਦਾ ਮਾਰਗਦਰਸ਼ਨ ਕਰਦੇ ਨੇ। ਅੱਜ ਧੰਨ ਧੰਨ ਕਲਗੀਧਰ ਪਾਤਸ਼ਾਹ ਦਾ ਜੁੱਤੀਆ ਦਿਹਾੜਾ ਹੈ। ਵਾਹਿਗੁਰੂ ਦੇ ਚਰਨ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਦਾ ਆਪਣੀ ਕੌਮ, ਆਪਣੇ ਖਾਲਸੇ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ, ਸਦਾ ਸਾਰੀ ਕੌਮ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣ। ਆਓ ਦਾਸ ਬੇਨਤੀ ਕਰਦਾ ਗੁਰੂ ਪੰਥ ਦੇ ਮਹਾਨ ਕਥਾਵਾਚਕ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ 11:20 ਤੱਕ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਕਥਾਵਾਚਕ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਆਪ ਸੰਗਤਾਂ ਦੇ ਨਾਲ ਕਥਾ ਵਿਚਾਰ ਦੇ ਨਾਲ ਸਾਂਝ ਪਾਉਣਗੇ। ਇੱਕ ਬੇਨਤੀ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਗੁਰੂ ਘਰ ਦੀ ਕਾਰ ਸੇਵਾ ਚੱਲ ਰਹੀ, ਉਸ ਦੇ ਵਿੱਚ ਦਲਵੀਰ ਸਿੰਘ ਨਿੱਜਰ ਹੋਰਾਂ ਵੱਲੋਂ $5100 ਭੇਂਟ ਕੀਤਾ ਗਿਆ। ਵਾਹਿਗੁਰੂ ਦੇ ਚਰਨ ਅਰਦਾਸ ਬੇਨਤੀ ਕਰਦੀ ਸੱਚੇ ਪਾਤਸ਼ਾਹ ਪਰਿਵਾਰ ਦੀ ਸੇਵਾ ਦਾ ਪ੍ਰਵਾਨ ਕਰਨ, ਪਰਿਵਾਰ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣ, ਕਾਰੋਬਾਰ ਦੇ ਵਿੱਚ ਵਾਧਾ ਕਰਨ। ਵਾਹਿਗੁਰੂ ਦੇ ਚਰਨ ਅਰਦਾਸ ਬੇਨਤੀ ਕਰਦੇ ਹਾਂ। ਆਓ ਭਾਈ ਸਾਹਿਬ ਦੇ ਪਾਸੋਂ ਕਥਾ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਜਿਉਂ ਬੋਲਾਵੇਂ ਤਿਉਂ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਪਾਕ ਦਿਲਾਂ ਦੀ ਜਗਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮੁਬਾਰਕ ਚਰਨਾਂ ਵਿੱਚ ਬੈਠ ਜ਼ਿੰਦਗੀ ਦੀਆਂ ਕਣੀਆਂ ਨੂੰ ਸਫਲ ਕਰ ਰਹੇ ਸਤ ਸੰਗੀ ਪਿਆਰਿਓ, ਪਿਆਰ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਨੇ ਕੀਰਤਨ ਕੀਤਾ ਹੈ। ਮੇਰੇ ਬੱਚਿਆਂ ਵਰਗੇ ਨੇ ਛੋਟੀ ਉਮਰ 'ਚ ਉੱਚੀਆਂ ਸਿਖਰਾਂ ਨੂੰ ਛੂਹਿਆ। ਮੇਰੀ ਅਰਦਾਸ ਹੈ ਸਹਿਬ ਚੜ੍ਹਦੀ ਕਲਾ ਬਖਸ਼ੇ। ਗੁਰੂ ਕਲਗੀਧਰ ਪਾਤਸ਼ਾਹ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਇੱਕ ਜਗਿਆਸੂ ਗੁਰੂ ਸਾਹਿਬ ਦੇ ਜੀਵਨ ਬਾਰੇ ਪੁੱਛਦਾ ਹੈ। ਸਭ ਤੋਂ ਪਹਿਲਾਂ ਉਹ ਪਟਨਾ ਸਾਹਿਬ ਦੀ ਧਰਤੀ ਤੇ ਗਿਆ। ਪਟਨਾ ਸਾਹਿਬ ਦੀ ਧਰਤੀ ਨੂੰ ਪੁੱਛਦਾ ਹੈ, ਤੇਰੀ ਗੋਦ ਵਿੱਚ ਮੇਰੇ ਗੁਰੂ ਗੋਬਿੰਦ ਸਿੰਘ ਜੀ ਨੇ ਕੁਝ ਦਿਹਾੜੇ, ਕੁਝ ਸਮਾਂ ਗੁਜ਼ਾਰਿਆ। ਕੋਈ ਉਹਦੇ ਜੀਵਨ ਦੀ ਕਮਜ਼ੋਰੀ, ਕੋਈ ਉਹਦੇ ਜੀਵਨ ਵਿੱਚ ਕਮੀ ਤੋਂ ਵੇਖੀ ਹੋਵੇ। ਪਟਨਾ ਸਾਹਿਬ ਦੀ ਧਰਤੀ ਕੁਰਲਾ ਉੱਠੀ, ਕਹਿਣ ਲੱਗੀ ਕੀ ਲੱਭਣ ਤੁਰਿਆ ਭਲਿਆ। ਕਹਿਣ ਲੱਗੇ ਮੈਂ ਦੁਨੀਆ ਦੇ ਬੜੇ ਪੀਰ ਪੈਗੰਬਰ ਵੇਖੇ ਨੇ, ਉਹ ਕਿਤੇ ਨਾ ਕਿਤੇ ਜ਼ਿੰਦਗੀ 'ਚ ਡੋਲ ਗਏ ਨੇ। ਪਟਨਾ ਸਾਹਿਬ ਦੀ ਧਰਤੀ ਕਹਿੰਦੀ ਨਹੀਂ, ਉਹ ਡੋਲਿਆ ਨਹੀਂ। ਸੱਚ ਕਰਕੇ ਜਾਣਿਓ, ਉਹ ਡੋਲਦਿਆਂ ਨੂੰ ਵੀ ਸਥਿਰ ਕਰ ਗਿਆ। ਉਹਦੇ ਘਰ ਤੋਂ ਬਾਕੀ ਤਾਂ ਕਿਸੇ ਨੇ ਕੀ ਖਾਲੀ ਜਾਣਾ ਹੈ। ਅੱਜ ਤੱਕ ਗੰਗਾ ਦੇ ਕੋਲ ਕੋਈ ਮੰਗਣੀ ਆਉਂਦਾ ਸੀ, ਆਪਣੀ ਮੈਲ ਹੀ ਉਤਾਰਨ ਆਉਂਦਾ ਸੀ। ਉਹ ਤੇ ਗੰਗਾ ਵਿੱਚ ਵੀ ਇੱਕ ਗੱਲ ਦੱਸ ਗਿਆ ਵੀ ਮੋਹ ਮਮਤਾ ਤੋਂ ਉੱਚੇ ਕਿਵੇਂ ਉੱਠਣਾ ਹੈ। ਕੰਗਣ ਸੁੱਟ ਕੇ ਸਪਸ਼ਟ ਕਰ ਗਿਆ, ਨਹਿ ਨਿੰਦਿਆ ਨੇ ਉਸਤਤ ਜਾਂ ਕੇ ਲੋਭ ਮੋਹ ਅਪਮਾਨਾ, ਹਰਖ ਸੋਗ ਤੇ ਰਹਿ ਨਿਆਰੋ ਨਾਹੀ ਮਾਨ ਅਪਮਾਨਾ। ਆਪਣੇ ਪਿਤਾ ਦੇ ਬੋਲਾਂ ਨੂੰ ਸੱਚ ਕਰਕੇ ਚਲਾ ਗਿਆ। ਤੂੰ ਮੇਰੇ ਕੋਲੋਂ ਨਾ ਪੁੱਛ, ਮੇਰੇ ਕੋਲ ਤਾਂ ਬਚਪਨ ਸੀ। ਤੂੰ ਪੁੱਛਣਾ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਪੁੱਛ, ਉੱਥੇ ਬਹੁਤ ਕੁਝ ਵਾਪਰਿਆ ਤੇ ਸ਼ਾਇਦ ਤੈਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੱਸੇ
ਭਈ ਗੁਰੂ ਗੋਬਿੰਦ ਸਿੰਘ ਦੇ ਜੀਵਨ ਚ ਕੀ ਕਮੀ ਸੀ। ਜਗਿਆਸੂ ਆਨੰਦਪੁਰ ਸਾਹਿਬ ਆ ਗਿਆ। ਆਨੰਦਪੁਰ ਸਾਹਿਬ ਦੀ ਧਰਤੀ ਨੂੰ ਪੁੱਛਦਾ ਹੈ। ਪੌਣੇ 9 ਸਾਲਾਂ ਦੀ ਉਮਰ ਸੀ ਜਦੋਂ ਉਹਨੇ ਆਪਣੇ ਪਿਤਾ ਦੇ ਸੀਸ ਨੂੰ ਸੀਨੇ ਨਾਲ ਲਾਇਆ। ਏਡੀ ਛੋਟੀ ਉਮਰ ਵਿੱਚ ਆਪਣੇ ਪਿਤਾ ਦੇ ਸੀਸ ਨੂੰ ਸੀਨੇ ਲਾਉਂਦਿਆਂ ਡੋਲਿਆ ਹੋਵੇਗਾ, ਉਹਦੀਆਂ ਅੱਖਾਂ ਭਰੀਆਂ ਹੋਣਗੀਆਂ, ਉਹਨੇ ਕੋਈ ਠੰਡਾ ਹੌਂਕਾ ਲਿਆ ਹੋਵੇਗਾ। ਆਨੰਦਪੁਰ ਸਾਹਿਬ ਦੀ ਧਰਤੀ ਨੇ ਵੀ ਜਵਾਬ ਦਿੱਤਾ, ਕਹਿਣ ਲੱਗੀ ਭਲਿਆ ਤੂੰ ਬੜੇ ਭੁਲੇਖੇ ਵਿੱਚ ਹੈ। ਨਾ ਉਹਨੂੰ ਮੈਂ ਕਦੇ ਡੋਲਦਿਆਂ ਵੇਖਿਆ, ਨਾ ਮੈਂ ਕਦੇ ਉਹਦੀ ਅੱਖ ਵਿੱਚ ਅਥਰੂ ਵੇਖਿਆ। ਭਾਵੇਂ ਉਹਨੇ ਮੇਰੇ ਕੋਲ ਲੰਮਾ ਸਮਾਂ ਗੁਜ਼ਾਰਿਆ, ਪਰ ਉਹ ਆਨੰਦਪੁਰ ਦੀ ਧਰਤੀ ਵਿੱਚ ਰਹਿੰਦਿਆਂ ਆਨੰਦ ਵਿੱਚ ਰਿਹਾ ਹੈ। ਉਹਨੇ ਇੱਥੇ ਸਭ ਤੋਂ ਪਿਆਰੀ ਗੱਲ ਆਪਣੇ ਸਿੱਖਾਂ ਨੂੰ ਪਿਆਰਿਆਂ ਦਾ ਖਿਤਾਬ ਬਖਸ਼ਿਆ। ਦੁਨੀਆ ਭਰ ਦੇ ਕਿਸੇ ਮੁਰਸ਼ਿਦ ਨੇ ਜਿਹੜੇ ਉਹ ਆਪਣੇ ਤੋਂ ਸੇਵਕ ਨੂੰ ਹਮੇਸ਼ਾ ਨੀਵਾਂ ਜਾਣਦੇ ਨੇ, ਇੱਕ ਮੈਂ ਪਹਿਲੀ ਵਾਰੀ ਵੇਖਿਆ ਜਿਹਨੇ ਆਪ ਅੰਮ੍ਰਿਤ ਦੀ ਦਾਤ ਦਿੱਤੀ ਤੇ ਉਹਨਾਂ ਕੋਲ ਹੀ ਬੈਠ ਕੇ ਬਿਨਤ ਕਰ ਰਿਹਾ ਸੀ ਭਈ ਮੈਨੂੰ ਵੀ ਤੁਸੀਂ ਖੰਡੇ ਬਾਟੇ ਦੀ ਪੌਲ ਦੇ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਲਓ। ਬੜੇ ਕੌਤਕ ਨੇ ਇੱਥੇ ਕੀਤੇ, ਪਰ ਯਕੀਨ ਕਰਕੇ ਜਾਣਿਓ ਮੈਂ ਉਹਨੂੰ ਕਦੇ ਡੋਲਦਾ ਨਹੀਂ ਵੇਖਿਆ। ਹਾਂ, ਮੈਂ ਤੈਨੂੰ ਇੱਕ ਗੱਲ ਦੱਸਣੀ ਹੈ। ਕਹਿਣ ਲੱਗੇ ਦੱਸੋ। ਕਹਿਣ ਲੱਗੇ ਜਦੋਂ ਇੱਥੋਂ ਤੁਰਿਆ ਆਪਣੇ ਪਰਿਵਾਰ ਨੂੰ ਲੈ ਕੇ ਇਕੱਠੀਆਂ ਨਿਕਲੇ ਸਨ ਇੱਥੋਂ, ਪਰ ਅੱਗੇ ਜਾ ਕੇ ਇੱਕ ਪਰਿਵਾਰ ਵਿਛੋੜਾ ਆਏਗਾ। ਜਿੱਥੇ ਪਰਿਵਾਰ ਵਿਛੜਿਆ ਤੂੰ ਉਸ ਧਰਤੀ ਨੂੰ ਪੁੱਛੀ, ਉੱਥੇ ਕੁਝ ਨਾ ਕੁਝ ਅਥਰੂ ਗੁਰੂ ਦੇ, ਕੁਝ ਨਾ ਕੁਝ ਹੌਂਕੇ ਗੁਰੂ ਦੇ, ਕੁਝ ਨਾ ਕੁਝ ਠੰਡੇ ਅਹਿਸਾਸ ਉਸ ਸਰਸਾ ਦੇ ਕਿਨਾਰੇ ਨੂੰ ਪੁੱਛੀ, ਸ਼ਾਇਦ ਤੈਨੂੰ ਪਤਾ ਲੱਗ ਜਾਏ। ਉਹ ਚੱਲ ਕੇ ਜਗਿਆਸੂ ਪਰਿਵਾਰ ਵਿਛੋੜੇ ਕੋਲ ਆ ਗਿਆ। ਕਹਿਣ ਲੱਗੇ ਭਲਿਆ ਇਹ ਧਰਤੀ ਏ, ਭਾਵੇਂ ਅੱਤ ਦਾ ਕਹਿਰ ਵਰਤਿਆ ਹੋਇਆ ਸੀ। ਥੋੜੀ ਤਵੱਜੋ ਦੇ ਦਿਓ ਤੇ ਮੈਂ ਬੇਨਤੀ ਕਰਾਂ। ਕਈ ਵਾਰੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਐਵੇਂ ਸੁਣਾਉਣ ਨੂੰ ਜੀ ਨਹੀਂ ਕਰਦਾ। ਫਿਰ ਉਹ ਕਹਿਣ ਲੱਗੇ ਬਈ ਜਦੋਂ ਇੱਥੇ ਆਇਆ ਗੁਰੂ, ਭਾਵੇਂ ਕਹਿਰ ਵਰਤਿਆ ਹੋਇਆ ਸੀ, ਉੱਤੋਂ ਮੀਂਹ ਪੈਂਦਾ ਸੀ, ਸਾਹਮਣੇ ਤੋਂ ਸਰਸਾ ਨਦੀ ਚੜੀ ਹੋਈ ਸੀ, ਪਿੱਛੋਂ ਫੌਜਾਂ ਲੱਗੀਆਂ ਹੋਈਆਂ ਸਨ, ਤੇ ਇਹੋ ਜਿਹੇ ਮੌਕੇ ਉਹਦਾ ਪਰਿਵਾਰ ਵਿਛੜ ਗਿਆ। ਕਹਿਣ ਲੱਗੇ ਪਰ ਸੱਚ ਕਰਕੇ ਜਾਣੀ, ਮੈਂ ਪਹਿਲਾ ਬਾਪੂ ਦੇਖਿਆ, ਮੈਂ ਪਹਿਲਾ ਬਾਪੂ ਦੇਖਿਆ ਜਿਹਦਾ 7 ਸਾਲ ਦਾ ਪੁੱਤ ਵਿਛੜਿਆ ਹੋਵੇ, ਉਹ ਆਪਣੇ ਪੁੱਤ ਨੂੰ ਆਵਾਜ਼ਾਂ ਨਹੀਂ ਮਾਰਦਾ। ਉਹਦੀ 82 ਸਾਲ ਦੀ ਮਾਂ ਵਿਛੜੀ ਹੋਵੇ, ਉਹਨੂੰ ਮੈਂ ਮਾਂ ਨੂੰ ਆਵਾਜ਼ਾਂ ਮਾਰਦਾ ਨਹੀਂ ਸੁਣਿਆ। ਮੈਂ ਉਹਦੇ ਮੁਖ ਤੋਂ ਇੱਕੋ ਹੀ ਆਵਾਜ਼ ਸੁਣੀ ਸੀ, ਉਹ ਉਦੋਂ ਵੀ ਜਦੋਂ ਸਰਸਾ ਦੇ ਕਿਨਾਰੇ ਇਹੋ ਜਿਹੇ ਕਹਿਰ ਦੇ ਵਿੱਚ ਵੀ ਉਹ ਸਿੱਖਾਂ ਨੂੰ ਬੇਨਤੀ ਕਰ ਰਿਹਾ ਸੀ, ਸਿੱਖੋ ਕਿਤੇ ਬਾਣੀ ਤੋਂ ਨਾ ਟੁੱਟ ਜਾਇਓ, ਅੰਮ੍ਰਿਤ ਵੇਲਾ ਆਸਾ ਕੀ ਵਾਰ ਦਾ ਵਕਤ ਹੈ, ਆਪਣੇ ਮਨਾਂ ਵਿੱਚ ਆਸਾ ਕੀ ਵਾਰ ਦਾ ਪਾਠ ਕਰ ਲਿਓ, ਵੇਖਿਓ ਕਿਤੇ ਵਿਛੜ ਨਾ ਜਾਇਓ। ਯਾਦ ਰੱਖਿਓ ਮੈਂ ਉਸ ਸਰਸਾ ਦੇ ਕਿਨਾਰੇ ਵੀ ਉਸ ਗੁਰੂ ਨੂੰ ਡੋਲਣਾ ਤਾਂ ਇੱਕ ਪਾਸੇ, ਵਿਛੜੇ ਪਰਿਵਾਰ ਨੂੰ ਆਵਾਜ਼ਾਂ ਮਾਰਦੇ ਆ, ਆਪਣੀਆਂ ਘਰ ਵਾਲੀਆਂ ਨੂੰ ਆਵਾਜ਼ਾਂ ਮਾਰਦੇ ਆ ਤਾਂ ਕੀ ਚੱਕਣਾ ਸੀ। ਉੱਥੇ ਉਦੋਂ ਵੀ ਲੋਕਾਂ ਨੂੰ ਉਪਦੇਸ਼ ਕਰ ਰਹੇ ਸਨ, ਵੇਖਿਓ ਕਿਤੇ ਬਾਣੀ ਨਾਲੋਂ ਰਿਸ਼ਤਾ ਨਾ ਤੋੜ ਲਿਓ। ਹਾਂ, ਮੈਂ ਵੀ ਤੈਨੂੰ ਅਗਾਂਹ ਤੋਰਨਾ ਚਾਹੁੰਦੀ ਹੈ। ਮੈਨੂੰ ਲੱਗਦਾ ਹੈ ਸਰਸਾ ਦੀ ਨਦੀ ਕਹਿ ਰਹੀ ਹੈ, ਮੈਨੂੰ ਲੱਗਦਾ ਹੈ ਮੇਰੇ ਕੋਲੋਂ ਤਾਂ ਵਿਛੜੇ ਹੀ ਸਨ, ਪਰ ਮੈਂ ਸੁਣਿਆ ਚਮਕੌਰ ਦੀ ਗੜੀ ਚੋਂ ਸ਼ਹੀਦ ਕਰਵਾ ਕੇ ਗਿਆ ਪੁੱਤਾਂ ਨੂੰ, ਸ਼ਾਇਦ ਉੱਥੇ ਉਹਦੀ ਅੱਖ ਵਿੱਚ ਅਥਰੂ ਆਇਆ ਹੋਵੇ। ਤੂੰ ਉਹਨੂੰ ਜਾ ਕੇ ਚਮਕੌਰ ਦੀ ਗੜੀ ਨੂੰ ਪੁੱਛ। ਚਮਕੌਰ ਦੀ ਗੜੀ ਕੋਲ ਆ ਗਏ। ਚਮਕੌਰ ਦੀ ਗੜੀ ਨੂੰ ਆ ਕੇ ਪੁੱਛਦੇ ਨੇ, ਭਲੀਏ ਤੇਰੇ ਕੋਲ ਤਾਂ ਹੋਰ ਵੀ ਦੁਖਦਾਈ ਇਤਿਹਾਸ ਪਿਆ ਹੈ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇਣ ਲੱਗਾ, ਧਿਆਨ ਨਾਲ ਸੁਣਿਓ।
ਜਦੋਂ ਕਿਸੇ ਕਾਰਨ ਕਰਕੇ ਮਾਂ ਆਪਣੇ ਬੱਚੇ ਦੇ ਉਹਦੇ ਇੰਜੈਕਸ਼ਨ ਲੱਗਣਾ ਹੋਵੇ ਨਾ, ਕਈ ਇੰਜੈਕਸ਼ਨ ਜ਼ਰੂਰੀ ਹੁੰਦੇ ਨੇ, ਯਾਦ ਰੱਖਿਓ ਜਦੋਂ ਮਾਂ ਆਪਣੇ ਬੱਚੇ ਦੀਆਂ ਲੱਤਾਂ ਪਕੜਦੀ ਹੈ ਨਾ, ਉਹ ਸੂਈ ਲਾਉਣ ਲੱਗਦਾ ਹੈ, ਡਾਕਟਰ ਇੰਜੈਕਸ਼ਨ ਲਾਉਣ ਲੱਗਦਾ ਹੈ, ਬਾਪ ਵੀ ਮਾਂ ਵੀ ਆਪਣਾ ਮੂੰਹ ਦੂਜੇ ਪਾਸੇ ਕਰ ਲੈਂਦੇ ਨੇ, ਉਹਨਾਂ ਕੋਲ ਬੱਚੇ ਦੇ ਸਰੀਰ ਵਿੱਚ ਜਾਂਦੀ ਇੰਨੀ ਕੁ ਸੂਈ ਵੀ ਨਹੀਂ ਦੇਖ ਹੁੰਦੀ। ਇੱਥੇ ਬਸ ਨਹੀਂ, ਕੋਈ ਕਿੱਡਾ ਹੀ ਵੱਡਾ ਸਰਜਨ ਹੋਵੇ, ਪਰ ਜੇ ਅੱਜ ਉਹਦੇ ਖੁਦ ਪੁੱਤ ਦੀ ਸਰਜਰੀ ਹੋਣੀ ਹੈ ਨਾ, ਤੇ ਉਹ ਦੂਜੇ ਸਰਜਨ ਨੂੰ ਸੱਦ ਲੈਂਦਾ ਹੈ, ਉਹਨੂੰ ਪੁੱਛੀਏ ਤੂੰ ਤੇ ਖੁਦ ਤਜਰਬੇਕਾਰ ਹੈ, ਤੂੰ ਆਪਣੇ ਪੁੱਤ ਦੀ ਸਰਜਰੀ ਕਰਨੀ ਹੈ ਤੇ ਅੱਜ ਦੂਜੇ ਨੂੰ ਕਿਉਂ ਸੱਦਿਆ, ਆਪ ਕਿਉਂ ਨਾ ਕੀਤੀ? ਉਹ ਕਹਿੰਦਾ ਮੇਰੇ ਕੋਲੋਂ ਮੇਰੇ ਪੁੱਤ ਦੇ ਟੱਕ ਨਹੀਂ ਲਾਇਆ ਜਾਣਾ, ਜਦੋਂ ਖੂਨ ਵਗੇਗਾ ਮੇਰੇ ਹੱਥ ਡੋਲ ਜਾਣਾ ਹੈ। ਸਰਜਨ ਵੀ ਜਿਹੜਾ ਰੋਜ਼ ਕੰਮ ਹੈ ਲੋਕਾਂ ਦੇ ਕੱਟ ਲਾ ਲਾ ਕੇ ਉਹਨਾਂ ਦੇ ਸਰਜਰੀ ਕਰਨਾ, ਉਹ ਡਾਕਟਰ ਵੀ ਕਹਿ ਦਿੰਦਾ ਹੈ ਵੀ ਮੇਰੇ ਪੁੱਤ ਲਈ ਕਿਸੇ ਦੂਜੇ ਸਰਜਨ ਨੂੰ ਲੈ ਆਓ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਮੈਂ ਚਮਕੌਰ ਦੀ ਗੜੀ ਨੂੰ ਪੁੱਛਦਾ, ਜਦੋਂ ਤੇਰੇ ਪੁੱਤਾਂ ਦੇ ਤੀਰ ਵੱਜੇ ਹੋਣਗੇ, ਜਦੋਂ ਤੇਰੇ ਪੁੱਤਾਂ ਦੇ ਤਲਵਾਰਾਂ ਵੱਜੀਆਂ ਹੋਣਗੀਆਂ, ਜਦੋਂ ਤੇਰੇ ਪੁੱਤਾਂ ਦਾ ਖੂਨ ਡੁੱਲਿਆ ਹੋਵੇਗਾ, ਜਦੋਂ ਤੇਰੇ ਪੁੱਤਾਂ ਤੇ ਕਹਿਰ ਵਰਤਿਆ ਹੋਵੇਗਾ, ਉਦੋਂ ਤੇਰੀਆਂ ਅੱਖਾਂ 'ਚ ਪਾਣੀ ਆ ਗਿਆ ਹੋਵੇਗਾ। ਚਮਕੌਰ ਦੀ ਗੜੀ ਨੇ ਵੀ ਬੜੇ ਮਾਣ ਨਾਲ ਦੱਸਿਆ, ਕਹਿਣ ਲੱਗੀ ਸੱਜਣਾ, ਮੇਰੇ ਕੋਲ ਵੀ ਬੜੇ ਲੋਕ ਆਉਂਦੇ ਨੇ, ਬੜੇ ਤੁਰ ਜਾਂਦੇ ਨੇ, ਪਰ ਇੱਕ ਬਾਪੂ ਐਸਾ ਆਇਆ ਸੀ ਜਿਹਦਾ ਪੁੱਤ ਸ਼ਹੀਦ ਹੋਇਆ। ਜਦੋਂ ਵੀ ਕੋਈ ਸ਼ਹੀਦ ਹੁੰਦਾ ਸੀ, ਗੜੀ ਵਿੱਚੋਂ ਸਿੰਘ ਜਿਹੜੇ ਸਨ ਉੱਚੀ ਜੈਕਾਰੇ ਲਾਉਂਦੇ ਸਨ, ਪਰ ਜਦੋਂ ਉਹਦਾ ਪੁੱਤ ਸ਼ਹੀਦ ਹੋਇਆ, ਗੜੀ ਚੁੱਪ ਛਾ ਗਈ, ਕਿਸੇ ਜੈਕਾਰਾ ਨਾ ਲਾਇਆ, ਚੁੱਪ ਕਰ ਗਏ, ਕਿਸੇ ਸਿੰਘ ਦੇ ਵਿੱਚ ਹਿੰਮਤ ਨਾ ਪਈ ਗੁਰੂ ਗੋਬਿੰਦ ਸਿੰਘ ਦੇ ਪੁੱਤ ਲਈ ਜੈਕਾਰਾ ਲਾ ਦਈਏ। ਜਦੋਂ ਉਹਦਾ ਪੁੱਤ ਥੱਲੇ ਡਿੱਗਿਆ, ਸ਼ਹੀਦ ਹੋਇਆ ਧਰਤੀ ਤੇ ਉਦੋਂ ਕਿਸੇ ਜੈਕਾਰਾ ਨਾ ਲਾਇਆ, ਉਡੀਕ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਪੇ ਹੀ ਜੈਕਾਰਾ ਲਾਇਆ। ਸੋਚਿਆ ਪਿੱਛੇ ਸਤਿ ਸ੍ਰੀ ਅਕਾਲ ਕੋਈ ਬੋਲ ਦੇਗਾ, ਕਿਸੇ ਨੇ ਸਤਿ ਸ੍ਰੀ ਅਕਾਲ ਬਿਨਾ ਬੋਲੀ, ਉਹ ਆਪ ਹੀ ਜੈਕਾਰੇ ਲਾਉਂਦਾ ਰਿਹਾ ਤੇ ਆਪ ਹੀ ਸਤਿ ਸ੍ਰੀ ਅਕਾਲ ਬੋਲਦਾ ਰਿਹਾ। ਫਿਰ ਉਹਦਾ ਦੂਜਾ ਛੋਟਾ ਪੁੱਤ ਗਿਆ। ਜਦੋਂ ਛੋਟਾ ਪੁੱਤ ਗਿਆ ਤੇ ਉਹਦੀ ਵੀ ਸ਼ਹਾਦਤ ਹੋਈ, ਉਹਦੀ ਵਾਰੀ ਵੀ ਕਿਸੇ ਜੈਕਾਰਾ ਨਾ ਲਾਇਆ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਹੀ ਜੈਕਾਰਾ ਲਾਇਆ ਤੇ ਆਪ ਹੀ ਸਤਿ ਸ੍ਰੀ ਅਕਾਲ ਬੋਲੀ। ਤੇ ਮੁੜ ਕੇ ਸਿੰਘਾਂ ਨੂੰ ਬੇਨਤੀ ਕਰਦੇ ਨੇ, ਕਹਿੰਦੇ ਸਿੰਘੋ, ਮੈਂ ਤੁਹਾਡੇ ਸਾਰੇ ਸ਼ਗਨ ਮਨਾਏ ਨੇ, ਪਰ ਅੱਜ ਮੇਰੇ ਘਰ ਵਿੱਚ ਸ਼ਗਨ ਹੋਇਆ ਤੇ ਤੁਹਾਡੇ ਕੋਲ ਜੈਕਾਰੇ ਮੁੱਕ ਗਏ। ਸਿੰਘਾਂ ਦੀਆਂ ਤਾਹਾਂ ਨਿਕਲ ਗਈਆਂ। ਦਾਤਿਆ, ਪੁੱਤਾਂ ਦੀਆਂ ਸ਼ਹਾਦਤਾਂ ਤੇ ਕੌਣ ਜੈਕਾਰੇ ਲਾਉਂਦਾ ਹੈ? ਉਹ ਤਾਂ ਸਿੱਖ ਸ਼ਹੀਦ ਹੁੰਦੇ ਸਨ, ਸਾਡੇ ਕੋਲ ਇੰਨਾ ਕੁ ਹੌਸਲਾ ਤੇ ਹੁੰਦਾ ਸੀ, ਜੈਕਾਰਾ ਲਾ ਦਿੰਦੇ ਸਾਂ, ਪਰ ਤੇਰੇ ਪੁੱਤਾਂ ਦੀਆਂ ਸ਼ਹਾਦਤਾਂ ਤੇ ਕਿਹੜਾ ਮੂੰਹ ਲੈ ਕੇ ਜੈਕਾਰਾ ਲਾਈਏ? ਤੇ ਇਹ ਕਿਵੇਂ ਕਿਸੇ ਕੋਲ ਸਮਰੱਥਾ ਹੋ ਸਕਦੀ ਹੈ? ਕਹਿੰਦੇ ਚਲੋ ਜੈਕਾਰੇ ਨਹੀਂ ਲਾਏ, ਮੈਨੂੰ ਵਧਾਈਆਂ ਤੇ ਦੇ ਦਿਓ। ਸਿੱਖਾਂ ਕੋਲ ਸਬਰ ਰੱਖਣਾ ਔਖਾ ਹੋ ਗਿਆ, ਕੁਰਲਾ ਉੱਠੇ। ਸ਼ਗਨ ਕਿਸ ਗੱਲ ਦੀਆਂ ਵਧਾਈਆਂ ਦਈਏ? ਕਹਿਣ ਲੱਗੇ ਵਧਾਈਆਂ ਦਿਓ, ਜਦੋਂ ਮੈਂ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਜੰਮਿਆ ਸੀ, ਉਦੋਂ ਲੋਕ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਪੁੱਤਰ ਕਹਿੰਦੇ ਸਨ, ਗੁਰੂ ਹਰਗੋਬਿੰਦ ਸਾਹਿਬ ਦਾ ਪੋਤਰਾ ਕਹਿੰਦੇ ਸਨ, ਗੁਰੂ ਅਰਜਨ ਪਾਤਸ਼ਾਹ ਦਾ ਪੜਪੋਤਰਾ ਕਹਿੰਦੇ ਸਨ। ਜਦੋਂ ਮੈਂ ਗੁਰੂ ਬਣਿਆ, ਲੋਕ ਮੈਨੂੰ ਸਿੱਖਾਂ ਦਾ, ਮਾਨਵਤਾ ਦਾ ਗੁਰੂ ਕਹਿੰਦੇ ਸਨ। ਜਦੋਂ ਮੈਂ ਜਿਉਂ-ਜਿਉਂ ਵਿਚਰਿਆ, ਮੇਰੇ ਭਰਾ ਸ਼ਹੀਦ ਹੋਏ, ਲੋਕ ਮੈਨੂੰ ਭਰਾਵਾਂ ਦਾ ਸ਼ਹੀਦ ਕਹਿਣ ਲੱਗ ਪਏ, ਲੋਕ ਮੈਨੂੰ ਸ਼ਹੀਦ ਪੁੱਤਰ ਦਾ, ਪਿਤਾ ਦਾ ਪੁੱਤਰ ਕਹਿਣ ਲੱਗ ਪਏ। ਅੱਜ ਮੇਰੇ ਪੁੱਤਾਂ ਨੇ ਮੈਨੂੰ ਇੱਕ ਨਾਮ ਵਾਧਾ ਕਰ ਦਿੱਤਾ, ਅੱਜ ਮੇਰੇ ਨਾਮ ਵਿੱਚ ਇੱਕ ਵਾਧਾ ਹੋ ਗਿਆ।
ਅੱਜ ਮੈਨੂੰ ਅੱਜ ਤੋਂ ਬਾਅਦ ਲੋਕ ਸ਼ਹੀਦ ਪੁੱਤਰਾਂ ਦਾ ਪਿਤਾ ਵੀ ਕਿਹਾ ਕਰਨਗੇ। ਚਮਕੌਰ ਦੀ ਗੜੀ ਨੇ ਮੈਨੂੰ ਉਹ ਖਿਤਾਬ ਦਿੱਤਾ ਹੈ ਜਿਹੜਾ ਰਹਿੰਦੀ ਦੁਨੀਆ ਤੱਕ ਮੇਰੇ ਕੋਲ ਕੋਈ ਮਿਟਾ ਨਹੀਂ ਸਕੇਗਾ। ਮੈਨੂੰ ਅੱਜ ਤੁਸੀਂ ਵਧਾਈਆਂ ਦਿਓ। ਮੇਰੇ 4 ਪੁੱਤ ਸਨ, ਉਹਨਾਂ ਵਿੱਚੋਂ 2 ਅੱਜ ਮਾਨਵਤਾ ਦੇ ਲੇਖੇ ਲੱਗ ਗਏ ਨੇ। ਕਹਿਣ ਲੱਗੇ ਫਿਰ ਉਹ ਰਾਤ ਨੂੰ ਆਪਣੀ ਐਨੀ ਕਹਿ ਦਿੱਤਾ ਤੈਨੂੰ ਗੜੀ ਛੱਡ ਕੇ ਜਾਣਾ ਪਏਗਾ। ਜਦੋਂ ਗੜੀ ਛੱਡ ਕੇ ਗਿਆ ਉਹ ਉਦੋਂ ਵੀ ਜੈਕਾਰੇ ਲਾਉਂਦਾ ਗਿਆ। ਮੈਂ ਉਹਨੂੰ ਡੋਲਦਿਆਂ ਨਹੀਂ ਵੇਖਿਆ, ਪਰ ਹਾਂ ਮੈਂ ਵੀ ਤੈਨੂੰ ਅੱਗੇ ਤੋਰਨੀ ਹੈ, ਮੈਂ ਵੀ ਤੈਨੂੰ ਅੱਗੇ ਤੋਰਨੀ ਹੈ। ਕਹਿਣ ਲੱਗੇ ਤੂੰ ਕਿੱਥੇ ਭੇਜਣ ਲੱਗੀ ਹੈ? ਚਮਕੌਰ ਦੀ ਇਹ ਧਰਤੀ ਹੈ, ਤੂੰ ਕਿੱਥੇ ਭੇਜੇਂਗੀ? ਕਹਿਣ ਲੱਗੇ ਜਦੋਂ ਮੇਰੇ ਕੋਲ ਆਇਆ ਸੀ ਨਾ ਗੁਰੂ, ਉਹਦੇ ਨਾਲ ਕੁਝ ਸਿੰਘ ਵੀ ਸਨ, ਉਹਦੇ ਨਾਲ ਪੁੱਤ ਵੀ ਸਨ, ਭਾਵੇਂ ਸ਼ਹੀਦ ਹੋ ਗਏ। ਉਹ ਕੱਲਾ 3 ਸਿੱਖਾਂ ਦੇ ਸਮੇਤ ਨਿਕਲ ਗਿਆ। ਪਰ ਜਦੋਂ ਮਾਛੀਵਾੜੇ ਗਿਆ ਨਾ, ਮੈਂ ਸੁਣਿਆ ਉਦੋਂ ਕੱਲਾ ਸੀ। ਕਈ ਵਾਰੀ ਆਪਣੇ ਦਿਲ ਦੇ ਅਰਮਾਨ ਲੋਕਾਂ ਸਾਹਮਣੇ ਨਹੀਂ ਖੋਲਦਾ ਬੰਦਾ, ਲੁਕੋ ਲੈਂਦਾ। ਜਦੋਂ ਕੱਲਾ ਬੈਠਾ ਹੋਵੇਗਾ ਉਦੋਂ ਤੇ ਸਾਰਿਆਂ ਨੂੰ ਯਾਦ ਕਰਕੇ ਸ਼ਾਇਦ ਉਹ ਡੋਲਿਆ ਹੋਵੇ। ਤੂੰ ਮਾਛੀਵਾੜੇ ਦੀ ਧਰਤੀ ਨੂੰ ਜਾ ਕੇ ਪੁੱਛ। ਜਗਿਆਸੂ ਮਾਛੀਵਾੜੇ ਦੀ ਧਰਤੀ ਤੇ ਆ ਗਿਆ। ਸੁਣਿਆ ਤੇਰੇ ਕੋਲ ਮੇਰਾ ਗੁਰੂ ਗੋਬਿੰਦ ਸਿੰਘ ਆਇਆ ਸੀ। ਕਹਿਣ ਲੱਗੇ ਆਇਆ ਸੀ। ਕਹਿਣ ਲੱਗੇ ਵੀ ਇੱਥੇ ਕੁਝ ਪਾਲੋ ਰਹਿ ਕੇ ਗਿਆ, ਕੱਲਾ ਸੀ। ਤੂੰ ਉਹਨੂੰ ਠੰਡੇ ਹੌਂਕੇ ਭਰਦਿਆਂ ਸੁਣਿਆ ਹੋਵੇਗਾ, ਤੂੰ ਗਿਲੇ ਸ਼ਿਕਵੇ ਕਰਦਿਆਂ ਸੁਣਿਆ ਹੋਵੇਗਾ ਰੱਬ ਨਾਲ। ਕੋਈ ਉਹਨੂੰ ਕਿਸੇ ਵੇਲੇ ਅੱਖ ਵਿੱਚੋਂ ਅਥਰੂ ਡੁੱਲਦਾ ਵੇਖਿਆ ਹੋਵੇਗਾ। ਮਾਛੀਵਾੜੇ ਦੀ ਧਰਤੀ ਵੀ ਕੁਰਲਾ ਉੱਠੀ। ਕਹਿਣ ਲੱਗੀ ਕੀ ਦੱਸਾਂ, ਜਿਹੜਾ ਮਖਮਲੀ ਗੱਦਿਆਂ ਤੇ ਸੌਣ ਵਾਲਾ ਸੀ ਉਹ ਮੇਰੇ ਕੋਲ ਆ ਕੇ ਝਾੜੀਆਂ ਤੇ ਸੁੱਤਾ। ਜਿਹੜਾ ਲੋਕਾਂ ਨੂੰ ਪ੍ਰਸ਼ਾਦਾ ਛਕਾਉਣ ਵਾਲਾ ਸੀ ਉਹ ਮੇਰੇ ਕੋਲ ਆ ਕੇ ਭੁੱਖਾ ਸੁੱਤਾ। ਕੀ ਦੱਸਾਂ, ਜਿਹਦੇ ਤੀਰ ਨੂੰ ਵੀ ਸੋਨਾ ਲੱਗਿਆ ਹੁੰਦਾ ਸੀ ਉਹ ਦੁਸ਼ਮਣਾਂ ਦੇ ਤੀਰ ਮਾਰਨ ਲੱਗਿਆ ਵੀ ਇਹ ਸੋਚਦਾ ਸੀ ਇਹਨੂੰ ਕੋਈ ਕਫਨ ਪਾ ਦਿਓ। ਪਰ ਜਦੋਂ ਮੇਰੇ ਕੋਲ ਸੁੱਤਾ ਉਹਦੇ ਬੱਚਿਆਂ ਦੇ ਵੀ ਕਿਸੇ ਕਫਨ ਨਹੀਂ ਸੀ ਪਾਏ, ਉਹਦੇ ਕੋਲ ਉੱਪਰ ਲੈਣ ਜੋਗਾ ਕੱਪੜਾ ਵੀ ਨਹੀਂ ਸੀ। ਪਰ ਹਾਂ ਉਹਨੂੰ ਮੈਂ ਠੰਡੇ ਹੌਂਕੇ ਭਰਦਿਆਂ ਨਹੀਂ ਸੁਣਿਆ, ਉਹਨੂੰ ਆਪਣੇ ਮਿੱਤਰ ਪਿਆਰੇ ਨੂੰ ਸੁਨੇਹੇ ਦਿੰਦਿਆਂ ਸੁਣਿਆ ਸੀ ਵੀ ਰੱਬਾ ਮੇਰੇ ਰਾਮ ਰਾਏ ਜਿਉਂ ਰਾਖੈ ਤਿਉਂ ਰਹੀ ਹੈ। ਤੁਧ ਭਾਵੇ ਤਾਂ ਨਾਮ ਜਪਾਵੇ, ਸੁਖ ਤੇਰਾ ਦਿੱਤਾ ਨਹੀਂ ਹੈ। ਕਹਿਣ ਲੱਗੇ ਮੈਂ ਉਹਨੂੰ, ਉਹਦਾ ਸਾਥੀ ਆਇਆ, ਭਾਈ ਦਇਆ ਸਿੰਘ ਆਇਆ। ਭਾਈ ਦਇਆ ਸਿੰਘ ਆ ਕੇ ਅੰਮ੍ਰਿਤ ਵੇਲਾ ਹਲਕਾ ਜਿਹਾ ਚਾਨਣ ਹੋਣ ਲੱਗਾ। ਭਾਈ ਦਇਆ ਸਿੰਘ ਗੁਰੂ ਜੀ ਦੇ ਚਰਨਾਂ ਵਾਲੇ ਪਾਸੇ ਬੈਠ ਗਿਆ। ਗੁਰੂ ਜੀ ਦੇ ਚਰਨਾਂ ਵਿੱਚ ਛਾਲੇ ਪਏ ਹੋਏ ਨੇ। ਉਹ ਦੇਖ ਕੇ ਭਾਈ ਦਇਆ ਸਿੰਘ ਕੁਰਲਾ ਉੱਠਿਆ। ਉਹਦੀਆਂ ਭਾਈ ਦਇਆ ਸਿੰਘ ਦੀਆਂ ਅੱਖਾਂ ਤੋਂ ਤੇ ਅਥਰੂ ਗਿਰ ਗਏ। ਉਹ ਗੁਰੂ ਦੇ ਚਰਨਾਂ ਨੂੰ ਵੇਖ ਕੇ ਸੋਹਣੇ ਉਹਦੇ ਪੈਰ ਤੇ ਗੁਲਾਬੀ ਰੰਗ ਅੱਡੀਆਂ, ਅੱਡੀਆਂ ਚ ਖੂਬੀਆਂ ਨੇ ਸੂਲਾਂ ਵੱਡੋ ਵੱਡੀਆਂ। ਸੋਹਣੇ ਉਹਦੇ ਪੈਰ ਤੇ ਫੁਆਰੇ ਵਾਂਗੂ ਰਿਸਦੇ, ਨਵੇਂ ਛਾਲੇ ਬਣੀ ਜਾਣ ਪੁਰਾਣੇ ਜਾਣ ਫਿਸਦੇ। ਸੋਹਣੇ ਦੇ ਪੈਰਾਂ ਵਿੱਚੋਂ ਜਿਹੜਾ ਰਸ ਜਿਹਾ ਚੋਂਦਾ ਏ, ਮੈਨੂੰ ਲੱਗੇ ਪੈਰਾਂ ਰਾਹੀਂ ਅੱਲਾ ਮੀਆਂ ਰੋਂਦਾ ਏ। ਮੈਨੂੰ ਲੱਗਦਾ ਨਹੀਂ ਤੇਰੇ ਪੈਰਾਂ ਦੇ ਛਾਲਿਆਂ ਦਾ ਪਾਣੀ ਹੈ, ਮੈਨੂੰ ਤਾਂ ਲੱਗਦਾ ਰੱਬ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਅੱਲਾ ਮੀਆਂ ਵੀ ਅੱਜ ਰੋ ਪਿਆ। ਪਰ ਮੈਂ ਉਹਨੂੰ ਨਹੀਂ ਡੋਲਦਿਆਂ ਵੇਖਿਆ। ਜਦੋਂ ਦਇਆ ਸਿੰਘ ਦੀਆਂ ਅੱਖਾਂ ਤੋਂ ਅਥਰੂ ਕਰ ਰਹੇ ਸਨ ਤਾਂ ਉਦੋਂ ਗੁਰੂ ਗੋਬਿੰਦ ਸਿੰਘ ਦਇਆ ਸਿੰਘ ਨੂੰ ਗਲਵੱਕੜੀ ਪਾ ਕੇ ਕਹਿੰਦਾ, ਦਇਆ ਸਿੰਘਾ ਤੂੰ ਤੇ ਮੇਰਾ ਸਾਥੀ ਰਿਹਾ, ਤੂੰ ਕਿਉਂ ਡੋਲ ਗਿਆ? ਉਦੋਂ ਦਇਆ ਸਿੰਘ ਨੇ ਗੱਲ ਪੁੱਛੀ ਸੀ। ਕਹਿੰਦੇ ਪਾਤਸ਼ਾਹ ਮੈਨੂੰ ਇੱਕ ਗੱਲ ਦਾ ਜਵਾਬ ਦੇ, ਗਰੀਬ ਤੋਂ ਗਰੀਬ ਮਾਪੇ ਜੱਗ ਵਿੱਚ ਪਏ ਨੇ, ਪਰ ਕਫਨੋਂ ਬਗੈਰ ਪੁੱਤ ਦੱਸ ਕਿਹਦੇ ਗਏ ਨੇ। ਕਹਿੰਦੇ ਬੜੇ ਗਰੀਬ ਤੋਂ ਗਰੀਬ ਮਾਂ ਬਾਪ ਵੇਖੇ ਨੇ ਜਿਨ੍ਹਾਂ ਨੇ ਕੋਈ ਦਵਾਈ ਨਾ ਦੇ ਸਕਿਆ ਹੋਵੇ, ਕੋਈ ਪ੍ਰਸ਼ਾਦਾ ਨਾ ਦੇ ਸਕਿਆ ਹੋਵੇ, ਕੋਈ ਘਰ ਬਣਾ ਕੇ ਨਾ ਦੇ ਸਕਿਆ ਹੋਵੇ, ਪਰ ਮੈਂ ਇੰਨਾ ਗਰੀਬ ਨਹੀਂ ਦੇਖਿਆ
ਆਪਣੇ ਪੁੱਤਾਂ ਦੀਆਂ ਲਾਸ਼ਾਂ ਤੇ ਕਫਨ ਵੀ ਨਾ ਪਾ ਕੇ ਗਿਆ ਹੋਵੇ। ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ, ਉਹ ਬੱਚਿਆਂ ਦਾ ਦੁੱਖ ਤਾਂ ਪੰਖੇਰੂ ਵੀ ਨਹੀਂ ਚੱਲਦੇ, ਤੂੰ ਕਿਹੜੀ ਗੱਲ ਦੇ ਪਿੱਛੇ ਲੱਗਿਆ ਹੋਇਆ? ਕਹਿੰਦੇ ਉਹਨੇ ਦਇਆ ਸਿੰਘ ਨੂੰ ਕਿਹਾ ਸੀ, ਦਇਆ ਸਿੰਘਾ ਮੋਹ ਵਾਲੇ ਤਿਣਕੇ ਤਰੋੜ ਦੇ, ਕੌਮ ਦੇ ਸ਼ਹੀਦ ਨਹੀਂਓ ਕਫਨਾਂ ਨੂੰ ਲੋੜਦੇ। ਚੱਲ ਚੱਲੀਏ ਅੱਗੇ ਪਾਵਨ ਸਥਾਨ ਹਜੂਰ ਸਾਹਿਬ ਚਲੇ ਗਏ। ਉੱਥੇ ਜਦੋਂ ਸਾਰਿਆਂ ਨੂੰ ਉਸ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਿਆਰ ਕੀਤਾ, ਦਮਦਮਾ ਸਾਹਿਬ ਤੇ ਹਜੂਰ ਸਾਹਿਬ, ਉੱਥੇ ਪੁੱਛੀਏ ਵੀ ਤੇਰੇ ਕੋਲ ਮੇਰਾ ਦਾਤਾ ਆਇਆ ਸੀ। ਕਹਿਣ ਲੱਗੇ ਹੋ ਕੇ ਦੁਨੀਆ ਤੋਂ ਆਪਣੇ ਸਰੀਰ ਦਾ ਚੋਲਾ ਛੱਡ ਕੇ ਚਲਾ ਗਿਆ ਸੀ। ਆਓ ਪਿਆਰ ਵਾਲਿਓ, ਦੁਨੀਆ ਕੋਲ ਗੁਰੂ ਤਾਂ ਬਹੁਤ ਨੇ, ਕੋਈ ਸ਼ੱਕ ਨਹੀਂ, ਪਰ ਚੇਤਾ ਰੱਖਿਓ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ, ਤਵੱਜੋ ਦੇ ਕੇ ਸੁਣਿਓ। ਉਹ ਕਹਿੰਦੇ ਨੇ ਦੁਨੀਆ ਦੇ ਅੰਦਰ ਬਹੁਤ ਗੁਰੂ ਨੇ, ਪਰ ਸਿੱਖਾਂ ਮਾਣ ਕਰ, ਤੇਰੇ ਗੁਰੂ ਵਰਗਾ ਗੁਰੂ ਕਿਸੇ ਕੋਲ ਵੀ ਨਹੀਂ ਹੋ ਸਕਦਾ। ਵੈ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅੱਜ ਉਹਨਾਂ ਦਾ ਸ਼ਹੀਦੀ ਪੁਰਬ ਹੈ। ਸਤਿਗੁਰੂ ਕਿਰਪਾ ਕਰੇ, ਆਪਣੀ ਕੌਮ ਵਿੱਚ ਏਕਾ ਬਖਸ਼ੇ, ਸੁਪਨੇ ਸਾਕਾਰ ਹੋਣ, ਮਾਨਵਤਾ ਭਰੇ ਦੇ ਸਾਹ ਲਵੇ, ਬੇਗਮਪੁਰੇ ਦੀ ਵਾਸੀ ਬਣ ਜਾਏ। ਇੰਨੀਆਂ ਹੀ ਬੇਨਤੀਆਂ ਕਬੂਲ ਕਰਨਾ। ਸ਼ਾਮ ਦੇ ਸਮੇਂ ਵਿੱਚ ਹਾਜ਼ਰੀ ਭਰਾਂਗਾ। ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਇਤਿਹਾਸ ਦੇ ਨਾਲ ਆਪ ਸੰਗਤਾਂ ਨਾਲ ਕਥਾ ਸਾਂਝੀ ਕੀਤੀ। ਆਓ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਕਥਾ ਵਾਚਕ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਉਹ 11:35 ਤੱਕ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਉਸ ਉਪਰੰਤ ਕਵੀਸ਼ਰ ਭਾਈ ਜਸਵਿੰਦਰ ਸਿੰਘ ਜੀ ਉੱਪਰ ਆਪ ਸੰਗਤਾਂ ਦੇ ਨਾਲ ਕਵਿਸ਼ਰੀ ਨਾਲ ਸਾਂਝ ਪਾਉਣਗੇ। ਆਓ ਭਾਈ ਸਾਹਿਬ ਦੇ ਕੋਲੋਂ ਕਥਾ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੋ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੂ, ਤੋ ਠਾਕੁਰ ਊਚ ਭਗਵਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਿਸ਼ਾਲ ਬਾਣੀ, ਗੁਰੂ ਗੁਰੂ ਹੈ ਬਾਣੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰਮੁਖ ਪਿਆਰੇ ਸਤ ਸੰਗੀ ਜਨੋ, ਜਿੱਥੇ ਅੱਜ 6 ਸ੍ਰੀ ਅਖੰਡ ਪਾਠ ਸਾਹਿਬਾਨ ਦੇ ਭੋਗ ਪਏ ਹਨ, ਦੀਵਾਨ ਸਜਾਏ ਗਏ ਹਨ। ਆਓ ਉੱਥੇ ਹੀ ਅੱਜ ਜੋ ਸਿੱਖ ਕੌਮ ਦੇ ਅੰਦਰ ਦਿਹਾੜਾ ਮਨਾਇਆ ਜਾ ਰਿਹਾ ਹੈ, ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਜੋਤੀ ਜੋਤ ਦਿਹਾੜਾ ਹੈ। ਆਓ ਕੁਝ ਮਿੰਟ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਤਿਹਾਸ ਦੇ ਨਾਲ, ਬਾਣੀ ਦੇ ਨਾਲ ਸਾਂਝ ਪਾਈਏ ਜੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਜੀਵਨ ਦਾ ਸਫ਼ਰ ਪਟਨੇ ਦੀ ਧਰਤੀ ਤੋਂ ਆਰੰਭ ਹੋਇਆ। ਸਤਿਗੁਰਾਂ ਨੇ ਆਪਣੇ ਜੀਵਨ ਦੇ ਪਹਿਲੇ 5 ਸਾਲ ਉਥੇ ਜਿਹੜੇ ਨੇ ਗੁਜ਼ਾਰੇ। ਬਾਲ ਲੀਲਾ ਬਹੁਤ ਇਤਿਹਾਸ ਹੈ, ਉਥੋਂ ਦਾ ਵੀ ਸਤਿਗੁਰਾਂ ਨੇ ਕਈ ਕੌਤਕ ਕੀਤੇ, ਕਿਰਪਾ ਕੀਤੀ, ਰਹਿਮਤ ਕੀਤੀ।
ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਆਏ। ਹਾਲੀ ਛੋਟੇ ਸਨ, 9 ਸਾਲ ਦੀ ਉਮਰ ਸੀ ਜਿਸ ਵਕਤ ਕਸ਼ਮੀਰ ਤੋਂ ਚੱਲ ਕੇ ਪੰਡਤ ਆਏ ਨੇ ਤੇ ਆਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਕਰਲਾਉਣ ਲੱਗੇ, ਬੇਨਤੀਆਂ ਕਰਨ ਲੱਗੇ। ਤੇ ਉਸ ਵਕਤ 9 ਸਾਲ ਦੀ ਉਮਰ ਹੈ। ਕਲਗੀਧਰ ਪਾਤਸ਼ਾਹ ਜੀ ਪੁੱਛਦੇ ਨੇ, ਪਿਤਾ ਜੀ ਇਹ ਕੌਣ ਲੋਕ ਨੇ, ਕਿਉਂ ਰੋਂਦੇ ਨੇ, ਕਿਉਂ ਕਰਲਾਉਂਦੇ ਨੇ? ਤੇ ਉਸ ਵਕਤ ਸਤਿਗੁਰਾਂ ਨੇ ਕਿਹਾ, ਕਹਿਣ ਲੱਗੇ ਇਹ ਕਸ਼ਮੀਰ ਤੋਂ ਚੱਲ ਕੇ ਪੰਡਤ ਆਏ ਨੇ, ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਜਨੇਊ ਖਤਰੇ ਵਿੱਚ ਹੈ, ਧੋਤੀ ਖਤਰੇ ਵਿੱਚ ਹੈ, ਬੋਧੀ ਖਤਰੇ ਵਿੱਚ ਹੈ। ਤੇ ਇਹਨਾਂ ਨੂੰ ਕੋਈ ਕਾਮਲ, ਕੋਈ ਪੁੱਜਿਆ ਹੋਇਆ, ਕੋਈ ਮਹਾਂਪੁਰਖ, ਕੋਈ ਇਹਨਾਂ ਦੀ ਬਾਹ ਫੜੇ, ਕੋਈ ਸੰਪੂਰਨ ਬਾਹ ਫੜੇ ਤਾਂ ਇਹਨਾਂ ਦਾ ਧਰਮ ਬਚ ਸਕਦਾ ਹੈ। ਉਸ ਵਕਤ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ 9 ਸਾਲ ਦੀ ਉਮਰ, ਮਹਾਰਾਜ ਨੇ ਕਿਹਾ, ਸੱਚੇ ਪਾਤਸ਼ਾਹ ਪਿਤਾ ਜੀ ਆਪ ਜੀ ਨਾਲੋਂ ਬਲੀ ਹੋਰ ਕੌਣ ਹੋ ਸਕਦਾ ਹੈ, ਪੂਰਾ ਕੌਣ ਹੋ ਸਕਦਾ ਹੈ, ਆਪ ਜੀ ਇਹਨਾਂ ਦੀ ਬਾਹ ਫੜੋ। ਉਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਸ ਵਕਤ ਦਿੱਲੀ ਨੂੰ ਚੱਲੇ ਨੇ ਸ਼ਹੀਦੀ ਦੇਣ ਵਾਸਤੇ, 9 ਸਾਲ ਦੀ ਉਮਰ ਹੈ। ਕਲਗੀਧਰ ਪਾਤਸ਼ਾਹ ਜੀ ਜਦੋਂ ਗੁਰਗੱਦੀ ਦੇ ਉੱਤੇ ਬਿਰਾਜਮਾਨ ਕਰ ਗਏ ਹਨ, 9 ਸਾਲ ਦੀ ਉਮਰ ਵਿੱਚ ਅਗਵਾਈ ਕਰਨੀ ਸ਼ੁਰੂ ਕਰ ਦਿੱਤੀ। ਆਪਾਂ ਸਾਰੇ ਇਤਿਹਾਸ ਜਾਣਦੇ ਹਾਂ, ਸਤਿਗੁਰਾਂ ਨੇ ਆਪਣੇ ਜੀਵਨ ਦੇ ਵਿੱਚ, ਇਤਿਹਾਸਕਾਰਾਂ ਨੇ 14 ਔਰ 16 ਜੰਗਾਂ ਲਿਖੀਆਂ ਨੇ। 14 ਲੜਾਈਆਂ, ਜੰਗਾਂ ਜਿਹੜੀਆਂ ਨੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਲੜੀਆਂ, ਔਰ ਜਿੰਨੀਆਂ ਵੀ ਜੰਗਾਂ ਲੜੀਆਂ ਸਾਰੀਆਂ ਦੀਆਂ ਸਾਰੀਆਂ ਜਿੱਤੀਆਂ। ਮਹਾਰਾਜ ਜੀ ਨੇ ਜਿੰਨੀਆਂ ਜੰਗਾਂ ਲੜੀਆਂ ਸਾਰੀਆਂ ਦੀਆਂ ਸਾਰੀਆਂ ਜਿੱਤੀਆਂ। ਉਸ ਤੋਂ ਬਾਅਦ ਸਤਿਗੁਰਾਂ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਐਡਾ ਵੱਡਾ ਪਰਉਪਕਾਰ ਕੀਤਾ, ਜਿਹੜੀ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਅੰਮ੍ਰਿਤ ਦੇ ਦਾਤੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ। ਜਿਸ ਵਕਤ ਸਾਰਾ ਪੰਥ ਇਕੱਠਾ ਹੋਇਆ, ਸਾਰਿਆਂ ਨੂੰ ਇਕੱਠਿਆਂ ਕਰਕੇ ਸਤਿਗੁਰਾਂ ਨੇ ਕਿਰਪਾ ਕੀਤੀ, ਰਹਿਮਤ ਕੀਤੀ। 5 ਸਿੰਘਾਂ ਦੇ ਸਿਰ ਮੰਗੇ, ਸਿੰਘਾਂ ਨੇ ਸਿਰ ਦਿੱਤੇ। ਸਤਿਗੁਰਾਂ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ 5 ਪਿਆਰੇ ਸਾਹਿਬਾਨ ਸਾਜ ਕੇ ਉਸ ਤੋਂ ਬਾਅਦ ਮਹਾਰਾਜ ਨੇ ਆਪ ਅੰਮ੍ਰਿਤ ਦੀ ਦਾਤ ਲਈ। ਤੇ ਉਸ ਵਕਤ ਸਤਿਗੁਰਾਂ ਨੇ ਕਿਰਪਾ ਕੀਤੀ, ਸਾਹਿਬਾਂ ਨੇ ਕਿਹਾ ਜਿਤਨੀਆਂ ਬੱਚੀਆਂ ਨੇ ਆਪਣੇ ਨਾਮ ਦੇ ਨਾਲ ਕੌਰ ਅਤੇ ਸਿੰਘ ਜਿਹੜੇ ਨੇ ਆਪਣੇ ਨਾਮ ਦੇ ਨਾਲ ਸਿੰਘ ਲਫ਼ਜ਼ ਜਿਹੜਾ ਹੈ ਜ਼ਰੂਰ ਵਰਤਣਾ ਹੈ। ਜਦੋਂ ਆਪਾਂ ਇਤਿਹਾਸ ਪੜ੍ਹਦੇ, ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਇਹ ਲਾਜ਼ਮੀ ਕੀਤਾ। ਪਰ ਅੱਜ ਜਦੋਂ ਸਾਡੇ ਵਿੱਚ ਕੁਝ ਘਾਟਾਂ ਆ ਗਈਆਂ ਨੇ, ਜਦੋਂ ਆਪਾਂ ਆਪਣਾ ਨਾਮ ਲਿਖਦੇ ਹਾਂ ਤੇ ਕਈ ਵਾਰੀ ਬੋਲਣ ਵਿੱਚ ਵੀ ਤੇ ਲਿਖਣ ਵਿੱਚ ਵੀ ਆਪਣੇ ਨਾਲੋਂ ਕਈ ਜਿਹੜਾ ਸਿੰਘ ਲਫ਼ਜ਼ ਨਹੀਂ ਬੋਲਦੇ। ਹਾਲੀ ਕਿ ਆਪਣੀ ਗੋਤ ਹੋਰ ਚੀਜ਼ਾਂ ਉਹਦੀ ਜਗ੍ਹਾ ਤੇ ਆਪਾਂ ਬੋਲ ਦਿੰਦੇ ਹਾਂ ਕਿ ਫਲਾਨਾ ਆਏ, ਫਲਾਨਾ ਆਏ। ਸਿੰਘ ਲਫ਼ਜ਼ ਜਿਹੜਾ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਉਹ ਨਾਲੋਂ ਕੱਟੀ ਜਾਂਦੇ। ਇੱਥੋਂ ਤੱਕ ਕਿ ਬਹੁਤ ਲੋਕ ਐਸੇ ਵੀ ਮੈਂ ਵੇਖੇ ਨੇ ਜਿਨ੍ਹਾਂ ਡਾਕੂਮੈਂਟਾਂ ਦੇ ਉੱਤੇ, ਆਪਣੇ ਪਾਸਪੋਰਟਾਂ ਦੇ ਉੱਤੇ ਆਪਣੀ ਗੋਤ ਤੇ ਨਿੱਕਾ ਨਾਮ ਜਿਹੜਾ ਉਹੀ ਲਿਖਾਇਆ ਹੋਇਆ, ਸਿੰਘ ਲਫ਼ਜ਼ ਨਹੀਂ ਵਿੱਚ ਲਿਖਿਆ। ਸਿੰਘ ਲਫ਼ਜ਼ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਦਿੱਤਾ ਹੈ ਤੇ ਸਾਨੂੰ ਫਖਰ ਹੈ, ਮਾਣ ਹੈ। ਸਤਿਗੁਰਾਂ ਨੇ ਸਾਨੂੰ ਸਿੰਘ ਬਣਾਇਆ, ਸ਼ੇਰ ਬਣਾਇਆ ਤੇ ਆਪਣੇ ਨਾਮ ਦੇ ਨਾਲ ਕਦੇ ਵੀ ਜਿਹੜਾ ਹੈ ਉਹ ਸਿੰਘ ਲਫ਼ਜ਼ ਜਿਹੜਾ ਕੱਟਣਾ ਨਹੀਂ ਚਾਹੀਦਾ। ਤੇ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਨੰਦੇੜ ਦੀ ਧਰਤੀ ਤੇ ਮਹਾਰਾਜ ਜੀ ਨੇ 52 ਬਚਨ ਕੀਤੇ ਸਨ, ਉਹਨਾਂ ਦੇ ਵਿੱਚ ਮਹਾਰਾਜ ਨੇ ਇਹ ਵੀ ਬਚਨ ਕੀਤਾ ਸੀ ਕਿ ਜਦੋਂ ਕਿਸੇ ਨੂੰ ਬੁਲਾਉਣਾ ਹੈ ਉਹਦਾ ਪੂਰਾ ਨਾਂ ਲੈ ਕੇ ਬੁਲਾਉਣਾ ਹੈ, ਛੋਟਾ ਨਾਂ ਲੈ ਕੇ ਨਹੀਂ ਬੁਲਾਉਣਾ, ਪੂਰਾ ਨਾਂ ਲੈ ਕੇ ਬੁਲਾਉਣਾ ਹੈ। ਪਿਆਰਿਓ, ਸਤਿਗੁਰਾਂ ਨੇ ਸਾਡੇ ਉੱਤੇ ਐਸੀ ਕਿਰਪਾ ਕੀਤੀ, ਰਹਿਮਤ ਕੀਤੀ ਹੈ। ਇੱਕ ਵਾਰੀ
ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ, ਉੱਥੇ ਇੱਕ ਛੋਟੀ ਜੀ ਨਦੀ ਲੰਘਦੀ ਹੈ ਚਰਨ ਗੰਗਾ। ਮਹਾਰਾਜ ਜੀ ਉੱਥੇ ਟਹਿਲ ਰਹੇ ਨੇ, ਉਹਦੇ ਕੰਢੇ ਕੰਢੇ ਤੇ ਜਾ ਰਹੇ ਨੇ। ਸਤਿਗੁਰਾਂ ਦੇ ਹੱਥ ਦੇ ਵਿੱਚ ਇੱਕ ਨਿੱਕਾ ਜਿਹਾ ਪੱਥਰ ਹੈ। ਉਹ ਪੱਥਰ ਨੂੰ ਸਤਿਗੁਰੂ ਜੀ ਕਦੀ ਉਸ ਹੱਥ ਵਿੱਚ ਕਰਦੇ ਨੇ, ਕਦੀ ਉਸ ਹੱਥ ਵਿੱਚ ਉਛਾਲਦੇ ਨੇ, ਏਦਾਂ ਗੇਂਦ ਦੀ ਤਰ੍ਹਾਂ, ਕਦੀ ਉਸ ਹੱਥ ਵਿੱਚ ਕਦੀ ਉਸ ਹੱਥ ਵਿੱਚ। ਪਿੱਛੇ ਪਿੱਛੇ ਕੁਝ ਸਿੰਘ ਜਾ ਰਹੇ ਨੇ, ਭਾਈ ਦਇਆ ਸਿੰਘ ਜੀ, ਹੋਰ ਕੁਝ ਸਿੰਘ ਨੇ ਨਾਲ ਨਾਲ ਤੁਰੇ ਜਾਂਦੇ ਨੇ। ਸਤਿਗੁਰਾਂ ਦੇ ਹੱਥੋਂ ਉਹ ਪੱਥਰ ਡਿੱਗ ਪਿਆ। ਪੱਥਰ ਜਦੋਂ ਹੱਥੋਂ ਛੁੱਟਿਆ, ਉਹ ਰਿੜਦਾ ਗਿਆ ਨਵਾਣ ਵਾਲੇ ਪਾਸੇ ਨੂੰ ਜਾ ਕੇ ਨਦੀ ਵਿੱਚ, ਪਾਣੀ ਦੇ ਵਿੱਚ ਡੁੱਬ ਗਿਆ। ਮਹਾਰਾਜ ਜੀ ਨੇ ਸਿੱਖਾਂ ਨੂੰ ਪੁੱਛਿਆ, ਕਹਿਣ ਲੱਗੇ ਇਹ ਪੱਥਰ ਪਾਣੀ ਵਿੱਚ ਕਿਉਂ ਡੁੱਬ ਗਿਆ? ਕਿਸੇ ਨੇ ਕਿਹਾ ਮਹਾਰਾਜ ਪੱਥਰ ਭਾਰਾ ਹੁੰਦਾ ਹੈ, ਪਾਣੀ ਹੌਲਾ ਹੁੰਦਾ, ਤਾਂ ਕਰਕੇ ਵਿੱਚ ਡੁੱਬ ਗਿਆ। ਕਿਸੇ ਨੇ ਕੋਈ ਦਲੀਲ ਦਿੱਤੀ। ਜਿਸ ਵਕਤ ਭਾਈ ਦਇਆ ਸਿੰਘ ਜੀ ਪਿੱਛੇ ਆ ਰਹੇ ਨੇ, ਭਾਈ ਦਇਆ ਸਿੰਘ ਜੀ ਨੂੰ ਪੁੱਛਿਆ, ਭਾਈ ਦਇਆ ਸਿੰਘ ਜੀ ਇਹ ਪੱਥਰ ਪਾਣੀ ਵਿੱਚ ਕਿਉਂ ਡੁੱਬ ਗਿਆ? ਭਾਈ ਦਇਆ ਸਿੰਘ ਜੀ ਦੋਵੇਂ ਹੱਥ ਜੋੜ ਕੇ ਖਲੋ ਕੇ ਕਹਿਣ ਲੱਗੇ, ਮਹਾਰਾਜ ਮੈਨੂੰ ਕੁਝ ਨਹੀਂ ਪਤਾ, ਮੈਂ ਕੁਝ ਨਹੀਂ ਜਾਣਦਾ, ਮੈਨੂੰ ਇਹ ਨਹੀਂ ਪਤਾ ਕਿ ਪਾਣੀ ਹੌਲਾ ਹੁੰਦਾ ਹੈ, ਪੱਥਰ ਭਾਰਾ ਹੁੰਦਾ, ਤਾਂ ਡੁੱਬ ਗਿਆ। ਮਹਾਰਾਜ ਮੈਂ ਕੁਝ ਨਹੀਂ ਜਾਣਦਾ, ਮੈਂ ਤੇ ਸਿਰਫ ਇੰਨਾ ਜਾਣਦਾ ਹੈ ਕਿ ਜਿਹੜਾ ਮੇਰੇ ਗੁਰੂ ਦੇ ਹੱਥੋਂ ਛੁੱਟ ਗਿਆ, ਗੁਰੂ ਦੇ ਹੱਥੋਂ ਡਿੱਗ ਪਿਆ, ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ। ਜਿਹਨੇ ਗੁਰੂ ਦਾ ਪੱਲਾ ਛੱਡ ਦਿੱਤਾ, ਗੁਰੂ ਤੋਂ ਦੂਰ ਹੋ ਗਿਆ, ਪੱਥਰ ਤੇ ਉਹ ਨਦੀ ਦੇ ਪਾਣੀ ਵਿੱਚ ਡੁੱਬਾ ਸੀ, ਇਹ ਬੰਦਾ ਜਿਹੜਾ ਸੰਸਾਰ ਸਾਗਰ ਵਿੱਚ ਡੁੱਬ ਜਾਂਦਾ ਹੈ, ਇਹ ਵਿਕਾਰਾਂ ਵਿੱਚ ਡੁੱਬ ਜਾਂਦਾ ਹੈ, ਇਹ ਵਿਸ਼ਿਆਂ ਵਿਕਾਰਾਂ ਵਿੱਚ, ਕੁਕਰਮਾਂ ਦੇ ਵਿੱਚ ਡੁੱਬ ਜਾਂਦਾ ਹੈ ਜਦੋਂ ਗੁਰੂ ਦਾ ਪੱਲਾ ਛੱਡ ਦਵੇ। ਤੇ ਜਿੰਨਾ ਚਿਰ ਗੁਰੂ ਦਾ ਪੱਲਾ ਨਹੀਂ ਛੱਡਦਾ, ਜਿਨੇ ਗੁਰੂ ਦਾ ਪੱਲਾ ਫੜਿਆ ਹੈ, ਉਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਵੇਂ ਭਾਈ ਜੋਗੇ ਦੇ ਅੱਗੇ ਉੱਥੇ ਪਹਿਰਾ ਲਾ ਕੇ ਖੜ ਗਏ ਸੀ ਹੁਸ਼ਿਆਰਪੁਰ ਦੀ ਧਰਤੀ ਦੇ ਉੱਤੇ। ਮਹਾਰਾਜ ਨੇ ਵੇਸਵਾ ਦੇ ਚਬਾਰੇ ਵਿੱਚ ਨਹੀਂ ਜਾਣ ਦਿੱਤਾ, ਆਪ ਸਾਰੀ ਰਾਤ ਪਹਿਰੇ ਤੇਰੇ ਡਾਂਗ ਲੈ ਕੇ ਉੱਥੇ ਖੜ ਗਏ। ਜਿਨੇ ਗੁਰੂ ਦਾ ਪੱਲਾ ਫੜਿਆ, ਗੁਰੂ ਫਿਰ ਉਹਨੂੰ ਕਦੇ ਵੀ ਡੁੱਬਣ ਨਹੀਂ ਦਿੰਦਾ ਵਿਕਾਰਾਂ ਵਿੱਚ, ਗੁਰੂ ਉਹਨੂੰ ਬਚਾ ਲੈਂਦਾ ਹੈ, ਗੁਰੂ ਉਹਦੀ ਰੱਖਿਆ ਕਰਦਾ ਹੈ, ਤੇ ਗੁਰੂ ਦੀ ਯਾਦ ਉਹਨੂੰ ਜਿਹੜੀ ਹੈ ਹਮੇਸ਼ਾ ਆਉਂਦੀ ਰਹਿੰਦੀ, ਜਿਹੜਾ ਗੁਰੂ ਦੇ ਨਾਲ ਜੁੜਿਆ ਰਹਿੰਦਾ ਹੈ। ਆਓ ਪਿਆਰਿਓ, ਗੁਰੂ ਨਾਲ ਜੁੜੀਏ, ਸ਼ਬਦ ਨਾਲ ਜੁੜੀਏ, ਤਾਂ ਸਤਿਗੁਰੂ ਜੀ ਕਿਰਪਾ ਕਰਨਗੇ, ਰਹਿਮਤ ਕਰਨਗੇ। ਇੱਕ ਮਿੰਟ ਅਖੀਰ ਦੇ ਵਿੱਚ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵੱਡਾ ਉਪਰਾਲਾ ਪ੍ਰੋਜੈਕਟ ਚਲਾਇਆ ਜਾ ਰਿਹਾ ਹੈ, ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਦੀ ਉਸਾਰੀ ਹੋ ਰਹੀ ਹੈ, ਲਗਭਗ ਕੰਪਲੀਟ ਹੋਣ ਵਾਲੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਹਾਲੀ ਤੱਕ ਸੇਵਾ ਵਿੱਚ ਹਿੱਸਾ ਨਹੀਂ ਪਾਇਆ, ਉਹ ਵੱਧ ਚੜ੍ਹ ਕੇ ਜ਼ਰੂਰ ਸੇਵਾ ਵਿੱਚ ਹਿੱਸਾ ਪਾਓ, ਕਿਉਂਕਿ ਇਹ ਕਾਰਜ ਜਿਹੜਾ ਕੰਮ ਜਿਹੜਾ ਕਿਸੇ ਦਾ ਪਰਸਨਲ ਨਹੀਂ, ਇਹ ਗੁਰੂ ਦਾ ਕੰਮ ਹੈ। ਗੁਰਦੁਆਰਾ ਸਾਹਿਬ ਜਿਹੜਾ ਹੈ ਇਹ ਸਾਰੀ ਸੰਗਤ ਦਾ ਸਾਂਝਾ ਹੈ, ਇਹ ਕਿਸੇ ਦਾ ਨਹੀਂ, ਇਹ ਸਾਰੀ ਸੰਗਤਾਂ ਦਾ ਵਾਸਤੇ ਹੈ। ਤੇ ਆਉਣ ਵਾਲੀਆਂ ਸਾਡੀਆਂ ਪਨੀਰੀਆਂ, ਸਾਡੇ ਬੱਚੇ ਸਾਰਿਆਂ ਨੇ ਇੱਥੇ ਜਿਹੜਾ ਹੈ ਆਉਣਾ ਹੈ, ਸਾਰਿਆਂ ਨੇ ਬਿਲਡਿੰਗ ਨੂੰ ਵਰਤਣਾ ਹੈ। ਗੁਰੂ ਦੀ ਬਿਲਡਿੰਗ, ਗੁਰੂ ਦਾ ਗੁਰਦੁਆਰਾ, ਗੁਰੂ ਦਾ ਘਰ ਹੈ, ਸਾਰੀ ਸੰਗਤ ਦਾ ਆਪਣਾ ਘਰ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ, ਜਿਨ੍ਹਾਂ ਹਾਲੀ ਤੱਕ ਸੇਵਾ ਵਿੱਚ ਹਿੱਸਾ ਨਹੀਂ ਪਾਇਆ ਉਹ ਜ਼ਰੂਰ ਪਾਉਣ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਕਥਾਵਾਚਕ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਅੰਮ੍ਰਿਤ ਬਾਣੀ ਕੀ ਕਥਾ ਸਰਪਣ ਕਰਾਈ। ਆਓ ਦਾਸ ਬੇਨਤੀ ਕਰਦਾ ਕਿ ਵਿਸ਼ੇ ਭਾਈ ਜਸਵਿੰਦਰ ਸਿੰਘ ਜੀ ਤੇ ਭਾਈ ਤਲੋਚਨ ਸਿੰਘ ਜੀ ਉਹ 11:50 ਤੱਕ ਆਪ ਸੰਗਤਾਂ ਨੂੰ ਵਿਸ਼ੀ ਸਰਪਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਗੀ ਵਾਲਿਆ ਤੇਰੀਆਂ ਕਰਨੀਆਂ ਨੇ, ਸਾਡਾ ਸੰਗਲ ਗੁਲਾਮੀ ਦਾ ਤੋੜ ਦਿੱਤਾ। ਮੇਲ ਜੋੜ ਕੇ ਚੌਹਾਂ ਸਰੈਣੀਆਂ ਨੂੰ, ਨਵੀਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈਓ, ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ। ਤੇ ਦੂਜੇ ਕਿਰਪਾਨ ਦੇ ਕੇ ਭਗਤੀ ਸ਼ਕਤੀ ਨੂੰ ਇਕੱਠਿਆਂ ਜੋੜ ਦਿੱਤਾ। ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀਆਂ ਗੁਰੂ ਕੀਆਂ ਗੁਰਸਿੱਖ ਸੰਗਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀਆਂ ਗੁਰੂ ਕੀਆਂ ਗੁਰਸਿੱਖ ਸੰਗਤਾਂ, ਪਿਆਰ ਵਿੱਚ ਆਓ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਦਾ ਜੋਤੀ ਜੋਤ ਸਮਾਉਣ ਦਾ ਦਿਹਾੜਾ ਹੈ, ਕਲਗੀਆਂ ਵਾਲੇ ਪਾਤਸ਼ਾਹ ਨੰਦੇੜ ਦੀ ਧਰਤੀ ਤੇ ਨੇ। ਮੈਂ ਬਹੁਤਾ ਲੰਮਾ ਨਾ ਜਾਵਾਂ। ਨੰਦੇੜ ਦੀ ਧਰਤੀ ਤੇ ਕਲਗੀਧਰ ਸੱਚੇ ਪਾਤਸ਼ਾਹ ਪੁੱਤਰਾਂ ਦੇ ਦਾਨੀ ਸਾਰਾ ਸਰਵੰਸ ਵਾਰ ਕੇ ਨੰਦੇੜ ਦੀ ਧਰਤੀ ਤੇ ਪਹੁੰਚੇ ਨੇ। ਇਧਰੋਂ ਸਰਹੰਦ ਦਾ ਸੂਬੇਦਾਰ ਵਜੀਦ ਖਾਨ ਤੇ ਸੁੱਚਾ ਨੰਦ ਨੇ ਇਹਨਾਂ ਦੇ ਨਾਲ ਦੋ ਪਠਾਣਾਂ ਨੂੰ ਕਾਇਮ ਕੀਤਾ ਕਿ 10ਵੇਂ ਪਾਤਸ਼ਾਹ ਤੇ ਜਦੋਂ ਵੀ ਟਾਈਮ ਲੱਗੇ ਤੁਸੀਂ ਇਸ ਖੰਜਰ ਦਾ ਵਾਰ ਕਰਨਾ। ਗੁੱਲ ਖਾਂ ਤੇ ਜਮਸ਼ੈਦ ਖਾਂ ਐਨ ਪੂਰੇ ਸਿੰਘਾਂ ਦੇ ਵਿੱਚ ਰਲ ਮਿਲ ਗਏ, ਪਰ ਉਹ ਪਾਪੀ ਇਹੋ ਜਿਹਾ ਕਾਰਾ ਕਰ ਗਏ। ਕਲਗੀਧਰ ਸੱਚੇ ਪਾਤਸ਼ਾਹ ਤੰਬੂ ਦੇ ਵਿੱਚ ਆਰਾਮ ਕਰ ਰਹੇ ਸਨ ਤੇ ਪਹਿਰੇ ਵਾਲੇ ਵੀ ਜਮਸ਼ੈਦ ਖਾਨ ਨੇ ਖੱਬੀ ਬੱਖੀ ਦੇ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਦੇ ਉਹ ਖੰਜਰ ਮਾਰੀ ਜਿਹਨੂੰ ਬਹੁਤ ਗਹਿਰੀ ਪਾਨ ਸੀ, ਜ਼ਹਿਰੀ ਪਾਨ। ਉਸ ਵੇਲੇ ਦੀ ਇਹ ਕਵਿਤਾ ਆ, ਕਹਿ ਕੇ ਤੁਹਾਡੇ ਤੋਂ ਖਿਮਾ ਦੀ ਜਾਂਚ ਖੁੱਲ ਜਾਣਾ। ਜਿਵੇਂ ਜਮਸ਼ੈਦ ਖਾਨ ਤੇ ਗੁੱਲ ਖਾਨ ਨੇ ਕਲਗੀਆਂ ਵਾਲੇ ਪਾਤਸ਼ਾਹ ਤੇ ਵਾਰ ਕੀਤਾ, ਉਸ ਵੇਲੇ ਦੀ ਕਵਿਤਾ ਤੁਹਾਡੇ ਸਾਹਮਣੇ ਕਹਿ ਕੇ ਇਉਂ ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦਾ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦਾ। ਦਿਨ ਸਾਰਾ ਬੀਤ ਗਿਆ, ਪੈ ਗਈ ਰਾਤਨ ਭਾਗਣ ਆ ਕੇ। 10ਵੇਂ ਗੁਰ ਸੁੱਤੇ ਸੀ, ਤੰਬੂ ਵਿੱਚ ਪਾਲਣਗੇ ਤੇ ਜਾ ਕੇ। ਗੁੱਲ ਖਾਂ ਜਮਸ਼ੈਦ ਦੋਵੇਂ ਸੋਚਣ ਕਿਵੇਂ ਢੰਗ ਬਣਾਣਾ, ਕਰ ਦਿੱਤਾ ਧੋਖੇ ਨਾ 10ਵੇਂ ਗੁਰਾਂ ਤੇ ਵਾਰ ਪਠਾਣਾ। ਸਾਰਾ ਬੀਤ ਗਿਆ, ਪੈ ਗਈ ਰਾਤਨ ਭਾਗਣ ਆ ਕੇ। 10ਵੇਂ ਗੁਰ ਸੁੱਤੇ ਸੀ, ਤੰਬੂ ਵਿੱਚ ਪਾਲਣਗੇ ਤੇ ਜਾ ਕੇ। ਗੁੱਲ ਖਾਂ ਜਮਸ਼ੈਦ ਦੋਵੇਂ ਸੋਚਣ ਕਿਵੇਂ ਢੰਗ ਬਣਾਣਾ, ਕਰ ਦਿੱਤਾ ਧੋਖੇ ਨਾ 10ਵੇਂ ਗੁਰਾਂ ਤੇ ਵਾਰ ਪਠਾਣਾ। ਦਿਨਾਂ ਤੂੰ ਫਿਰਦੇ ਸੀ, ਜਿਹੜੇ ਦੁਸ਼ਟ ਕਰਨ ਨੂੰ ਕਾਰੇ।
बस मौका मिलद्या ही आ गए तंबू बिच हथियारे। दुश्मन ना मित बने कह गया हर एक कथन सियाणा। कर दिता धोखे ना दसवें गुरां ते वार पठाना। दर्जी आ रही सी हले नहीं सतगुर जी सुते फड़ खंजर जाल मने करता बार गुरां दे उत्ते। अख दे पलकारे चे वरत्याण साहब ते पाना। कर दिता धोखे ना दसवें गुरां ते वार पठाना। वार सतगुरां ते दौड़न जद ये जालम लगा झट उछड़ शेर वांगू सतगुर फड़िया उसदा झग्गा। मारिया ललकारा है दस हुण किधर जालमा जाना। मारिया ललकारा है दस हुण किधर जालमा जाना। कर दिता धोखे ना दसवें गुरां ते वार पठाना। वार वार सतगुरां ने उसनू तेग नाल झटकाया नस रहे दूसरे नू पल विच आण सिंघां ने ढाया। पर बीते वेले ने पर बीते वेले ने मुड़नी हथ दोबारा आना। कर दिता धोखे ना दसवें गुरां ते वार पठाना। अकेल लकारे नू हो गए खबरदार सिंह सारे जद तंबू विच पड़े पापण वरत गए सी कारे। जद वेख्या सिंघां ने जद वेख्या सिंघां ने सब नू भुल गया पीना खाना। कर दिता धोखे ना दसवें गुरां ते वार पठाना। सब बिच सकंटां दे कट्ठे हो गए सी सिंह सारे सतगुर दे जिस्म विचों वगदा तकिया खून पारे। पै गया जरनैल सिंघा दिल विच सिंघां नू पछताना। कर दिता धोखे ना दसवें गुरां ते वार पठाना। तेरे जही कुर्बानी नू करन वाला अजे तीक नहीं होया जहान उत्ते जुल्म सितम नू वेख के दुख जरना डट जान वाला निशान उत्ते कलगियां वाले पातशाह ते इन्हां दो पठाणा ने खंजर दा वार कीता। ओ वार एडा गहरा कर गए कि जेड़ा मुड़ के ओ जख्म ठीक ना हो सकिया। इस तो अगे दा प्रसंग तुहाडे सामने फिर पेश करांगे। गुरु कीआं संगतां दा प्रबंधकां दा बहुत बहुत धन्नवाद। सतगुर सच्चे पातशाह चढ़दी कला रखण भुल चुकदी खेमा गज वज के बुलाओ फतेह आखो वाहिगुरु जी का खालसा वाहिगुरु जी की फतेह। अब तेरी वड्याई कोई नाम न जाने।
मेरा। बोलना जी सतनाम श्री वाहिगुरु। सतनाम श्री वाहिगुरु दीनी ताप निवारण हारा दुख हंता सुख रास्ता को बिघन ना को लागे जाके प्रभु आगे अरदास। अरदास ओंकार श्री वाहिगुरु जी की फतेह। श्री भगवती जी सहाय वार श्री भगवती जी की पातशाही दसवीं प्रथम भगवती स्मृत है। गुरु नानक लई ध्याए फिर अंगद गुरु ती अमरदास रामदासी हुए सहाय। अर्जन हर गोबिंद नो सिमराओ श्री हर राय। श्री हर कृष्ण ध्याई है जिन डिठे सब बुझाए तेग बहादुर सिमरिए धरना उदित आवे ताए सब थाए हुए सहाय। दसवें पातशाह साहिब श्री गुरु गोबिंद सिंह जी महाराज सब थाई हुए सहाय। दसवां पातशाहियां जी दी जोत जागदी जोत जुगो जुग अटल साहिब। श्री गुरु ग्रंथ साहिब जी दे पाठ दर्शन दीदार दा ध्यान करके खालसा जी गुरु जी। पंजाब प्यारियां चौहां सब जादियां चाड़ियां मुक्तियां हट्ठियां जप्पियां तप्पियां जिन्हां नाम जपिया वंड छकिया देख चलाई ते गवाही देख के अंडर कीता तिन्हां प्यारियां सत्यारियां दी कमाई दा ध्यान करके खालसा जी गुरु जी। जिन्हां ਸਿੰਘਾਂ ਸਿੰਘਿਆਂ ने ਧਰਮ ਹਿੱਸੇ ਦਿੱਤੇ ਮਨ ਮਨ ਕਟਾਏ ਕੋਪਰੀਆਂ ਕਮਾਈਆਂ ਚੱਕਰੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨੇ ਹਾਰਿਆ ਸਿੱਖੀ ਕੇਸਾ ਸਵਾਸਾ ਨਾਲ ਨਿਭਾਏ ਜਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਬ ਤਖਤਾਂ ਸਰਬਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। में सरबत खालसा जी की अरदास है जी। सरबत खालसा जी को वाहे गुरु वाहे गुरु वाहे गुरु। चित आवे चित आवन का सदका सर्व सुख होवै जहाँ जहाँ खालसा जी साहिब कहाँ कहाँ रक्षया रियायत देव देव फतेह वृत की पैज पंथ की जीत। श्री साहिब जी सहाय खालसा जी के बोल वाले बोलो जी। ਸਿੱਖਾਂ ਨੂੰ ਸਿੱਖੀ ਦਾਨ ਇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਝੰਡੇ ਮੁਕੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਤ ਦਾ ਰਾਖਾ ਆਪ ਵਾਹਿਗੁਰੂ ਅਕਾਲ ਪੁਰਖ ਆਪਣੀ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਛੋੜਿਆ ਗਿਆ ਹੈ ਜਿਨ੍ਹਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਪੰਥ ਨੂੰ ਬਖਸ਼ਿਸ਼ ਕਰੋ। ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਉਟੀਆਂ ਦੇ ਓਟ ਨੇ ਆਸਰਿਆਂ ਦੇ ਆਸਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ग्रंथ साहिब महाराज जी आप जी ने अपार बख्शिश रहमत कीते है सतगुरु के पातशाह जी। आप जी दे गुरता गति गुरु ਨੂੰ ਸਮਰਪਿਤ ਅਤੇ 43 ਵੇਂ ਮਹਾਨਗਰ ਕੀਰਤਨੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪ ਜੀ ਦੇ ਜੋਤੀ ਜੋਤ ਗੁਰੂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਜ ਦੇ ਦੀਵਾਰ ਸਜੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਜੇ ਹੋਏ ਦੀਵਾਨਾਂ ਵਿੱਚ ਇਲਾਹੀ ਬਾਣੀ ਤੇ ਸ਼ਬਦ ਕੀਰਤਨ ਗੁਰਮਤਿ ਵਿਚਾਰਾਂ ਹੋਈਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕਰਨੀ ਸਰਬ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਕਰਨਾ ਜੀ। ਆਈ ਸਾਧ ਸੰਗਤ ਦੀ ਹਾਜ਼ਰੀ ਨਿੱਕੀ ਲਾਵਣੀ ਤੇ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਦਰੋਂ ਘਰੋਂ ਨਾਮਦਾਨ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨਾ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਵਰਤਾਵਣੀ ਕਾਰੋਬਾਰਾਂ ਵਿੱਚ ਤਰੱਕੀ ਬਖਸ਼ਿਸ਼ ਕਰਨੀਆਂ ਦੇ ਅਲੋਕਾਵਾਂ ਮਨੋਕਾਮਨਾਵਾਂ ਪੂਰਨ ਕਰਨੀਆਂ ਜੀ। ਕਰੋ ਕਿਰਪਾ ਇਸ ਵੇਲੇ ਆਪ ਜੀ ਆਪਣਾ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰੋ। ਹੁਕਮਨਾਮੇ ਤੇ ਚਰਨ ਦੀ ਸੁਮਤ ਬਖਸ਼ੋ ਜੀ। ਅਕਰ ਵਾਦਾ ਘਾਟਾ ਭੁੱਲ ਚੁੱਕ ਮਾਫ ਕਰਨੇ ਸਰਬਤ ਦੇ ਕਾਰਜ ਰਾਸ ਕਰਨੇ। ਸੇ ਪਿਆਰੇ ਮੇਰ ਜਿਨ੍ਹਾਂ ਬਲਿਆਂ ਤੇਰਾ ਨਾਮ ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਰਬਤ ਦਾ ਪਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੁਰੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਪਹਾਣੀ। ਕਹੋ ਨਾਨਕ ਜਿਨ ਜਨ ਤੇ ਕਾਢੈ, ਜਿਸ ਗੁਰ ਕੈ ਕੁਰਬਾਨੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਨਾਸਰੀ ਮਹੱਲਾ ਪੰਜਵਾ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ। ਰਵ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ। ਰਵ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ, ਸੋ ਸੰਗੀ ਗਨੀਐ। ਬਿਨਸ ਜਾਏ ਜੋ ਨਿਮਖ ਮਹਿ, ਸੋ ਅਲਪ ਸੁਖ ਭੰਨਿਐ। ਰਹਾਉ ਪ੍ਰਤਪਾਲੈ ਅਪਿਆਉ ਦੇ, ਕਛ ਊਨ ਨਾ ਹੋਈ। ਸਾਸ ਸਾਸ ਸੰਭਾਲਤਾ, ਮੇਰਾ ਪ੍ਰਭ ਸੋਈ। ਅਛਲ ਅਛੇਦ ਅਪਾਰ ਪ੍ਰਭ, ਊਚਾ ਜਾਕਾ ਰੂਪ। ਜਪ ਜਪ ਕਰਹਿ ਆਨੰਦ ਜਨ, ਅਚਰਜ ਆਨੂਪ। ਸਾਮਤ ਦੇਹੋ ਦਇਆਲ ਪ੍ਰਭ, ਜਿਤ ਤੁਮਹਿ ਅਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਧਾ। ਸਾਮਤ ਦੇਹੋ ਦਇਆਲ ਪ੍ਰਭ, ਜਿਤ ਤੁਮਹਿ ਅਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਧਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਵਡਭਾਗੀ ਹੋ। ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। 6 ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਹਨ ਜੀ। 5 ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਹਨ। ਅੱਜ ਸ਼ਹਿਨਸ਼ਾਹ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜੋਤੀ ਜੋਤ ਪੁਰਬ ਹੈ ਜੀ। ਸਤਿਗੁਰੂ ਜੀ ਕਿਰਪਾ ਕਰਨ, ਸਭਨਾਂ ਦੇ ਪਰਿਵਾਰਾਂ ਸੁਖ ਸ਼ਾਂਤੀ ਚੜ੍ਹਦੀ ਕਲਾ ਗੁਰਸਿੱਖੀ ਜੀਵਨ ਸਤਿਗੁਰੂ ਜੀ ਬਖਸ਼ਿਸ਼ ਕਰਨ ਜੀ। ਸੋ ਸਭਨਾਂ ਪਰਿਵਾਰਾਂ ਵੱਲੋਂ ਬੇਨਤੀ ਹੈ,
ਗੁਰੂ ਸਾਹਿਬ ਜੀ ਦਾ ਲੰਗਰ ਸਦਕੇ ਹਾਜ਼ਰ ਹੈ। ਆਪ ਸਭਨਾਂ ਦੇ ਲੰਗਰ ਛਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਦੀਵਾਨਾਂ ਦੀ ਸਮਾਪਤੀ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨ ਜਾਣਿਆ ਸਰਕਾਰ ਅਸਗਾਹੂ, ਅਤ ਸਿਆਣੀ ਸੋਹਣੀ ਕਿਉਂਕਿ ਤੂੰ ਬਿਸਾਹੂ। ਕੀਤੀ ਕਾਨ ਪਾਕੜੀ ਕਾਲ ਨ ਟੱਲੇ ਸਰਾਹੂ, ਭਾਈ ਰੇ ਇਉ ਸਿਰ ਜਾਣੋ ਕਾਲ। ਜਿਉ ਮੱਛੀ ਤਿਉ ਮਾਨੁਸਾ, ਪਵੇ ਚਿੰਤਾ ਜਾਲ ਰਹਾਉ। ਸਭ ਜਗ ਬਾਦੀ ਕਾਲ ਕੋ, ਬਿਨ ਗੁਰ ਕਾਲ ਕਾ ਵਪਾਰ। ਸਚ ਰਤੀ ਸੇ ਉਬਰੀ, ਦੁਬਦਾ ਛੋਟ ਵਿਕਾਰ। ਹਉ ਤਨ ਕੀ ਬਲਿਹਾਰਨ, ਦਰ ਸੱਚੀ ਸਚਿਆਰ। ਸਿਚਾਨੇ ਜਿਉ ਪੰਖੀਆਂ, ਜਾਲੀ ਬਦਗਹਾਲ। ਗੁਰ ਆਖੀ ਸੇ ਉਬਰੈ, ਗੁਰ ਫਾਤੀ ਚੁਗੀ ਸਾਥ। ਬਿਨ ਨਾਵੈ ਚੁਣ ਛੁਟੀਏ, ਕੋਈ ਨ ਸੰਗੀ ਸਾਥ। ਸਚੂ ਸੱਚਾ ਆਖੀ, ਸੱਚੀ ਸੱਚਾ ਥਾਨ। ਜਿਨੀ ਸੱਚਾ ਮੰਨਿਆ, ਤਿਨ ਮਨ ਸੱਚ ਧਿਆਨ। ਮਨ ਮੁਖ ਸੂਚੀ ਜਾਣੀਏ, ਗੁਰਮੁਖ ਜਿਨਾ ਗਿਆਨ। ਸਤਿਗੁਰ ਅੱਗੀ ਅਰਦਾਸ ਕਰ, ਸਾਜਨ ਦੀ ਮਲਾਈ। ਸਾਜਨ ਮਿਰੀ ਸੁਖ ਪਾਇਆ, ਜਮਦੂਤ ਮੋਹਿ ਬਿਖ ਖਾਏ। ਨਾਵੇ ਅੰਦਰ ਹਉ ਬਸਾ, ਨਾਉ ਬਸੀ ਮਨ ਆਈ। ਬਾਜ ਗੁਰੂ ਗੁਬਾਰ ਹੈ, ਬਿਨ ਸ਼ਬਦੀ ਬੂਝ ਨ ਪਾਈ। ਗੁਰਮਤੀ ਪ੍ਰਗਾਸ ਹੋਈ, ਸਚ ਰਹਿ ਲਿਵ ਲਾਈ। ਤਿੱਥੇ ਕਾਲ ਨ ਸੰਚਰੀ, ਜੋਤੀ ਜੋਤ ਸਮਾਏ। ਤੂੰ ਹੈ ਸਾਜਨ ਤੂੰ ਸੁਜਾਨ, ਤੂੰ ਆਪੇ ਮੇਲਣ ਹਾਰ। ਗੁਰ ਸ਼ਬਦੀ ਸਲਾਹੀ, ਅੰਤ ਨ ਪਾਰਾਵਾਰ। ਤਿੱਥੇ ਕਾਲ ਨ ਆਪਣੈ, ਜਿੱਥੇ ਗੁਰ ਕਾ ਸ਼ਬਦ ਅਪਾਰ। ਹੁਕਮੀ ਸਭੇ ਉਪਜੈ, ਹੁਕਮੀ ਕਾਰਜ ਕਮਾਹੀ। ਹੁਕਮੀ ਕਾਲੀ ਵਸ ਹੈ, ਹੁਕਮੀ ਸਾਜ ਸਮਾਹੀ। ਨਾਨਕ ਜੋ ਤਿਸ ਭਾਵੈ, ਸੋ ਥੀਏ ਇਨਾ ਜਨਤਾ ਬਸ ਕਿਛ ਨਾਹੀ। ਸ੍ਰੀ ਰਾਗ ਮਹੱਲਾ ਪਹਿਲਾ। ਮਨ ਝੂਠੀ ਤਨ ਝੂਠ ਹੈ, ਜਿਹਵਾ ਝੂਠੀ ਹੋਈ। ਮੁਖ ਝੂਠੀ, ਝੂਠ ਬੋਲਣਾ ਕਿਉ ਕਾ ਸੂਚਾ ਹੋਈ। ਬਿਨ ਅਬ ਸ਼ਬਦ ਨਾ ਮਾਂਜੀ, ਸਾਚੀ ਦੀ ਸਚ ਹੋਈ। ਮੁੰਦੇ ਗੁਣਹੀਣੀ ਸੁਖ ਹੁਕੇਹ, ਫਿਰ ਲੀਆਂ ਲਾਂ ਰਸ ਮਾਨਸੀ। ਸਚ ਸ਼ਬਦ ਸੁਖ ਨੇਹੀ ਰਹਾਉ, ਫਿਰ ਪਰਦੇਸੀ ਸੇਤੀਏ। ਧਨ ਬਾਡੀ ਚੋਰੀ, ਜਿਉ ਜਲ ਥੋੜੇ ਮਛਲੀ। ਕਰਨ ਪਲਾਵ ਕਰੀ, ਫਿਰ ਭਾਵੈ ਸੁਖ ਪਾਈ। ਜਾਂ ਆਪੇ ਨਦਰ ਕਰੀ, ਫਿਰ ਸਲਾਹੀ ਆਪਣਾ। ਸੁਖੀ ਸਹੇਲੀ ਨਾਲ, ਤਨ ਸੋਹੀ ਮਨ ਮੋਹਿਆ। ਰਤੀ ਰੰਗ ਨਿਹਾਲ, ਸ਼ਬਦ ਸਮਾਰੀ ਸੋਹਣੀ। ਫਿਰ ਰਾਵੀ ਗੁਰ ਨਾਲ, ਕਾਮਣ ਕਾਮ ਨ ਆਵੀ। ਕੋਟੀ ਅਵਗੁਣਿਆਰ, ਨਾ ਸੁਖ ਪਾਈ ਸਾਹੁਰੀ। ਝੂਠ ਜਰੀ ਬੈਕਾਰ, ਆਵਣ ਵੰਜਨ ਡਾਕੜ। ਛੋਡੀ ਕੰਤ ਵਿਸਾਰ, ਫਿਰ ਕੀ ਨਾਰ ਸੁਹਾਵਣੀ। ਮੋਤੀ ਸੋ ਕਿਤ ਸਾਧੇ, ਫਿਰ ਕੇ ਕਾਮ ਨ ਆਵੀ। ਬੋਲੇ ਫਾਦਲ ਬਾਦ, ਦਰ ਘਰ ਢੋਈ ਨਾ ਲਹੈ। ਛੁੱਟੀ ਦੂਜੇ ਸਾਧੇ, ਪੰਡਤ ਬਾਚੇ ਪੋਥੀਆਂ। ਨਾ ਬੂਝੇ ਵਿਚਾਰ, ਅਨ ਕਿਉ ਮਤੀ ਦੀ ਚੱਲੈ। ਮਾਇਆ ਕਾ ਵਪਾਰ, ਕਥਨੀ ਝੂਠੀ ਜਗ ਪਵੈ। ਰਹਿਣੀ ਸ਼ਬਦ ਵਿੱਚ ਸੁਭਾਰ, ਕੀਤੇ ਪੰਡ ਜੋਤ ਕੀ। ਵੇਦਾਂ ਕਰੇ ਵਿਚਾਰ, ਬਾਦ ਵਿਰੋਧ ਸਲਾਹਣੀ। ਬਾਧੇ ਆਵਣ ਜਾੜ, ਬਿਨ ਗੁਰ ਕੰਮ ਨਾ ਛੁਟਈ। ਕਹਿ ਸੁਣ ਆਖ ਬਖਾਣ, ਸਭ ਗੁਣਵੰਤੀ ਆਖੀ। ਮੈਂ ਗੁਣ ਨਾਹੀ ਕੋਇ, ਹਰ ਬਾਰਨ ਹਰ ਸੁਹਾਵਣੀ। ਮੈਂ ਭਾਵੇ ਪ੍ਰਭ ਸੋਈ, ਨਾਨਕ ਸ਼ਬਦ ਮਲਾਵੜਾ। ਨਾ ਵਿਛੋੜਾ ਹੋਈ। ਸ੍ਰੀ ਰਾਗ ਮਹੱਲਾ ਪਹਿਲਾ। ਜਪ ਤਪ ਸੰਜਮ ਸਾਧੀ, ਤੀਰਥ ਕੀਤੇ ਬਾਸ। ਪੁੰਨ ਦਾਨ ਚੰਗਿਆਈਆਂ, ਬਿਨ ਸਾਚੀ ਕਿਆ ਤਾਸ। ਜੇਹਾ ਰਾਧੇ ਤੇਹਾ ਲੂਣੇ, ਬਿਨ ਗੁਣ ਜਨ ਵਿਨਾਸ਼। ਮੁੰਦੇ ਗੁਣ ਦਾਸੀ ਸੁਖ ਹੋਈ,
आवगुण त्याग समाई गुरमत पूरा सोई रहाओ। बिन राशि व्यापारियां तकी कुंडा चार मूल ना बूझी अपना बस रही घर बार। बिन बखर दुख अगला कूड़ मुठी कुड़ियार लाहा ऐनस नौदना पर की रतन विचार। बस लही घर अपने चले कारज सार। ਵਣਜਾਰਿਆ ਸੋ ਪੰਜ ਕਰ ਗੁਰਮੁਖ ਬ੍ਰਹਮ ਵਿਚਾਰ। ਸੰਤਾਂ ਸੰਗਤ ਪਾਈ ਜੀ ਮਿਲੀ ਮਿਲਣ ਹਾਰ। ਮਿਲਿਆ ਹੋਈ ਨਾ ਵਿਛੜੈ ਜਿਸੇ ਅੰਤਰ ਜੋਤਿ ਅਪਾਰ। ਸੱਚੀ ਆਸਨ ਸੱਚ ਰਹੀ ਸੱਚੀ ਪ੍ਰੇਮ ਪਿਆਰ। ਜਿਨੀ ਆਪ ਪਛਾਣਿਆ ਘਰ ਮੈਂ ਮਹਿਲ ਸੁਥਾਈ। ਸੱਚੀ ਸੀਤੀ ਰਤਿਆ ਸੱਚੂ ਪੱਲੇ ਪਾਈ। त्रै पवन सो प्रभ जानिए साचू साची नाई। सातन खरी सुहावनी जिन पिर जाता संग। महली महल बलाई सो पिर रावै रंग। सच सुहागन सापली पिर मोही गुण संग। भूली भूली थल जड़ा थल चढ़ डूंगर जाओ। बन मैं भूली जी पिरा बिन गुर बूझ ना पाओ। नहावो भूली जी पिरा फिर आवो जाओ। पुछो जाए पधाऊआ चले चाकर होई। राजन जाने अपना दर कर ठाक न होई। नानके को रब रिहा रिहा दूजा अबर न कोई। श्री राग महला पहला। गुर ते निर्मल जानिया निर्मल देह शरीर। निर्मल साचू मन बसाए सो जाने अब पीर। सहजे दे सुख अगलो ना लागे जम तीर। भाई रे मैल नाही निर्मल जल नाई। निर्मल साचा एक तू होर मैल भरी सब जाए रहाओ। हर का मंदिर सोहना किया करने हारू। राव सस दीप अनूप जोत त्रै गुण ज्योति अपार। हाट पटन गढ़ कोठड़ी सज सौदा व्यापारू। ज्ञान अंजन भै पंजना देख निरंजन पाई। गोपत प्रगट सब सुजानिए ये मन राखे ठाई। ऐसा सतगुरु जी मिलै तां सहजी लई मिलाई। कासक सबटी लाई परखी हित चित लाए। खोटे ठौर ना पाइनी खरे खजाने पाई। आस अंदेशा दूर कर इਉ मर जाई समाई। सुख को मांगे सब को दुख न मांगे कोई। सुख को दुख अगला मन मुख बूझ न होई। सुख दुख सम कर जानिए शब्द भेद सुख होई। वेद पकारी बाची बाणी ब्रह्म व्यास। मोन जन सेवक साधका नाम रति गुणतास। सच देसी जन गई हों सत बलिहारै जास। चौ जुग मैली मल परी जिन मुख नाम न होई। भगति पाए बिहूणिया मुँह काला पत खोई। जिनी ना बिसारिया अवगण मुठी रोई। खोजत खोजत पाया डर कर मिले मलाई। आप पछाणे घर बसी हों मैं तृष्णा जाई। नानक निर्मल उजली जो राती हर नाई। श्री राग महला पहला। सुन मन भूली बाबरी गुर की चरनी लाग। हर जप नाम ध्याए तू जम डर पे दुख भाग। दुख घणो दुहागणी क्यों थेरु रहे सुहाग। भाई रे अवर नाही मैं थाओ मैं धन नाम निधान है। गुर दिया बल जाऊ रहो। गुरमत पत सवास तिस तिसरी संग मलाओ। तिस बिन घड़ी ना जीवियो बिन नावे मर जाओ। मैं अंधली नाम न बिसरै एक टिकी कर जाओ। गुरु जिना का अंधला चेले नाही ठाओ। बिन सतगुर नाव ना पाइयै बिन नामे क्यों आसवाओ। क्या गया आए गया पछतावना ज्यों सुनी कर काऊ। बिन नामे दुख देहरी की ज्यों कलर की पीत। तब लग महल ना पाई जब लग साज न चीत।
ਸ਼ਬਦ ਰਪੇ ਕਰ ਪਾਈਐ ਨਿਰਵਾਣੀ ਪਦ ਨੀਤ। ਹਉ ਗੁਰ ਪੁੱਛੋ ਆਪਣੇ ਗੁਰ ਪੁਜ ਕਾਰ ਕਮਾਉ। ਸ਼ਬਦ ਸਲਾਹੀ ਮਨ ਵਸੀ ਹਉ ਮੈਂ ਦੁਖ ਜਲ ਜਾਉ। ਸਹਿਜੀ ਹੋਈ ਮਲਾਵੜਾ ਸਾਚੀ ਸਾਚ ਮਲਾਉ। ਸ਼ਬਦ ਰਤੇ ਸੀ ਨਿਰਮਲੀ ਤਜ ਕਾਮ ਕ੍ਰੋਧ ਅਹੰਕਾਰ। ਨਾਮ ਸਲਾਹਨ ਸਦਾ ਸਦ ਸਦਾ ਰਾਖੇ ਉਰ ਧਾਰ। ਸੋ ਕਿਉ ਮਨੋ ਬਸਾਰੀ ਸਭ ਜੀਆਂ ਕਾ ਆਧਾਰ। ਸ਼ਬਦ ਮਰੀ ਸੀ ਮਰ ਰਹਿ ਫਿਰ ਮਰੇ ਨ ਦੂਜੀ ਵਾਰ। ਸ਼ਬਦ ਹੀ ਦੇ ਪਾਈਐ ਹਰ ਨਾਮ ਲਗੀ ਪਿਆਰ। ਬਿਨ ਸ਼ਬਦੀ ਜਗ ਭੂਲਾ ਫਿਰੀ ਫਿਰ ਜਨਮੇ ਬਾਰੋ ਬਾਰ। ਸਭ ਸਲਾਹੀ ਆਪ ਕੋ ਵੱਡੋ ਵਡੇਰੀ ਹੋਈ। ਗੁਰ ਬਿਨ ਆਪ ਚੀਨੀ ਕਹੇ ਸੁਣੇ ਕਿਆ ਹੋਈ। ਨਾਨਕ ਸ਼ਬਦ ਪਛਾਣੀਐ ਹਉ ਮੈਂ ਕਰੇ ਨਾ ਕੋਈ। ਸ੍ਰੀ ਰਾਗ ਮਹੱਲਾ ਪਹਿਲਾ। ਬਿਨ ਪੈ ਧਨ ਸਿੰਗਾਰੀ ਜੋ ਬਨ ਬਾਦ ਪੁਆਰੂ। ਨਾ ਮਾਣੇ ਸੁਖ ਸੇਜੜੀ ਬਿਨ ਫਿਰ ਬਾਦ ਸਿਗਾਰੇ। ਦੁਖ ਘਣੋ ਸੁਹਾਗਣੀ ਨਾ ਕਰ ਸੇਜ ਪਤਾਰੂ। ਮਾਨਰੀ ਰਾਮ ਜਪੋ ਸੁਖ ਹੋਈ ਬਿਨ ਗੁਰ ਪ੍ਰੇਮ ਨਾ ਪਾਈ। ਸ਼ਬਦ ਮਿਲੀ ਰੰਗ ਹੋਈ ਰਹਾਉ। ਗੁਰ ਸੇਵਾ ਸੁਖ ਪਾਈਐ ਹਰ ਬਰ ਸਹਿਜ ਸਿਗਾਰ। ਸਚ ਮਾਣੇ ਫਿਰ ਸੇਜੜੀ ਗੂੜਾ ਹੇਤ ਪਿਆਰ। ਗੁਰਮੁਖ ਜਾਣ ਸਿਆਣੀਐ ਗੁਰ ਮੇਲੀ ਗੁਣ ਚਾਰ। ਸੱਚ ਮਿਲੋ ਬਰ ਕਾਮਣੀ ਪਰ ਮੋਹੀ ਰੰਗ ਲਾਏ। ਮਨ ਤਨ ਸਾਚ ਬਿਗਸਿਆ ਕੀਮਤ ਕਹੀ ਨਾ ਜਾਏ। ਹਰ ਬਰ ਘਰ ਸੁਹਾਗਣੀ ਨਿਰਮਲ ਸਾਚੀ ਨਾਈ। ਤਨ ਮੈਂ ਮਨੁਆ ਜੀ ਮਰੈ ਤਾਂ ਫਿਰ ਰਾਵੈ ਨਾਰ। ਇਕਤ ਤਾਂਗੀ ਰਲ ਮਿਲੈ ਗਲ ਮੋਤੀਆਂ ਕਾ ਹਾਰ। ਸੰਤ ਸਭਾ ਸੁਖ ਉਪਜੈ ਗੁਰਮੁਖ ਨਾਮ ਆਧਾਰ। ਖਿਨ ਮੈਂ ਉਪਜੈ ਖਿਨ ਖਪੈ ਖਿਨ ਆਵੈ ਖਿਨ ਜਾਈ। ਸ਼ਬਦ ਪਛਾਣੇ ਰਬ ਰਹੈ ਨਾ ਤਿਸ ਕਾਲ ਸੰਤਾਈ। ਸਾਹਿਬ ਤੁਲਨਾ ਤੋਲੀ ਕਤ ਨ ਪਾਇਆ ਜਾਈ। ਵਾਪਾਰੀ ਬਣ ਜਾਰਿਆ ਆਈ ਬਜੋ ਲਿਖਾਈ। ਕਾਰ ਕਮਾਵੈ ਸੱਚ ਕੀ ਲਾਹਾ ਮਿਲੇ ਰਜਾਈ। ਪੂੰਜੀ ਸਾਚੀ ਗੁਰ ਮਿਲੈ ਤਾਂ ਤਿਸ ਦਿਲ ਨਾ ਤਮਾਈ। ਗੁਰਮੁਖ ਤੋਲ ਤੁਲਾਈ ਸੀ ਸੱਚ ਤਰਾਜੀ ਤੂਲ। ਆਸਾ ਮਨਸਾ ਮੋਹਣੀ ਗੁਰ ਠਾਕੀ ਸੱਚ ਬੋਲ। ਆਪ ਦਲਾਈ ਤੁਲਸੀ ਪੂਰੈ ਪੂਰਾ ਤੋਲ। ਕਥਨੇ ਕਹਿਣ ਨਾ ਛੁਟੀਐ ਨਾ ਪੜ ਪੁਸਤਕ ਭਾਰ। ਕਾਇਆ ਸੋਚ ਨ ਪਾਈ ਬਿਨ ਕਰ ਭਗਤ ਪਿਆਰ। ਨਾਨਕ ਨਾਮ ਨਾ ਬਿਸਰੈ ਮੇਲੇ ਗੁਣ ਕਰਤਾਰ। ਸ੍ਰੀ ਰਾਗ ਮਹੱਲਾ ਪਹਿਲਾ। ਸਤਿਗੁਰ ਪੂਰਾ ਜੀ ਮਿਲੀ ਪਾਈਏ ਰਤਨ ਵਿਚਾਰ। ਮਨ ਦੀਜੇ ਗੁਰ ਆਪਣੇ ਪਾਈਏ ਸਰਬ ਪਿਆਰ। ਮੁਕਤ ਪਦਾਰਥ ਪਾਈ ਅਵਗੁਣ ਮੇਟਣ ਹਾਰ। ਭਾਈ ਰੇ ਗੁਰ ਬਿਨ ਗਿਆਨ ਨਾ ਹੋਏ। ਪੁੱਛੋ ਬ੍ਰਹਮੇ ਨਾਰਦੈ ਬੀਦ ਬਿਆਸੈ ਕੋਈ ਰਹਾਉ। ਗਿਆਨ ਧਿਆਨ ਤੁਨ ਜਾਣੀਏ ਅਕਥ ਕਹਾਵੈ ਸੋਈ। ਸਪਲਿਉ ਬਿਰਖ ਹਰਿਆਵਲਾ ਸ਼ਾਬ ਕਣੇਰੀ ਹੋਈ। ਲਾਲ ਜਬੀਰ ਮਾਨਕੀ ਗੁਰ ਭੰਡਾਰੈ ਸੋਈ। ਗੁਰ ਭੰਡਾਰੀ ਪਾਈਐ ਨਿਰਮਲ ਨਾਮ ਪਿਆਰ। ਸਾਚੋ ਬਖਰ ਸੰਚੀਐ ਪੂਰੇ ਕਰਮ ਅਪਾਰ। ਸੁਖ ਦਾਤਾ ਦੁਖ ਮੇਟਣੋ ਸਤਿਗੁਰ ਅਸੁਰ ਸੰਘਾਰ। ਭਵ ਜਲ ਇਕ ਮੰਡਰਾ ਬਣੋ ਨਾ ਕੰਦੀ ਨਾ ਪਾਰ। ਨਾ ਬੀੜੀ ਨਾ ਤੁਲੜਾ ਨਾ ਤਿਸ ਮੰਝ ਮਲਾਰ। ਸਤਿਗੁਰੂ ਭੈ ਕਾ ਬੋਹਿਤਾ ਨਦਰੀ ਪਾਰ ਉਤਾਰ। ਇਕ ਤਿਲ ਪਿਆਰਾ ਵਿਸਰੈ ਦੁਖ ਲਾਗੀ ਸੁਖ ਜਾਈ। ਜੀਵਾ ਜਰੂ ਜਲਾਵਣੀ ਨਾਮ ਨ ਜਪੇ ਰਸਾਈ। ਘਟ ਬਿਨਸੈ ਦੁਖ ਅਗਲੂ ਜਮ ਪਗੜੀ ਪਛਤਾਈ। ਮੇਰੀ ਮੇਰੀ ਕਰ ਗਈ ਤਨ ਤਨ ਕਲਤ ਨ ਸਾਥ। ਮੇਰੀ ਮੇਰੀ ਕਰ ਗਈ ਤਨ ਧਨ ਕਲਤ ਨ ਸਾਥ। ਬਿਨ ਨਾਮੇ ਤਨ ਬਾਧ ਹੈ ਭੂਲੂ ਮਾਰ ਗਿਆਤ। ਸਾਚੂ ਸਾਹਿਬ ਸੇਵੀਐ ਗੁਰਮੁਖ ਕਥੂ ਕਾਥ। ਆਵੈ ਜਾਈ ਭਵਾਈਐ ਪਈਏ ਕਿਰਤ ਕਮਾਈ। ਪੂਰਬ ਲਿਖਿਆ ਕਿਉ ਮੇਟੀਐ ਲਿਖਿਆ ਲੀਖਤ ਜਾਈ।
ਬਿਨ ਹਰ ਨਾਮ ਨਾ ਛੁਟੀਐ, ਗੁਰਮਤਿ ਮਿਲੀ ਮਲਾਈ। ਤਿਸ ਬਿਨ ਵੀਰਾ ਕੋ ਨਹੀਂ, ਜਿਸ ਕਾ ਜੀਉ ਪ੍ਰਾਨ। ਹਉਮੈ ਮਮਤਾ ਜਲ ਬਲੁ, ਲੋਭ ਜਲੁ ਅਭਿਮਾਨ। ਨਾਨਕ ਸ਼ਬਦ ਵਿਚਾਰੀਐ, ਪਾਈਏ ਗੁਣੀ ਨਿਧਾਨ। ਸ੍ਰੀ ਰਾਗ ਮਹੱਲਾ ਪਹਿਲਾ। ਹਰੀ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇਹੀ। ਲਹਿਰੀ ਨਾਲ ਪਛਾੜੀਏ, ਪੀ ਬਿਕਸੈ ਅਸਨੇਹੀ। ਜਲ ਮਹਿ ਜੀ ਉਪਾਇ ਕੈ, ਬਿਨ ਜਲ ਮਰਨਤ ਨੀਹੀ। ਮਨ ਰੇ ਕਿਉ ਛੁਟੈ ਬਿਨ ਪਿਆਰ, ਗੁਰਮੁਖ ਅੰਤਰ ਰਵ ਰਿਹਾ। ਬਖਸ਼ੀ ਭਗਤ ਭੰਡਾਰ ਰਹਾਉ। ਹਰੀ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛਲੀ ਨੀਰ। ਜਿਉ ਅਧ ਕਉ ਤਿਉ ਸੁਖ ਕਣਉ, ਮਨ ਤਨ ਸ਼ਾਂਤ ਸਰੀਰ। ਬਿਨ ਜਲ ਘੜੀ ਨਾ ਜੀਵੀ, ਪ੍ਰਭ ਜਾਣੇ ਅਬ ਪੀਰ। ਹਰੀ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਾਤਰ ਕਮੇਹੀ। ਸਰ ਭਰੇ ਜਾ ਥਲ ਹਰਿਆਵਲੀ, ਇਕ ਬੂੰਦ ਨਾ ਪਵੀ ਕੇਹੀ। ਘਰ ਮਿਲੇ ਸੋ ਪਾਈਐ, ਕਿਰਤ ਪਿਆ ਸਿਰ ਦੇਹੀ। ਹਰੀ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁਧ ਹੋਏ। ਆਵਟਣ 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 ਆਪੀ ਖਬੈ, ਦੁਧ ਕਿਉ ਥਪਣ ਨਾ ਦੀ। ਆਪੇ ਪੀਰ ਬਛੁੰਨਿਆ, ਸੱਚ ਵਡਿਆਈ ਦੀ। ਹਰੀ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚੱਕਮੀ ਸੂਰ। ਖਿਨ ਪਰ ਨੀਂਦ ਨਾ ਸੋਵੀ, ਜਾਣੇ ਦੂਰ ਹਜੂਰ। ਮਨਮੁਖ ਸੋਝੀ ਨਾ ਪਵੈ, ਗੁਰਮੁਖ ਸਦਾ ਹਜੂਰ। ਮਨਮੁਖ ਗਣਤ ਗਣਾਵਣੀ, ਕਰਤਾ ਕਰੀ ਸੋ ਹੋਈ। ਤਾਂ ਕੀ ਕੀਮਤ ਨਾ ਪਵੈ, ਜੇ ਲੋਚੀ ਸਭ ਕੋਈ। ਗੁਰਮਤਿ ਹੋਈ ਤਾਂ ਪਾਈਐ, ਸੱਚ ਮਿਲੀ ਸੁਖ ਹੋਈ। ਸੱਚਾ ਨੇਹੁ ਨਾ ਟੋਟੀ, ਜੀ ਸਤਿਗੁਰ ਭੇਟੈ ਸੋਈ। ਗਿਆਨ ਪਦਾਰਥ ਪਾਈਏ, ਤ੍ਰੈ ਪਵਨ ਸੋਝੀ ਹੋਈ। ਨਿਰਮਲ ਨਾਮ ਕਾ ਬਿਸਰਾਈ, ਜੈ ਗੁਣ ਕਹੇ ਜੀ ਗੁਣ ਕਾ ਗਾਹਕ ਹੋਈ। ਖੀਲ ਗਏ ਸੇ ਪੰਖਣੋ, ਜੋ ਚੁਗਦੀ ਸਰ ਤਲ। ਘੜੀ ਮੋਹਤ ਕੇ ਚੱਲਣਾ, ਖੇਲਣ ਅੱਜ ਕੀ ਕੱਲ। ਜਿਸ ਤੂੰ ਮਿਲੀ ਸੋ ਮਿਲੈ, ਜਾਏ ਸੱਚਾ ਪੜਮਲ। ਬਿਨ ਗੁਰ ਪ੍ਰੀਤ ਨਾ ਉਪਜੈ, ਹਉਮੈ ਮੈਲ ਨਾ ਜਾਈ। ਸੋਹੰਗ ਆਪ ਪਛਾਣੀਏ, ਸ਼ਬਦ ਭੇਦ ਪਤੀ ਆਏ। ਗੁਰਮੁਖ ਆਪ ਪਛਾਣੀਏ, ਅਵਰ ਕੇ ਕਰੇ ਰਜਾਈ। ਮਿਲਿਆ ਕਿਆ ਕਿਆ ਮੇਲੀਐ, ਸ਼ਬਦ ਮਿਲੇ ਪਤੀ ਆਏ। ਮਨਮੁਖ ਸੋਝੀ ਨਾ ਪਵੈ, ਵਿਛੜ ਚੋਟਾਂ ਖਾਏ। ਨਾਨਕ ਦਰ ਕਰ ਏਕ ਹੈ, ਅਵਰ ਨ ਦੂਜੀ ਜਾਏ। ਸ੍ਰੀ ਰਾਗ ਮਹੱਲਾ ਪੰਜਵਾਂ। ਜਾਕੋ ਮੁਸਕਲ ਅਤ ਬਣੇ, ਢੋਈ ਕੋਈ ਨਾ ਦੇ। ਲਾਗੂ ਹੋਏ ਦੁਸ਼ਮਣਾ, ਸਾਕ ਭੱਜ ਖਲੇ। ਸਭੋ ਭੱਜੇ ਆਸਰਾ, ਚੁੱਕੇ ਸਭ ਅਸਰਾਓ। ਚਿਤ ਆਵੇ ਉਸ ਪਾਰ ਬ੍ਰਹਮ, ਲਗੇ ਨ ਤਤੀ ਵਾਓ। ਸਹਿਬ ਨਤਾਣਿਆ ਕਾ ਤਾਣ, ਆਏ ਨ ਜਾਈ ਸਦਾ ਥਿਰ। ਗੁਰ ਸ਼ਬਦੀ ਸੱਚ ਜਾਣ ਰਹਾਓ। ਜੇਕੋ ਹੋਵੇ ਦੁਬਲਾ, ਨਗ ਪੋਠੀ ਪੀਰ। ਦਮੜਾ ਪੱਲੇ ਨਾ ਪਵੇ, ਨਾ ਕੋ ਦੇਵੇ ਧੀਰ। ਸਵਾਰਥ ਸੋ ਨਾ ਕੋ ਕਰੇ, ਨਾ ਕਿਛ ਹੋਵੇ ਕਾਜ। ਚਿਤ ਆਵੇ ਉਸ ਪਾਰ ਬ੍ਰਹਮ, ਤਾਨੇ ਚਲ ਹੋਵੇ ਰਾਜ। ਜਾਕੋ ਚਿੰਤਾ ਬਹੁਤ ਬਹੁਤ, ਦੇਹ ਵਿਆਪੇ ਰੋਗ। ਗ੍ਰਿਸਤ ਕੁਟੰਬ ਪਲੇਟਿਆ, ਕਦੇ ਹਰ ਕਦੇ ਸੋਗ। ਗਾਉਣ ਕਰੇ ਚੌਕੁੰਟ ਕਾ, ਘੜੀ ਨ ਬੈਸਣ ਸੋਏ। ਚਿਤ ਆਵੇ ਉਸ ਪਾਰ ਬ੍ਰਹਮ, ਤਨ ਮਨ ਸੀਤਲ ਹੋਏ। ਕਾਮ ਕ੍ਰੋਧ ਮੋਹ ਵਸ ਕੀਆ, ਕਿਰਪਨ ਲੋਭ ਪਿਆਰ। ਚਾਰੇ ਕਿਲ ਵਿਖ ਉਨ ਹਟ ਕੀਏ, ਹੋਆ ਸੁਰ ਸੰਘਾਰ। ਪੋਥੀ ਗੀਤ ਕਵਿਤ ਕਿਛ, ਕਦੇ ਨ ਕਰਨ ਤਰਿਆ। ਚਿਤ ਆਵੇ ਉਸ ਪਾਰ ਬ੍ਰਹਮ, ਤਾ ਨਿਮਖ ਸਿਮਰ ਤਰਿਆ। ਸਾਧ ਸੁਮਤ ਬੇਚਾਰ, ਮੁਖਾਗਰ ਵਿਚਰੇ। ਤਪੇ ਤਪੀਸਰ ਜੋਗੀਆਂ, ਤੀਰਥ ਗਮਨ ਕਰੇ। ਖਟ ਕਰਮਾਂ ਤੇ ਦੁਗਣਾ, ਪੂਜਾ ਕਰਤਾ ਨਾਏ। ਰੰਗ ਨ ਲੱਗੀ ਪਾਰ ਬ੍ਰਹਮ, ਤਾਂ ਸਰ ਪਰ ਨਰਕੇ ਜਾਏ। ਰਾਜ ਮਿਲਕ ਸਿਕਦਾਰੀਆਂ, ਰਸ ਭੋਗਨ ਵਿਸਥਾਰ।
ਬਾਤ ਸੁਹਾਵੇ ਸੋਹਣੇ ਚੱਲੇ ਹੁਕਮ ਅਫਾਰ, ਰੰਗ ਤਮਾਸੇ ਬਹੁ ਵਿਧੀ ਚਾਏ ਲੱਗ ਰਿਹਾ, ਚਿਤਨ ਆਇਓ ਪਾਰ ਬ੍ਰਹਮ ਤਾਂ ਸਰਪੀ ਜੋਣ ਗਿਆ, ਬਹੁਤ ਨਾੜ ਚਾਰਵੰਤ ਸੋਭਾ ਨਿਰਮਲ ਰੀਤ, ਮਾਤ ਪਿਤਾ ਸੁਰ ਭਾਈਆਂ ਸਾਜਣ ਸੰਗ ਪ੍ਰੀਤ, ਲਸਕਰ ਤਸਕਰ ਬੰਦ ਬੰਦ ਜੀਓ ਜੀਓ ਸਗਲੀ ਕੀਤ, ਚਿਤਨ ਆਇਓ ਪਾਰ ਬ੍ਰਹਮ ਤਾਂ ਖੜ ਸਾਤਲ ਦੀਤ, ਕਾਇਆ ਰੋਗ ਨਾ ਛਿਦਰ ਕਛ ਨਾ ਕਿਛ ਕਾੜਾ ਸੋਗ, ਮ੍ਰਿਤ ਨਾ ਵੀ ਚਿਤ ਤੇ ਸਹਿਨ ਭੋਗੇ ਭੋਗ, ਸਭ ਕੀਤੋ ਆਪਣਾ ਜੀਨ ਸੰਖ ਧਰਿਆ, ਚਿਤਨ ਆਇਓ ਪਾਰ ਬ੍ਰਹਮ ਜਨ ਕੰਕਰ ਵਸ ਭਰਿਆ, ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ, ਤਿਉ ਜੋ ਵਧਾਈਏ ਤਿਉ ਤਿਉ ਹਰਸਿਓ ਰੰਗ, ਦੋਹਾਂ ਸਰਿਆਂ ਕਾ ਖਸਮ ਆਪ ਅਵਰ ਨ ਦੂਜਾ ਥਾਉ, ਸਤਿਗੁਰ ਤੁਠੇ ਪਾਇਆ ਨਾਨਕ ਸੱਚਾ ਨਾਉ, ਸ੍ਰੀ ਰਾਗ ਮਹੱਲਾ ਪੰਜਵਾਂ। ਕਰ ਪੰਜਵਾਂ ਜਾਣੋ ਨਹੀਂ ਪਾਵੇ ਕਵਣ ਬਾਤਾ, ਮਨ ਖੋਜ ਮਾਰਗ ਜਰਾਓ, ਧਿਆਨੀ ਧਿਆਨ ਲਾਵੇ ਗਿਆਨੀ ਗਿਆਨ ਕਮਾਵੇ, ਪ੍ਰਭ ਕਿਨਹੀ ਜਾਤਾ ਅਗੋਤੀ ਰਹਿਤ ਜੁਗਤਾ, ਜੋਤੀ ਜੋਗੀ ਕਹਿਤ ਮੁਕਤਾ, ਤਪਸੀ ਤਪੇ ਰਾਤਾ ਮੋਨੀ ਮੋਹਣ ਤਾਰੀ, ਸੰਨਿਆਸੀ ਬ੍ਰਹਮਚਾਰੀ ਉਦਾਸੀ ਉਦਾਸ ਰਾਤਾ, ਭਗਤ ਨਵੇਂ ਪ੍ਰਕਾਰਾ ਪੰਡਤ ਵੇਦ ਪੁਕਾਰਾ, ਗ੍ਰਿਹਤੀ ਗ੍ਰਸਤ ਮਾਤਾ ਇੱਕ ਸ਼ਬਦੀ ਬੋਰੋ ਅਵਤੂਤਾ, ਕਾਪੜੀ ਕਉ ਤੇ ਜਗੂਤਾ ਇੱਕ ਤੀਰਥ ਨਾਤਾ, ਨਰਹਾਰ ਵਰਤੀ ਅਪਰਸਾ ਇੱਕ ਲੋਕ ਨ ਦੇਵੇ ਦਰਸਾ, ਮਨ ਇੱਕ मन ही ज्ञाता काट न किन्हीं कहाया, सब कहते हैं पाया जिस मेले सो भगता, सगल तो पावा त्यागी शरण पावा, नानक गुर चरण पराता, एक ओंकार सतगुर प्रसाद। श्री राग महला पहला कर तीजा, जोगी अंदर जोगिया तू भोगी अंदर भोगिया, तेरा अंत न पाया सुख मछ प्याल जियो, हों वारी हों वार ने कुर्बान तेरे नाम नू रहाओ, तो संसार उपाया सिरे सिर धंधे लाया, वेखे कीता अपना कर कुदरत पासा ढाल जियो, तड़ पहारे जापदा सा नावे नू प्रतापदा, सतगुर बाज न पायो सा मोही माया जाल जियो, सतगुर को बल जाइए जित मिलिए परमगत पाइए, सो नर मुरझन लोचदे सो सतगुर दिया बुझाए जियो, सत संगत कैसी जानिए जित एको नाम वखाणिए, एको नाम हुक्म है नानक सतगुर दिया बुझाए जियो, ये जगत परम भुलाया आपो तुध खुआया, प्रताप लगा दुहागनी भाग जना के नाए जियो, दुहागनी क्या निशानियां खसमों कुतियां फिरे नवाणियां, मैले वेतन कामनी दुखी रहन विहाए जियो, सुहागनी क्या कर्म कमाया पूर्व लिखिया फल पाया, नदर करके अपनी आपे ले मिलाए जियो, हुक्म जिन्हां नूं मनाया तने अंतर शब्द वसाया, सैया से सुहागनी जिन से नाल प्यार जियो, जिन्ना भाणे का रस आया तन विचों भरम चुकाया, नानक सतगुर ऐसा जानिए जो सबसे ले मिलाए जियो, सतगुर मिले फल पाया जिन विचों कर्म चुकाया, दुर्मत का दुख कटिया भाग बैठा मस्तकाए जियो, अमृत तेरी बाणियां तेरिया भगतां हृदय समाणियां, सो सेवा नर रखी अपनी नजर करे निस्तार जियो, सतगुर मिलिया जानिए जित मिले ना वखाणिए, सतगुर भाज ना पायो सब थकी कर्म कमाए जियो, वो सतगुर विटों घुमाया तिन परम भूला मार्ग पाया, नदर करे जे अपनी आपे ले रलाए जियो, तू सबना मैं समाया तिन करते आप लुकाया, नानक गुरमुख प्रगट होआ जाको जो धरी करतार जियो, आपे खसम नवाजिया जियो पिंड दे साजिया, अपने सेवक की पैज रखियां दुकर मस्तक धार जियो, सब संजम रहे सियाण पा मेरा सब कुछ मेरा प्रभ सब कुछ जानदा, पट परता वरतायो सब लोग करे जयकार जियो,
ਮੇਰੇ ਗੁਣ ਅਵਗਣ ਨਾ ਵਿਚਾਰਿਆ, ਪ੍ਰਭ ਆਪਣਾ ਮਿਰਤ ਸਮਾਰਿਆ। ਕੰਠ ਲਾਇ ਕੇ ਰੱਖੀ ਉਹਨ ਲੱਗੇ ਨਾ ਤੱਤੀ ਵਾਓ ਜੀਓ। ਮੈਂ ਮਨ ਤਨ ਪ੍ਰਭੂ ਧਿਆਇਆ, ਜੀ ਛੜਿਆ ਫਲ ਪਾਇਆ। ਸਾ ਪਾਤਸ਼ਾਹ ਸਿਰ ਖਸਮ ਤੂੰ, ਜਪ ਨਾਨਕ ਜੀਵੇ ਨਾਉ ਜੀਓ। ਤੁਧ ਆਪੇ ਆਪ ਉਪਾਇਆ, ਦੂਜਾ ਖੇਰ ਕਲ ਦਿਖਲਾਇਆ। ਸਭ ਸੱਚੋ ਸੱਚ ਵਰਦਾ, ਜਿਸ ਪਾਵੇ ਤਿਸੇ ਬੁਝਾਏ ਜੀਓ। ਗੁਰ ਪ੍ਰਸਾਦੀ ਪਾਇਆ, ਤਿੱਥੇ ਮਾਇਆ ਮੋਹ ਚੁਕਾਇਆ। ਕਿਰਪਾ ਕਰਕੇ ਆਪਣੀ ਆਪੇ ਲਏ ਸਮਾਏ ਜੀਓ। ਗੋਪੀ ਨੇ ਗੋਵਾਲੀਆਂ, ਤੁਝ ਆਪੇ ਗੋਏ ਉਠਾਲੀਆਂ। ਆਪੇ ਪਾਂਡੇ ਸਾਜਿਆ, ਤੂੰ ਭਾਪੇ ਭਨ ਸਵਾਰ ਜੀਓ। ਜਿਨ ਸਤਿਗੁਰ ਸਿਉ ਚਿਤ ਲਾਇਆ, ਤਿਨ ਦੂਜਾ ਭਉ ਚੁਕਾਇਆ। ਨਿਰਮਲ ਜੋਤਿਨ ਪ੍ਰਾਣੀਆਂ, ਚੱਲੇ ਜਨ ਸਵਾਰ ਜੀਓ। ਤੇਰੀਆਂ ਸਦਾ ਸਦਾ ਚੰਗਿਆਈਆਂ, ਮੈਂ ਰਾਤ ਦੇਹ ਵਡਿਆਈਆਂ। ਮੰਗਿਆ ਦਾਨ ਦੇਵ ਨਾ ਕੋ, ਨਾਨਕ ਸੱਚ ਸਮਾਲ ਜੀਓ। ਸ੍ਰੀ ਰਾਗ ਮਹੱਲਾ ਪੰਜਵਾਂ। ਐ ਪਾਏ ਮਨਾਈ ਸੋਏ ਜੀਓ, ਸਤਿਗੁਰ ਪੁਰਖ ਮਿਲਾਇਆ। ਤੇ ਅਵਰ ਨਾ ਕੋਏ ਜੀਓ ਰਾਹੋ। ਗੁਸਾਈ ਮਹਿੰਡਾ ਇਠੜਾ, ਅੰਬੇ ਥਾਵੋ ਮਿਠੜਾ। ਭੈਣ ਭਾਈ ਸਭ ਸੱਜਣਾ, ਤੁਝਿਆ ਨਾਹੀ ਕੋਏ ਜੀਓ। ਤੇਰੇ ਹੁਕਮੇ ਸਾਹਮਣੇ ਆਇਆ, ਮੈਂ ਸਦਕਾ ਹਲ ਜਵਾਇਆ। ਨਾਉ ਬੀਜਣ ਲਗਾ ਆਸ ਕਰ, ਹਰ ਬੋਲ ਬੁਝ ਜਮਾਏ ਜੀਓ। ਹੁਣ ਗੁਰਮੁਖ ਪਛਾਣਦਾ, ਦੁਆ ਕਾਗਲ ਚਿਤ ਨਾ ਜਾਣਦਾ। ਹਰ ਇੱਕ ਤੇ ਕਾਰੇ ਲਾਇਨ, ਜੋ ਭਾਵੇ ਤਿਵੇਂ ਨਿਭਾਏ ਜੀਓ। ਤੁਸੀਂ ਭੋਗੋ ਪੰਚੋ ਭਾਈਓ, ਗੁਰ ਦੀਵਾਨ ਕਵਾਏ ਪਹਿਨਾਈਓ। ਹੋ ਹੋਆ ਮਾਰ ਪਿੰਡ ਦਾ, ਬਨ ਜਾਂਦੇ ਪੰਜ ਸਰੀਕ ਜੀਓ। ਹੋ ਆਇਆ ਸਾਹਮਣੇ ਤੇ ਹੰਡਿਆ, ਪੰਜ ਕਰਸਾਨ ਮਝੇਰੇ ਮੇ ਹੰਡਿਆ। ਤਨ ਕੋਈ ਕੱਢ ਨਾ ਹੰਗੀ, ਨਾਨਕ ਉਠਾ ਘੋਗ ਰਾਮ ਜੀਓ। ਹੋ ਵਾਰੀ ਘੁੰਮਾ ਜਾਉਂਦਾ, ਇੱਕ ਸਾਹਾ ਤੁਧ ਧਿਆਏਂਦਾ। ਉਜੜ ਥੇ ਵਸਾਇਓ, ਹੁਣ ਤੁਧ ਵਿਟੋ ਕੁਰਬਾਨ ਜੀਓ। ਹਰਿਠੇ ਨਿਤ ਧਿਆਏਂਦਾ, ਮਨ ਕਿੰਦੀ ਸੋ ਫਲ ਪਾਏਂਦਾ। ਸਭੇ ਕਾ ਸਵਾਰੀਆਂ, ਲਾਇਨ ਮਨ ਕੀ ਭੁੱਖ ਜੀਓ। ਮੈਂ ਛੱਡਿਆ ਸਭੋ ਧੰਦੜਾ, ਗੁਸਾਈ ਸੇਵੀ ਸਚੜਾ। ਨੌ ਦਿਨ ਨਾਮ ਨਿਧਾਣਾ, ਹਰ ਮੈਂ ਪੱਲੇ ਬੱਧਾ ਛੇਕ ਜੀਓ। ਮੈਂ ਸੁਖੀ ਸੁਖ ਪਾਇਆ, ਗੁਰ ਅੰਤਰ ਸ਼ਬਦ ਵਸਾਇਆ। ਸਤਿਗੁਰ ਪੁਰਖ ਵਿਖਾਲਿਆ, ਮਸਤਕ ਧਰ ਕੇ ਹੱਥ ਜੀਓ। ਮੈਂ ਬੱਧੀ ਸੱਚ ਧਰਮਸਾਲ ਹੈ, ਗੁਰ ਸਿੱਖਾਂ ਲੈਂਦਾ ਭਾਲ ਕੇ। ਪੈਰ ਧੋਵਾਂ ਪੱਖਾ ਫੇਰਦਾ, ਤਿਸਨੇ ਨੂੰ ਲਾਗੂ ਪਾਏ ਜੀਓ। ਸੁਣ ਗੱਲਾਂ ਗੁਰ ਪੇ ਆਇਆ, ਨਾਮ ਦਾਨ ਸਾਨ ਦੜਾਇਆ। ਸਭ ਮੁਕਤ ਹੋਆ ਸੰਸਾਰਾ, ਨਾਨਕ ਸੱਚੀ ਬੇੜੀ ਚਾੜ ਜੀਓ। ਸਤ ਸ਼੍ਰੀ ਸੇਵੇ ਦਿਨ ਰਾਤ ਜੀਓ, ਦੇ ਕੰਨ ਸੁਣੋ ਅਰਦਾਸ ਜੀਓ। ਠੋਕ ਵਜਾਏ ਸਭ ਡਿੱਠੀਆਂ, ਤੁਸੀਂ ਆਪੇ ਲੈਣ ਛਡਾਏ ਜੀਓ। ਹੁਣ ਹੁਕਮਾ ਮਿਹਰਬਾਨ ਦਾ, ਪੈ ਕੋਏ ਨਾ ਕਿਸੇ ਰੁਝਾਨ ਦਾ। ਸਭ ਸਕਾਲੀ ਉੱਠੀਆਂ, ਇਹ ਹੋਆ ਲਹਿਮੀ ਰਾਜ ਜੀਓ। ਚਿਮ ਚਿਮ ਅੰਮ੍ਰਿਤ ਵਰਸਦਾ, ਬੁਲਾਇਆ ਬੋਲੀ ਖਸਮ ਦਾ। ਹੋ ਮਾਨ ਕੀਆ ਤੁਧ ਉਪਰੇ, ਤੂੰ ਆਪੇ ਪਾਏ ਥਾਏ ਜੀਓ। ਤੇਰਿਆਂ ਭਗਤਾਂ ਭੁਖਸਾ ਤੇਰੀਆਂ, ਹਰ ਲੋਚਾਂ ਪੂਰਨ ਮੇਰੀਆਂ। ਦਿਓ ਦਰ ਸੁਖ ਦਾਤਿਆ, ਮੈਂ ਗਲ ਵਿੱਚ ਲਿਓ ਮਿਲਾਏ ਜੀਓ। ਤੁਝ ਅਵਰ ਨਾ ਭਾਲਿਆ, ਤੂੰ ਦੀਪ ਲੋ ਪਿਆਲਿਆ। ਤੂੰ ਥਾਂ ਤਰੰਤਰ ਆਵਰਿਆ, ਨਾਨਕ ਭਗਤਾਂ ਸੱਚ ਆਧਾਰ ਜੀਓ। ਉਹ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦਮਾਲੜਾ। ਸਭ ਹੋਈ ਛਿੰਝ ਇਕੱਠੀਆਂ, ਤੇ ਬੈਠਾ ਵੇਖੇ ਆਪ ਜੀਓ। ਬਾਤ ਵੱਜਣ ਟਮਕ ਭੇਰੀਆਂ, ਮਨ ਲੱਥੇ ਲੀਂਦੇ ਫੇਰੀਆਂ। ਇੱਥੇ ਪੰਜ ਜਵਾਨ ਮੈਂ, ਗੁਰ ਥਾਪੀ ਦਿੱਤੀ ਕੰਡ ਜੀਓ। ਸਭ ਇਕੱਠੇ ਹੋਏ ਆਇਆ, ਕਰ ਜਾਸਨ ਬਾਟ ਵਟਾਇਆ। ਗੁਰਮੁਖ ਲਾਹਾ ਲੈ ਗਏ, ਨਾਨਕ ਚੱਲੇ ਮੂਲ ਗਵਾਏ ਜੀਓ। ਵਰਨਾ ਚੇਣਾ ਬਾਰਾ, ਹਰ ਦਿਸੇ ਹਾਜ਼ਰ ਜਾਰਾ। ਸੁਣ ਸੁਣ ਤੁਝੇ ਧਿਆਏ ਦੇ, ਤੇਰੇ ਪਤਰ ਤੇ ਗੁਣਤਾ ਜੀਓ। ਮੈਂ ਜੋ ਦਏ ਸੇਵੜੀ, ਗੁਰ ਕੱਟੀ ਮਹਿੰਦੀ ਜੇਵੜੀ। ਹਉ ਬਾੜ ਛਿੰਝਾਂ ਨਚੂ, ਨਾਨਕੀ ਸਰਲ ਦਾ ਭਾ ਜੀਓ। ਇਕ ਓਂਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ। ਪੈਰੇ ਕਰ ਪਹਿਲਾ। ਪਹਿਲੇ ਪੈਰੇ ਰਹਿਣ ਕੇ ਵੰਜਾਰਿਆ ਮਿੱਤਰਾ, ਹੁਕਮ ਭਇਆ ਗਰਭਾਸ। ਉਰਦ ਤਪ ਅੰਤਰ ਘਰੇ ਵੰਜਾਰਿਆ ਮਿੱਤਰਾ, ਖਸਮ ਛੇਤੀ ਅਰਦਾਸ। ਕਸਮ ਛੇਤੀ ਅਰਦਾਸ ਵਖਾਣੇ, ਉਰ ਧਿਆਨ ਲਿਵ ਲਾਗਾ। ਨਾ ਮਰਜਾਦ ਆਇਆ ਕਲ ਭੀਤਰ, ਬੌੜ ਜਾਸੀ ਨਾਗਾ। ਜੈਸੀ ਕਲਮ ਉੜੀ ਹੈ ਮਸਤਕ, ਤੈਸੀ ਜੀੜੇ ਪਾਸ। ਕਹੋ ਨਾਨਕ ਪ੍ਰਾਣੀ, ਪਹਿਲੇ ਪੈਰੇ ਹੁਕਮ ਭਇਆ ਗਰਭਾਸ। ਦੂਜੇ ਪੈਰੇ ਰਹਿਣ ਕੇ ਵੰਜਾਰਾ ਮਿੱਤਰਾ, ਵਿਸਰ ਗਿਆ ਧਿਆਨ।
ਹੱਥੋਂ ਹੱਥ ਨਚਾਈਏ ਵੰਜਾਰਾ ਮਿੱਤਰਾ ਜੋ ਜੁਸਦਾ ਘਰ ਕਾਣ। ਹੱਥੋਂ ਹੱਥ ਨਚਾਈਏ ਪ੍ਰਾਣੀ ਮਾਤ ਕਹੇ ਸੁਤ ਮੇਰਾ। ਚੇਤ ਅਚੇਤ ਮੂੜ ਮਨ ਮੇਰੇ ਅੰਤ ਨਹੀਂ ਕਿਛ ਤੇਰਾ। ਜਿਨ ਰਚ ਰਚਿਆ ਤਿਸੇ ਨ ਜਾਣੇ ਮਨ ਪੀਤਰ ਤਰ ਗਿਆਨ। ਕਹੋ ਨਾਨਕ ਪ੍ਰਾਣੀ ਦੂਜੇ ਪੈਰੇ ਵਿਸਰ ਗਿਆ ਧਿਆਨ। ਤੀਜੇ ਪੈਰੇ ਰਹਿਣ ਕੇ ਵੰਜਾਰਿਆ ਮਿੱਤਰਾ। ਤਨ ਜੋਬਨ ਸਿਉ ਚਿੱਤ ਹਰ ਕਾ ਨਾਮ ਨਾ ਚੇਤੀ ਵੰਜਾਰਿਆ ਮਿੱਤਰਾ। ਬੱਦਾ ਛੁੱਟੇ ਜਿੱਤ ਹਰ ਕਾ ਨਾਮ ਨਾ ਚੇਤੇ ਪ੍ਰਾਣੀ ਬਿਖਲ ਪਿਆ ਸੰਗ ਮਾਇਆ। ਤਨ ਸਿਉ ਰੱਤਾ ਜੋਬਨ ਮਤਾ ਐਲਾ ਜਨਮ ਗਵਾਇਆ। ਧਰਮ ਸਤ ਛੇਤੀ ਵਪਾਰ ਨਾ ਕੀਤੋ ਕਰਮ ਨਾ ਕੀਤੋ ਮਿੱਤ। ਕਹੋ ਨਾਨਕ ਤੀਜੇ ਪੈਰੇ ਪ੍ਰਾਣੀ ਤਨ ਜੋਬਨ ਸਿਉ ਚਿੱਤ। ਚੌਥੇ ਪੈਰੇ ਰਹਿਣ ਕੇ ਵੰਜਾਰਾ ਮਿੱਤਰਾ ਲਾਵੀ ਆਇਆ ਖੇਤ। ਜਾਂ ਜਮ ਪਕੜ ਚਲਾਇਆ ਵੰਜਾਰਾ ਮਿੱਤਰਾ ਕਿਸੇ ਨਾ ਮਿਲਿਆ ਭੇਤ। ਭੇਤ ਚੇਤਰ ਕਿਸੇ ਨਾ ਮਿਲਿਓ ਜਾਂ ਚਮ ਪਕੜ ਚਲਾਇਆ। ਝੂਠਾ ਰਤਨ ਹੋਆ ਦੁਆਲੇ ਖਿਲਮੇ ਭਇਆ ਪਰਾਇਆ। ਸਾਈ ਵਸਤ ਪ੍ਰਾਪਤ ਹੋਈ ਜਿਸੋਂ ਲਾਇਆ ਹੇਤ। ਕਹੋ ਨਾਨਕ ਪ੍ਰਾਣੀ ਚੌਥੇ ਪੈਰੇ ਲਾਵੀ ਲੁਣਿਆ ਖੇਤ। ਸ੍ਰੀ ਰਾਗ ਮਹਲਾ ਪਹਿਲਾ। ਪਹਿਲੇ ਪਹਿਰੇ ਰਹਿਣ ਕੇ ਵੰਜਾਰਾ ਮਿੱਤਰਾ ਬਾਲਕ ਬੋਧਾ ਚੇਤ। ਖੀਰ ਪੀਏ ਖਿਲਾਈਏ ਵੰਜਾਰਾ ਮਿੱਤਰਾ ਮਾਤ ਪਿਤਾ ਸੁਤ ਹੇਤ। ਮਾਤ ਪਿਤਾ ਸੋ ਨਿਹ ਕਨੇਰਾ ਮਾਇਆ ਮੋਹ ਸਬਾਈ। ਸੰਜੋਗੀ ਆਇਆ ਕਿਤ ਕਮਾਇਆ ਕਰਨੀ ਕਾਰ ਕਰਾਈ। ਰਾਮ ਨਾਮ ਮੈਂ ਮੁਕਤ ਨਾ ਹੋਈ ਬੂਝੀ ਦੂਜੇ ਹੇਤ। ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੇ ਛੂਟੇਗਾ ਹਰ ਚੇਤ। ਦੂਜੇ ਪਹਿਰੇ ਰਹਿਣ ਕੇ ਵੰਜਾਰਾ ਮਿੱਤਰਾ ਪਰ ਜੋਬਨ ਮੈਂ ਮਤ। ਐਨਸ ਤਾਂ ਵਿਆਪਿਆ ਵੰਜਾਰਾ ਮਿੱਤਰਾਂ ਦੇ ਨਾਮ ਨਾ ਚਿੱਤ। ਰਾਮ ਨਾਮ ਕਟ ਅੰਤਰ ਨਾਹੀ ਪੁਰ ਜਾਣੇ ਰਸ ਕਸ ਮੀਠੇ। ਗਿਆਨ ਧਿਆਨ ਗੁਣ ਸੰਜਮ ਨਾਹੀ ਜਨਮ ਮਰੋਗੇ ਝੂਠੇ। ਤੀਰਥ ਵਰਤ ਸੋ ਸੰਜਮ ਨਾਹੀ ਕਰਮ ਧਰਮ ਨਹੀਂ ਪੂਜਾ। ਨਾਨਕ ਪਾਏ ਭਗਤ ਨੇ ਤਾਰਾ ਦੂਜਾ ਵਿਆਪੇ ਦੂਜਾ। ਤੀਜੇ ਪਹਿਰੇ ਰਹਿਣ ਕੇ ਵੰਜਾਰਿਆ ਮਿੱਤਰਾ ਸਰਹੰਸ ਉਲਥੜੇ ਆਏ। ਜੋਬਨ ਕਟੇ ਜਰਵਾ ਜਿਣੇ ਵੰਜਾਰਿਆ ਮਿੱਤਰਾ ਆਵ ਕਟੇ ਦਿਨ ਜਾਏ। ਅੰਤਕਾਲ ਪਛਤਾਸੀ ਅੰਦਲੇ ਜਾਂ ਜਮ ਪਕੜ ਚਲਾਇਆ। ਸਭ ਕੁਛ ਆਪਣਾ ਕਰ ਕਰ ਆਖਿਆ ਖਿਲਮੇ ਭਇਆ ਪਰਾਇਆ। ਬੁੱਧ ਵਿਸਰ ਗਈ ਸਿਆਣਪ ਕਰ ਯੋਗਨ ਪਛਤਾਏ। ਕਹੋ ਨਾਨਕ ਪ੍ਰਾਣੀ ਤੀਜੇ ਪੈਰੇ ਪ੍ਰਚੇ ਤੋਲੇ ਵਿਲਾਏ। ਚੌਥੇ ਪੈਰੇ ਰਹਿਣ ਕੇ ਵੰਜਾਰਿਆ ਮਿੱਤਰਾ ਬਿਰਦ ਭਇਆ ਤਨਖੀਨ। ਅੱਖੀ ਅੰਧ ਨਾ ਦਿਸੇ ਵੰਜਾਰਿਆ ਮਿੱਤਰਾ ਕਨੀ ਸੁਣੇ ਨਾ ਵੈਣ। ਅੱਖੀ ਅੰਧ ਜੀਵ ਰਸ ਨਾਹੀ ਰਹੇ ਪਰਾਖੋ ਤਾਣਾ। ਤੁਰੰਤਰ ਨਾਹੀ ਕਿਉ ਸੁਖ ਪਾਵੇ ਮਨੁਖ ਆਵਣ ਜਾਣਾ। ਖੜ ਪੱਕੀ ਕੁੜ ਭੱਜੇ ਬਿਨਸੇ ਆਏ ਚਲੇ ਕਿਆ ਮਾਣ। ਕਹੋ ਨਾਨਕ ਪ੍ਰਾਣੀ ਚੌਥੇ ਪੈਰੇ ਗੁਰਮੁਖ ਸ਼ਬਦ ਪਛਾਣ। ਓੜ ਕਾਇਆ ਤਿਨ ਸਾਇਆ ਵੰਜਾਰਾ ਮਿੱਤਰਾ ਜਜ ਰਵਾਣਾ ਕੰਨ। ਭਗਤ ਪੈ ਤਰਨਾ ਪਾਸੇ ਤੀ ਜਾਵੇ